एक ओंकार सतनाम करता पुरख निरपौ निरवैर अकाल मूरत अजूनी सैवं गुर पर सा जप आद सच जुगाद सच है भी सच नानक होसी भी सच एक ओंकार सतनाम करता पुरख निरपौ निरवैर अकाल मूरत अजूनी सैवं गुर पर सा जप आद सच जुगाद सच है भी सच नानक होसी भी सच एक ओंकार सतनाम करता पुरख निरपौ निरवैर अकाल मूरत अजूनी सैवं गुर पर सा जप आद सच जुगाद सच है भी सच नानक होसी भी सच एक ओंकार सतनाम करता पुरख निरपौ निरवैर अकाल मूरत अजूनी सैवं गुर पर सा जप आद सच जुगाद सच है भी सच नानक होसी भी सच एक ओंकार सतनाम करता पुरख निरपौ निरवैर अकाल मूरत अजूनी सैवं गुर पर सा जप आद सच जुगाद सच है भी सच नानक होसी भी सच एक ओंकार सतनाम करता पुरख निरपौ निरवैर अकाल मूरत अजूनी सैवं गुर पर सा जप आद सच जुगाद सच है भी सच नानक होसी भी सच एक ओंकार सतनाम करता पुरख निरपौ निरवैर अकाल मूरत अजूनी सैवं गुर पर सा जप आद सच जुगाद सच है भी सच नानक होसी भी सच एक ओंकार सतनाम करता पुरख निरपौ निरवैर अकाल मूरत अजूनी सैवं गुर पर सा जप आद सच जुगाद सच है भी सच नानक होसी भी सच एक ओंकार सतनाम करता पुरख निरपौ निरवैर अकाल मूरत अजूनी सैवं गुर पर सा जप आद सच जुगाद सच है भी सच नानक होसी भी सच एक ओंकार सतनाम करता पुरख निरपौ निरवैर अकाल मूरत अजूनी सैवं गुर पर सा जप आद सच
जुगाद सच है भी सच नानक होसी भी सच। जपजी साहिब एक ओंकार सतनाम करता पुरख निरभउ निरवैर अकाल मूरत अजूनी सहिबं गुर प्रसाद। जप आदि सच जुगाद सच है भी सच नानक होसी भी सच। सोचे सोच न होवे जे सोची लखवार चुपै चुप न होवे जे लाए रहा लिपतार। भुखिया भुख न उतरी जे बंदा पुरिया पार। सहस सियाणपा लख होए तां इक न चले नाल। किव सचियारा होई है कि कूड़ै कुटै पाल। हुक्म रजाई चलना नानक लिखिया नाल। हुक्मी होवन आकार हुक्म न कहा जाई। हुक्मी होवन जी हुक्म मिलै वड़ियाई। हुक्मी उत्तम नीच हुक्म लिख दुख सुख पाई है। एक ना हुक्मी बख्शीश एक हुक्मी सदा पवाई है। हुक्मै अंदर सब को बाहर हुक्म ना कोई। नानक हुक्मै जे बुझै ताहु मैं कहे ना कोई। गावे को ताण होवै किसै ताण। गावे को दात जाने निशान। गावे को गुण वड़ियाई चार। गावे को विद्या विकम विचार। गावे को साज करे तन खी। गावे को जी लै फिर दे। गावे को जापै दिसै दूर। गावे को वेखै हाजरा दूर। कतना कति ना आवे तो उठ कर कति कोठी कोट कोट दिंदा दे लैंदे ते पाए। जुगा जुगंतर खाई खाए। हुक्मी हुक्म चलाए राव। नानक विकसै वे परवाह। साचा साहिब साच नाए आख्या पावा पार। आखे मंगे दे दे दात करे दाता। फिर कह के रखिए जिद से दरबार। मुंह कह बोल बोलिया जिद सुन करे प्यार। अमृत वेला सच नाउ वड़ियाई विचार। करमिया वे कपड़ा नगरी मोख द्वार। नानक की वे जानिया सब आपे सचियार। थापिया न जाए कीता ना होए आपे आप। निरंजन सोए जिन सेविया तिन पाया मान। नानक गाविए गुणी निदान। गाविए सुनिए मन रखिए भाव। दुख पर हर सुख कर ले जाए। गुरमुख नादम गुरमुख वेदम गुरमुख रिया समाई। गुर ईश्वर गुर गोरख परमा गुर पार्वती माई। जे हो जाना आखा नाही कहना कथन न जाई। गुरा एक दे बुझाई सबना जिया का एक दाता। सो मैं विसर न जाई। तीरथ नावा जे तिस पावा मिल पाणे कै नाय करी। जे तिस रठ पाई वेखा मिण करमा कै मिले लई। मत विच रतन जवाहर माणिक जे एक गुर के सिख सुनी। गुरा एक दे बुझाई सबना जिया का एक दाता। सो मैं विसर न जाई। जे जुग चारे आरजा होर दसूनी होई। नवा खणा वे जाणी नाल चले सब कोई। चंगा नाम रखाए कै जस कीरत जग ले। जे तिस नजर नानक भगत सदा विगास सुने दुख पाप का नास। मने की गंदी न जाए जे को कहे पिछे पछताए। कागज कलम लिखण हार मने कावे करण विचार। ऐसा नाम निरंजन हुए जे को मन जाने मन कोई। मने सुरत होए मन बुद्ध। मने सगल कुवन की सोच। मने मोह चोटा न खाए। मने जम कै साफ न जाए। ऐसा नाम निरंजन हुए जे को मन जाने मन कोई। मने मार ठाक न पाए। मने पक्ष स्यों प्रगट जाए। मने मगन चल जाए पंत। मने धर्म से तिसन मंद। ऐसा नाम निरंजन हुए जे को मन जाने मन कोई। मन्ने पावे मुख द्वार। मन्ने परवारे साधार। मन्ने तरे तारी गुरसिख। मन्ने नानक पवे न पेख। ऐसा नाम निरंजन होए जे को मन जाने मन कोई। पंच परवान पंच प्रधान। पंचे पावे दरगे मान। पंचे सोहे दर राजान। पंचा का गुर एक ज्ञान। जे को कहे करे विचार। करते कै करणे नाही सुमार। तौल धर्म दया का पूत। संतोख थाप रखिया जन सूत। जे को बुझे होवे सचियार। तबले ऊपर कीता पार। तरती होर परे होर होर। तिस्ते पार कलै कमल जोर। जी जात रंगा के नाम। सबना लिखिया उड़ी कलाम। एव लिखा लिख जाने कोई। लिखा लिखिया कीता होए। कीता तान सवाल यो रूप। कीती तात जाने कौन कूत। कीता पसाओ एको कवाओ। तिस्ते होए लख दरियाओ। कुदरत कौन कहां विचार। वारे न जावा एक बार। जो तुद पावे साई पलीकार। तुम सदा सलामत निरंकार। संख जप संख पाओ। संख पूजा संख सप्ताओ। संख ग्रंथ उपवेद पाठ। संख जोग मन रहे उदास। संख सगत गुण
ਗਿਆਨ ਵਿਚਾਰ ਸੰਖ ਸਤੀ ਸੰਖ ਦਾਤਾਰ ਸੰਖ ਸੂਰਮੋ ਬਖਸ਼ ਕਰ ਸੰਖ ਮੂਨ ਲਿਵਲਾਇਤਾਰ ਕੁਦਰਤ ਕਵਣ ਕਹਾ ਵਿਚਾਰ ਵਾਰੇ ਲਜਾਵਾਂ ਏਕ ਵਾਰ ਜੋ ਤੁਦ ਪਾਵੇ ਸਾਈ ਪਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਮੂਰਖ ਅੰਧ ਖੋਰ ਸੰਖ ਚੋਰ ਹਰਾਮ ਖੋਰ ਅਸੰਖ ਅਮਰ ਕਰ ਜਾਹੇ ਜੋ ਸੰਖ ਗਲਵੜ ਤਿਆਗ ਕਮਾਏ ਸੰਖ ਪਾਪੀ ਪਾਪ ਕਰ ਜਾਏ ਸੰਖ ਕੂੜਿਆਰ ਕੂੜੇ ਫਿਰਾਏ ਅਸੰਖ ਮਲੇਸ਼ ਮਲ ਪਾਕ ਪਾਏ ਸੰਖ ਨਿੰਦਕ ਸਿਰ ਕਰੇ ਪਾਰ ਨਾਨਕ ਨੀਚ ਕਹੇ ਵਿਚਾਰ ਵਾਰਿਆ ਨਾ ਜਾਵਾਂ ਏਕ ਵਾਰ ਜੋ ਤੁਦ ਪਾਵੈ ਸਾਈ ਪਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਨਾਮ ਅਸੰਖ ਖਾਵ ਅਗਮ ਅਗਮ ਸੰਖ ਲੋ ਸੰਖ ਹੈ ਸਿਰ ਪਾਰ ਹੋਏ ਅਖਰੀ ਨਾਮ ਅਖਰੀ ਸਾਲਾ ਅਖਰੀ ਗਿਆਨ ਗੀਤ ਗੁਣ ਗਾ ਅਖਰੀ ਲਿਖਣ ਬੋਲਣ ਮਾਣ ਅਖਰਾ ਸਿਰ ਸੰਜੋਗ ਵਖਾਣ ਜਿਨ ਇਹ ਲਿਖੇ ਤੇ ਸਿਰ ਨਾਏ ਜੇ ਫਰਮਾਏ ਤੇ ਪਾਏ ਜੇ ਧਾ ਕੀਤਾ ਤੇ ਤਾ ਨਾਉ ਵਿਣ ਨਾਵੈ ਨਾਹੀ ਕੋ ਥਾਉ ਕੁਦਰਤ ਕੌਣ ਕਹਾ ਵਿਚਾਰ ਵਾਰਿਆ ਨਾ ਜਾਵਾਂ ਏਕ ਵਾਰ ਜੋ ਤੁਦ ਪਾਵੇ ਸਾਈ ਪਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਭਰੀਐ ਹੱਥ ਪੈਰ ਤਾਂਦੇ ਪਾਣੀ ਤੋਂ ਤੈ ਉਤਰਸ ਖੇ ਮੂਤ ਪਲੀਤੀ ਕੰਬਲ ਹੋਏ ਦੇ ਸਾਬੂਣ ਲਈਐ ਉਹ ਤੋਏ ਪ੍ਰਿਆ ਮਤ ਪਾਪਾ ਕੈ ਸੰਗ ਉਹ ਤੋਂ ਪੈ ਨਾਵੈ ਕੈ ਰੰਗ ਉਨੀ ਪਾਪੀ ਆਖਣ ਨਾਏ ਕਰ ਕਰ ਕਰਨਾ ਲਿਖ ਲੈ ਜਾਓ ਆਪੇ ਬੀਜ ਆਪੇ ਹੀ ਖਾਓ ਨਾਨਕ ਹੁਕਮੀ ਆਵੋ ਜਾਓ ਤੀਰਤ ਤਪ ਦਿਆ ਦਾਨ ਜੇ ਕੋ ਭਾਵੇ ਤਿਲ ਕਾ ਮਾਨ ਸੁਣਿਆ ਮਨਿਆ ਮਨ ਕੀਤਾ ਭਾਓ ਅੰਤਰਗਤ ਤੀਰਥ ਮਲ ਨਾਉ ਸਗੁਣ ਤੇਰੇ ਮੈਂ ਨਾਹੀ ਹੋਏ ਵਿਣ ਗੁਣ ਕੀਤੇ ਭਗਤ ਨਾ ਹੋਏ ਸਵਸਥ ਆਤਮਾਣੀ ਬਰਮਾਓ ਸਤ ਸਵਾਣ ਸਦਾ ਪੰਚਾਓ ਕਵਣ ਸੁਵੇਲਾ ਵਖਤ ਕਵਣ ਕਵਣ ਥਿਤ ਕਵਣ ਵਾਰ ਕਵਣ ਸਿਰੁਤੀ ਮਹਾਂ ਜਿਤ ਹੋਵਾ ਆਕਾਰ ਵੇਲ ਨਾ ਪਾਈਆ ਪੰਡਤੀ ਜੇ ਹੋਵੇ ਲੇ ਕੁਰਾਨ ਵਖਤ ਨਾ ਪਾਇਓ ਕਾਦੀਆਂ ਜੇ ਲਿਖਣ ਲੇ ਕੁਰਾਨ ਥਿਤ ਵਾਰ ਨਾ ਜੋਗੀ ਜਾਣੇ ਰੁੱਤ ਮਹੋ ਨਾ ਕੋਈ ਜਾਂ ਕਰਦਾ ਸਿਰਠੀ ਕੋ ਸਾਜੇ ਆਪੇ ਜਾਣੇ ਸੋਈ ਕਿਵ ਕਰ ਆਖਾ ਕਿਵ ਸਾਲਾਹੀ ਕਿਉਂ ਵਰਨੀ ਕੇ ਜਾਣਾ ਨਾਨਕ ਆਖਣ ਸਭੋ ਆਖੇ ਇੱਕ ਦੂ ਇੱਕ ਸਿਆਣਾ ਵੱਡਾ ਸਾਹਿਬ ਵੱਡੀ ਨਾਈ ਕੀਤਾ ਜਾਤਾ ਹੋਵੇ ਨਾਨਕ ਜੇ ਕੋ ਆਪੋ ਜਾਣੇ ਅੱਗੇ ਗਿਆ ਨਾ ਸੋਹੈ ਪਾਤਾਲ ਪਾਤਾਲ ਲੱਖ ਆਗਾਸ ਆਗਾਸ ਕੋੜ ਕੋੜ ਪਾਲ ਥਕੇ ਵੇਦ ਕਹਿ ਨਿਕਵਾਦ ਸਹਿਸ ਅਠਾਰੇ ਕਹਿਣ ਕਤੇ ਵਾ ਅਸੁੱਲੂ ਇੱਕ ਤਾਰ ਲੇਖਾ ਹੋਏ ਤਾਂ ਲਿਖੀਐ ਲਿਖੇ ਹੋਏ ਵਿਰਾਸ ਨਾਨਕ ਵੱਡਾ ਆਖੀਐ ਆਪੇ ਜਾਣੇ ਆਪ ਸਾਲਾ ਹੀ ਸਾਲਾ ਏ ਇਹਦੀ ਸੁਰਤ ਨਾ ਪਾਈਆਂ ਨਦੀਆਂ ਦੇਵਾ ਭਵੇ ਸਮੁੰਦ ਨਾ ਜਾਣੀ ਸਮੁੰਦ ਸ਼ਾਹ ਸੁਲਤਾਨ ਗਿਰਹਾਂ ਸੇਤੀ ਮਾਲਤਾਨ ਕੀੜੀ ਭੁੱਲ ਨਾ ਹੋਵਣੀ ਜੇ ਤਿਸ ਮਨੋਂ ਨਾ ਵਿਸਰੈ ਅੰਤ ਨ ਸਿਫਤੀ ਕਹਿਣ ਅੰਤ ਨ ਕਰਣੈ ਦੀਨਾਨ ਅੰਤ ਨ ਵੇਖਣ ਸੁਣਨਾਨ ਅੰਤ ਨ ਜਾਪੈ ਕਿਆ ਮਨ ਮਨ ਅੰਤ ਨ ਜਾਪੈ ਕੀਤਾ ਆਕਾਰ ਅੰਤ ਨ ਜਾਪੈ ਪਾਰਾਵਾਰ ਅੰਤ ਕਾਰਨ ਕੀਤੇ ਬਿਲਲਾਏ ਤਾਂ ਕਿ ਅੰਤ ਨ ਪਾਏ ਜਾਏ ਇਹੋ ਅੰਤ ਨ ਜਾਣੈ ਕੋਈ ਮੌਕਾ ਕਹੀਏ ਬੋਕਾ ਹੋਏ ਵੱਡਾ ਸਾਹਿਬ ਉੱਚਾ ਤਾਉ ਉੱਚੇ ਉੱਪਰ ਉੱਚਾ ਨਾਉ ਕੇਵਲ ਉੱਚਾ ਹੋਵੇ ਕੋਈ ਇਸ ਉੱਚੇ ਕੋ ਜਾਣੈ ਸੋਈ ਜੇਵਲ ਆਪ ਜਾਣੈ ਆਪ ਆਪ ਨਾਨਕ ਨਦਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਲ ਨਾ ਤਮਾਏ ਕਿਤੇ ਮੰਗੈ ਜੋਤ ਅਪਾਰ ਕਿਤੇ ਅੰਗੜ ਨਹੀਂ ਵਿਚਾਰ ਕਿਤੇ ਖੱਖ ਟੁੱਟੇ ਵਿਕਾਰ ਕਿਤੇ ਲੈ ਲੈ ਮੁਕਰ ਪਾਏ ਕਿਤੇ ਮੂਰਖ ਖਾਈ ਖਾਏ ਕੀਤੀਆਂ ਦੁੱਖ ਭੋਗ ਸਦਮਾਰ ਏਵੇ ਦਾਤਰੀ ਦਾਤਾਰ ਬੰਦ ਕਲਾਸੀ ਪਾਣੇ ਹੋਏ ਹੋਰ ਆਖ ਨਾ ਸਕੈ ਕੋਈ ਜੇ ਕੋ ਖਾਏ ਆਖਣ ਪਾਏ ਕੋ ਜਾਣੇ ਜੇਤੀਆਂ ਮੂੰਹ ਖਾਏ ਆਪੇ ਜਾਣੇ ਆਪੇ ਦੇ ਆਖੇ ਸੇ ਵੇ ਗਈ ਕੇ ਜਿਸ ਨੂੰ ਬਖਸ਼ੇ ਸਿਫਤ ਸਾਲਾ ਨਾਨਕ ਪਾਤਸ਼ਾਹ ਹੀ ਪਾਤਸ਼ਾਹ ਅਮੁੱਲ ਗੁਣ ਅਮੁੱਲ ਵਾਪਾਰ ਅਮੁੱਲ ਵਾਪਾਰੀ ਹੈ ਅਮੁੱਲ ਭੰਡਾਰ ਅਮੁੱਲ ਆਵੇ ਅਮੁੱਲ ਲੈ ਜਾਏ ਅਮੁੱਲ ਪਾਏ ਅਮੁੱਲ ਨਾ ਸਮਾਏ ਮੁੱਲ ਧਰਮ ਅਮੁੱਲ ਦੀਵਾਨ ਮੁੱਲ ਤੁਲ ਅਮੁੱਲ ਪਰਵਾਨ ਮੁੱਲ ਬਖਸ਼ੀਸ਼ ਅਮੁੱਲ ਨਿਸ਼ਾਨ ਅਮੁੱਲ ਕਰਮ ਅਮੁੱਲ ਫੁਰਮਾਨ ਅਮੁੱਲੋ ਮੁੱਲ ਆਖਿਆ ਨਾ ਜਾਏ ਆਖ ਆਖ ਰਹੇ ਲਿਵ ਲਾਏ ਆਖੇ ਵੇਦ ਪਾਠ ਪੁਰਾਣ ਆਖੇ ਪੁਰੇ ਕਰੇ ਵਖਿਆਣ ਆਖੇ ਬਰਮੇ ਆਖੇ ਇੰਦ ਆਖੇ ਗੋਪੀ ਤੈ ਗੋਵਿੰਦ ਆਖੇ ਈਸ਼ਰ ਆਖੇ ਸਿੱਧ ਆਖੇ ਕੀਤੇ ਕੀਤੇ ਬੁੱਧ ਆਖੇ ਦਾਨ ਆਖੇ ਦੇਵ ਆਖੇ ਸੁਰ ਹਰ ਗੁਣ ਗੁਣ ਸੇਵ ਕੀਤੇ ਆਖੇ ਆਖਣ ਪਾਏ ਕੀਤੇ ਕਹਿ ਕਹਿ ਉੱਠ ਉੱਠ ਜਾਏ ਕੀਤੇ ਕੀਤੇ ਹੋਰ ਕਰੇ ਤਾਂ ਆਖ ਸਕੈ ਕਹੀ ਕਹੀ ਜੇ ਵੜ ਪਾਵੇ ਤੇਵੜ ਹੋਏ ਨਾਨਕ ਜਾਣੈ ਸੱਚਾ ਸੋਈ ਜੇ ਕੋ ਆਖੇ ਮੋਲ ਵਿਗਾੜ ਤਾਂ ਲਿਖੀਐ ਸਿਰ ਗਾਵਾਰਾਂ ਗਾਵਾਰ ਸੋ ਦਰ ਕਿਹਾ ਸੋ ਕਰ ਕਿਹਾ ਜਿਤ ਬਹਿ ਸਰਬ ਸੰਭਾਲੇ ਵਾਜੇ ਨਾਦ ਅਨੇਕ ਸੰਖਾਂ ਕਿਤੇ ਵਾਵਣ ਹਾਰੇ ਕਿਤੇ ਰਾਗ ਭਰੀ ਸਿਉ ਕਹੀਆਂ ਕਿਤੇ ਗਾਵਣ ਹਾਰੇ ਗਾਵੈ ਤੋਨੋ ਪੌਣ ਪਾਣੀ ਵੈ ਸੰਤਰ ਗਾਵੈ ਰਾਜਾ ਧਰਮ ਦੁਆਰੇ ਗਾਵੈ ਚਿਤ ਗੁਪਤ ਲਿਖ ਜਾਣੇ ਲਿਖ ਲਿਖ ਧਰਮ ਵਿਚਾਰੇ ਗਾਵੈ ਈਸ਼ਰ ਬ੍ਰਹਮਾ ਦੇਵੀ ਸੋਵਨ ਸਦਾ ਸਵਾਰੇ ਗਾਵੈ ਇੰਦ ਕਿੰਦਾ ਸਨ ਬੈਠੇ ਦੇਵਤਿਆਂ ਅੰਦਰ ਨਾਲੇ ਗਾਵੈ ਸਿੱਧ ਸਮਾਧੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਤੀ ਸਤੀ ਸੰਤੋਖੀ ਗਾ
ਗਾਵੈ ਵੀਰ ਕਰਾਰੇ ਗਾਵਨ ਪੰਡਿਤ ਪੜਨ ਰਖੀ ਸਰ ਜੁਗ ਜੁਗ ਵੇਦਾਂ ਨਾਲੇ ਗਾਵੈ ਮੋਹਿਆ ਮਨ ਮੋਹਨ ਸੁਰਗਾ ਮਚ ਪਿਆਲੇ ਗਾਵਨ ਰਤਨ ਪਾਏ ਤੇਰੇ ਅੱਠ ਸੱਠ ਤੀਰਥ ਨਾਲੇ ਗਾਵੈ ਜੋਤ ਮਹਾਬਲ ਸੂਰਾ ਗਾਵੈ ਖਾਣੀ ਚਾਰੇ ਗਾਵੈ ਖੰਡ ਮੰਡਲ ਵਰ ਭੰਡਾ ਕਰ ਕਰ ਰੱਖੇ ਤਾਰੇ ਸਹੀ ਤੁਧ ਨੂੰ ਗਾਵੈ ਜੋ ਤੁਧ ਪਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਗਾਵਨ ਸੇ ਮੈਂ ਚਿਤਨਾ ਆਵਨ ਨਾਨਕ ਕਿਆ ਵਿਚਾਰੀ ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸਾਚੀ ਨਾਈ ਐ ਵੀ ਹੋਸੀ ਜਾਏ ਨ ਜਾਸੀ ਰਚਨਾ ਜਿਨ ਰਚਾਈ ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜਿਨੋ ਪਾਈ ਕਰ ਕਰ ਵੇਖੇ ਕੀਤਾ ਆਪਣਾ ਜਿਵ ਤਿਸ ਦੀ ਵਡਿਆਈ ਜੋ ਤਿਸ ਭਾਵੈ ਸੋਈ ਕਰਸੀ ਹੁਕਮ ਨ ਕਰਨਾ ਜਾਈ ਸੋ ਪਾਤਸ਼ਾਹ ਸਾ ਪਾਤਸ਼ਾਹ ਨਾਨਕ ਰਹਿਣ ਰਜਾਈ ਮੁੰਦਾ ਸੰਤੋਖ ਸਰਮ ਪਚੋਲੀ ਧਿਆਨ ਕੀ ਕਰੇ ਵਿਭੂਤ ਕਿੰਤਾ ਕਾਲ ਕੁਆਰੀ ਕਾਇਆ ਜੁਗਤ ਠੰਡਾ ਪ੍ਰਤੀਤ ਆਈ ਪੰਥੀ ਸਗਲ ਜਮਾਤੀ ਮਨ ਜੀਤੈ ਜਗ ਜੀਤ ਆਦੇਸ਼ ਕਿਸੇ ਆਦੇਸ਼ ਆਦ ਅਨੀਲ ਅਨਾਦ ਨਾਹਕ ਜੁਗ ਜੁਗ ਏਕੋ ਵੇਸ ਮੁਕਤ ਗਿਆਨ ਦਿਆ ਭੰਡਾਰ ਖਟਖਟ ਵਾਜੀ ਨਾਦ ਆਪ ਨਾਥ ਨਾਥੀ ਸਭ ਜਾਗੀ ਪ੍ਰਿਧ ਸਿਧ ਅਵਰਾ ਸਾਧ ਸੰਜੋਗ ਵਿਜੋਗ ਦੋਇ ਕਾਰ ਚਲਾਵੇ ਲੇਖੇ ਆਵੇ ਪਾਰ ਆਦੇਸ਼ ਕਿਸੇ ਆਦੇਸ਼ ਆਦ ਅਨੀਲ ਅਨਾਦ ਨਾਹਕ ਜੁਗ ਜੁਗ ਏਕੋ ਵੇਸ ਇੱਕ ਅਮਾਈ ਜੁਗਤ ਵਿਆਈ ਤਿੰਨ ਚੇਲੇ ਪ੍ਰਵਾਣ ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ ਜਿਵ ਤਿਸ ਭਾਵੈ ਤਿਵੈ ਚਲਾਵੇ ਜਿਵ ਹੋਵੇ ਫੁਰਮਾਨ ਉਹ ਵੇਖੈ ਉਹ ਨਦਰ ਨਾ ਆਵੇ ਬਹੁਤਾ ਇਹੋ ਵਿਡਾਣ ਆਦੇਸ਼ ਕਿਸੇ ਆਦੇਸ਼ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ ਕਾਸਣ ਲੋਏ ਤੋਏ ਭੰਡਾਰ ਜੋ ਕਿਛ ਪਾਇਆ ਸੋਏ ਕਾਵਾਰ ਕਰ ਕਰ ਵੇਖੈ ਸਿਰਜਣਹਾਰ ਨਾਨਕ ਸੱਚੇ ਕੀ ਸਾਚੀ ਕਾਰ ਆਦੇਸ਼ ਕਿਸੇ ਆਦੇਸ਼ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ ਇੱਕ ਦੋ ਜੀਵੋ ਲੱਖ ਹੋਵੇ ਲੱਖ ਵੀਸ ਲੱਖ ਲੱਖ ਕਿਹੜਾ ਬਾਕੀ ਹੈ ਏਕ ਨਾਮ ਜਗਤ ਈਸ ਏ ਤਰਾਹ ਪਤ ਪੌੜੀਆਂ ਚੜੀਆ ਹੋਏ ਇਕੀਸ ਸੁਣ ਗੱਲਾਂ ਆਕਾਸ਼ ਕੀ ਕੀਤਾ ਈਸ ਨਾਨਕ ਨਦਰੀ ਪਾਈਆ ਕੂੜੀ ਕੂੜਿਆ ਠੀਸ ਆਖਣ ਜੋਰ ਚੁਬੈ ਨਾ ਜੋਰ ਜੋਰ ਨਾ ਮੰਗਣ ਦੇ ਨਾ ਜੋਰ ਜੋਰ ਨਾ ਜੀਵਨ ਮਰਨ ਨਾ ਜੋਰ ਜੋਰ ਨਾ ਰਾਜਪਾਲ ਮਨਸੋਰ ਜੋਰ ਨਾ ਸੁਰਤੀ ਗਿਆਨ ਵਿਚਾਰ ਜੋਰ ਨਾ ਜੁਗਤੀ ਛੁੜੈ ਸੰਸਾਰ ਜਿਸ ਹੱਥ ਜੋਰ ਕਰ ਵੇਖੈ ਸੋਏ ਨਾਨਕ ਉੱਤਮ ਨੀਚ ਨਾ ਕੋਈ ਰਾਤੀ ਰੋਤੀ ਤਿੱਤੀ ਵਾਰ ਪੌਣ ਪਾਣੀ ਅਗਨੀ ਪਾਤਾਲ ਤਿਸ ਵਿੱਚ ਧਰਤੀ ਥਾਪ ਕੀ ਧਰਮਸਾਲ ਤਿਸ ਵਿੱਚ ਜੀ ਜੁਗਤ ਕੇ ਰੰਗ ਤਿੰਨ ਕੇ ਨਾਮ ਅਨੇਕ ਅਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਤਿੱਥੈ ਸੋਹਨ ਪੰਚ ਪਰਵਾਨ ਨਗਰੀ ਕਰਮ ਪਵੈ ਨਿਸ਼ਾਨ ਅਚ ਪਕਾਈ ਉਥੈ ਪਾਏ ਨਾਨਕ ਗਿਆ ਜਾਪੇ ਜਾਏ ਧਰਮ ਖੰਡ ਕਾ ਇਹੋ ਕਰਮ ਗਿਆਨ ਖੰਡ ਕਾ ਆਖੋ ਕਰਮ ਕੇਤੇ ਪੌਣ ਪਾਣੀ ਵੈ ਸੰਸਰ ਕੇਤੇ ਕਾਨ ਮਹੇਸ਼ ਕੇਤੇ ਬਰਮ ਕਾੜਤ ਕੜੀਐ ਰੂਪ ਰੰਗ ਕੇ ਵੇਸ ਕੇਤੀਆਂ ਕਰਮ ਭੂਮੀ ਮੇਰ ਕੇਤੇ ਕੇਤੇ ਤੋਪ ਦੇਸ ਕੇਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੇਸ ਕੇਤੇ ਸਿੱਧ ਬੁੱਧ ਨਾਥ ਕੇਤੇ ਕੇਤੇ ਦੇਵੀ ਵੇਸ ਕੇਤੇ ਦੇਵ ਦਾਨ ਮੁਨ ਕੇਤੇ ਕੇਤੇ ਰਤਨ ਸਮੁੰਦ ਕੇਤੀਆਂ ਖਾਣੀ ਕੇਤੀਆਂ ਬਾਣੀ ਕੇਤੇ ਪਾਪ ਨਰਿੰਦ ਕੇਤੀਆਂ ਸੁਰਤੀ ਸੇਵਕ ਕੇਤੇ ਨਾਨਕ ਅੰਤ ਨਾ ਅੰਤ ਗਿਆਨ ਖੰਡ ਮੈਂ ਗਿਆਨ ਪ੍ਰਚੰਡ ਤਿਥੈ ਨਾਦ ਵਿਨੋਦ ਕੋੜ ਅਨੰਦ ਸ਼ਰਮ ਖੰਡ ਕੀ ਬਾਣੀ ਰੂਪ ਤਿਥੈ ਕਾੜਤ ਕੜੀਐ ਬਹੁਤ ਅਨੂਪ ਤਾਂ ਕੀਆਂ ਗੱਲਾਂ ਕਥੀਆਂ ਨਾ ਜਾਏ ਜੇ ਕੋ ਕਹੈ ਪਿਛੈ ਪਛਤਾਏ ਤਿਥੈ ਕੜੀਐ ਸੁਰਤ ਮਤ ਮਨ ਬੁੱਧ ਤਿਥੈ ਕੜੀਐ ਸੁਰਾਂ ਸਦਾ ਕੀ ਸੁਧ ਕਰਮ ਖੰਡ ਕੀ ਬਾਣੀ ਜੋਰ ਤਿਥੈ ਹੋਰ ਨ ਕੋਈ ਹੋਰ ਤਿਥੈ ਜੋਤ ਮਹਾਬਲ ਸੂਰ ਤਿਨ ਮੈਂ ਰਾਮ ਰਿਹਾ ਪਰਖੋਰ ਤਿਥੈ ਸੀ ਤੋ ਸੀਤਾ ਮੈਂ ਮਾਮਾਏ ਠਾਕੇ ਰੂਪ ਨ ਕਥਨੇ ਜਾਏ ਨਾ ਉਮਰੇ ਨ ਠਾਕੇ ਜਾਏ ਜਿਨ ਕੈ ਰਾਮ ਵਸੈ ਮਨ ਮਾਏ ਤਿਥੈ ਭਗਤ ਵਸੈ ਕੇ ਲੋ ਕਰੇ ਅਨੰਦ ਸੱਚਾ ਮਨ ਸੋਈ ਸੱਚ ਖੰਡ ਵਸੈ ਨਿਰੰਕਾਰ ਕਰ ਕਰ ਵੇਖੈ ਨਦਰ ਨਿਹਾਲ ਤਿਥੈ ਖੰਡ ਮੰਡਲ ਵਰ ਪੰਡ ਜੇ ਕੋ ਕਥੈ ਤਾਂ ਅੰਤਨ ਅੰਤ ਤਿਥੈ ਲੋ ਲੋ ਆਕਾਰ ਜਿਵ ਜਿਵ ਹੁਕਮ ਤਿਵੈ ਤਿਵਕਾਰ ਵੇਖੈ ਵਿਗਸੈ ਕਰ ਵਿਚਾਰ ਨਾਨਕ ਕਥਨਾ ਕਰੜਾ ਸਾਰ ਜਤ ਪਹਾਰਾ ਤੀਰ ਸੁਨਿਆਰ ਅਹਰਣ ਮਤ ਵੇਦ ਹਥਿਆਰ ਹੋ ਖਲਾ ਅਗਨ ਤਪਤਾਓ ਪਾਂਡਾ ਪਾਉ ਅੰਮ੍ਰਿਤ ਦੇ ਢਾਲ ਘੜੀਐ ਸ਼ਬਦ ਸੱਚੀ ਟਕਸਾਲ ਜਿਨ ਕੋ ਨਦਰ ਕਰਮ ਤਿਨਕਾਰ ਨਾਨਕ ਨਦਰੀ ਨਦਰ ਨਿਹਾਲ ਸਲੋ ਪਵਨ ਗੁਰੂ ਪਾਣੀ ਕਥਾ ਮਾਤਾ ਤਰਤ ਮਹੱਤ ਦਿਵਸ ਰਾਤ ਦਾਈ ਦਾਇਆ ਖੇਲੈ ਸਗਲ ਜਗਤ ਚੰਗੀਆਂ ਆਈਆਂ ਬੁਰੀਆਂ ਆਈਆਂ ਵਾਚੈ ਕਰਮ ਹਦੂਰ ਕਰਮੀਆਂ ਕੋ ਆਪਣੀ ਕੇ ਨੇੜੈ ਕੇ ਦੂਰ ਜਿੰਨੀ ਨਾਮ ਤੇ ਆਇਆ ਦੇ ਮੁਸ਼ਕਤ ਕਾਲ ਨਾਨਕ ਦੇ ਮੁਖ ਪੂਜਲੇ ਕੀਤੀ ਛੁੱਟੀ ਨਾਲ ਜਿੰਨੀ ਨਾਮ ਤੇ ਆਇਆ ਗਏ ਮੁਸ਼ਕਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ ਵਾਹਿਗੁਰੂ ਜੀ ਕਾ ਖਾਲਸਾ
ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਵਿ ਉਬਾਚ ਬੇਨਤੀ ਚੋਪੀ ਅਮਰੀ ਕਰੋ ਹਾਥ ਦੈ ਰੱਛਾ ਪੂਰਨ ਹੋਈ ਚਿਤ ਕੀ ਇੱਛਾ ਤਬ ਚਰਨਨ ਮਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤਵਾਰ ਹਮਰੇ ਦੁਸ਼ਟ ਸਭੈ ਤੁਮ ਕਾਵਾ ਆਪ ਹਾਥ ਦੇ ਮੋਹੇ ਬਚਾਵਾ ਸੁਖੀ ਬਸੈ ਮੋਰੋ ਪਰਿਵਾਰ ਸੇਵਕ ਸਿੱਖ ਸਭੈ ਕਰਤਾਰਾ ਮੋਰ ਇੱਛਾ ਨਿਜ ਕਰ ਦੈ ਕਰੀਐ ਸਭ ਬੈਰਣ ਕੋ ਆਇ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਹੋਰ ਭਜਨ ਕੀ ਰਹਿ ਪਿਆਸਾ ਤੁਮੈ ਛਾੜ ਕੋਈ ਅਵਰ ਨ ਧਿਆਉ ਜੋ ਵਰਚੋਂ ਸੁਕੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੀਐ ਚੁਣ ਚੁਣ ਸਤਰ ਹਮਾਰੇ ਮਾਰੀਐ ਆਪ ਹਾਥ ਦੈ ਮੁਝੇ ਉਭਰੀਐ ਮਰਨ ਕਾਲ ਕਾ ਤ੍ਰਾਸ ਨਿਵਰੀਐ ਉਹ ਜੋ ਸਦਾ ਹਮਾਰੇ ਪਿੱਛਾ ਸ਼੍ਰੀ ਅਸਤੁ ਜੂ ਕਰਿਓ ਰੱਛਾ ਰਾਖ ਲਿਓ ਮੋਇ ਰੱਖਣ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟੰ ਕੇ ਹੰਤਾ ਤੁਮ ਹੋ ਪੁਰੀ ਚਤਰ ਦਸਤੰਤਾ ਕਾਲ ਪਾਏ ਬ੍ਰਹਮਾ ਬੰਦਰਾ ਕਾਲ ਪਾਏ ਸ਼ਿਵ ਜੀ ਅਵਤਾਰਾ ਕਾਲ ਪਾਏ ਕਰਮ ਸ਼ੰਕਰ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸ਼ਾ ਜਵਨ ਕਾਲ ਜੋਗੀ ਸਿਵ ਕੀਉ ਵੇਦ ਰਾਜ ਬ੍ਰਹਮਾ ਜੋ ਕੀਉ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਹਮਾਰਾ ਜਵਨ ਕਾਲ ਸਭ ਜਗਤ ਬਣਾਇਓ ਦੇਵ ਦੈਤ ਜਛਣ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸਖਤ ਪ੍ਰਜਾ ਜਨ ਆਪ ਸਵਾਰੀ ਸਿਵਕਨ ਕੋ ਸਿਵ ਗੁਣ ਸੁਖ ਦੀਓ ਸਤਰਨ ਕੋ ਕਲਮੋ ਵਧ ਕੀਓ ਕਟ ਕਟ ਕੇ ਅੰਤਰ ਕੀ ਜਾਨ ਭਲੇ ਬੁਰੇ ਕੇ ਪੀਰ ਪਛਾਣਤ ਚੀਟੀ ਤੇ ਕੁੰਚਰ ਅਸਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਹੀ ਪੀਰ ਪਛਾਣੈ ਕਟ ਕਟ ਕੇ ਪਟ ਪਟ ਕੀ ਜਾਨੈ ਜਬ ਉਖਰ ਖਰਾ ਕਰਤਾਰਾ ਪ੍ਰਜਾ ਕਰਤ ਤਬ ਦੇ ਅਪਾਰਾ ਜਬ ਆਕਰ ਕਰਤ ਹੋ ਕਬੂ ਤੁਮ ਮੈਂ ਮਿਲਤ ਦੇ ਤਰ ਸਭੂ ਜੇਤੇ ਬਦਨ ਸ੍ਰਿਸ਼ ਸਭ ਧਾਰੈ ਆਪ ਆਪਣੀ ਬੂਝ ਉਚਾਰੈ ਤੁਮ ਸਭੀ ਤੇ ਰਹਿ ਨਿਰਾਲ ਜਾਨਤ ਭੇਦ ਭੇਦ ਹਰ ਆਲਮ ਨਿਰੰਕਾਰ ਨਿਰਵਕਾਰ ਨਿਰਲੰਬ ਆਦ ਅਨੀਰ ਅਨਾਥ ਅਸੰਭ ਹਾਂ ਕਾ ਮੂਲ ਉਚਾਰਤ ਭੇਦਾ ਜਾਂ ਕੋ ਭੇਵ ਦਾ ਭਾਵਤ ਵੇਦਾ ਤਾਂ ਕੋ ਕਰ ਪਾਹਨ ਅਨੁਮਾਨਤ ਮਹਾਮੂਲ ਕਛ ਭੇਦ ਨਜਾਨਕ ਮਹਾਦੇਵ ਕੋ ਕਹਿ ਸਦਾ ਸਿਵ ਨਿਰੰਕਾਰ ਕਾ ਚੀਨਤ ਨੈ ਪਿਵ ਆਪ ਆਪਣੀ ਬੁੱਧ ਹੈ ਦੇਦੀ ਵਰਨਤ ਭਿੰਨ ਭਿੰਨ ਕੋਈ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬਿਰ ਸਜਾ ਪ੍ਰਥਮ ਸੰਸਾਰਾ ਏਕੈ ਰੂਪ ਅਨੂਪ ਸਰੂਪਾ ਰੰਗ ਪਿਓ ਰਾਮ ਕੀ ਕੂਪਾ ਅੰਡਜ ਜੇ ਰਸੇ ਸਿਤ ਕੀਨੀ ਖੁਦ ਕੁਝ ਖਾਨ ਬਹੁ ਰਜ ਦੀਨੀ ਕਹੂੰ ਫੂਲ ਰਾਜਾ ਹਾ ਬੈਠਾ ਕਹੂੰ ਸਮਰਟ ਪਿਓ ਸੰਕਰ ਕੈਠਾ ਸਗਰੀ ਸ੍ਰਿਸ਼ਟ ਦਿਖਾਏ ਅਚੰਬਮ ਆਜਵਾ ਸਰੂਪ ਸਿਆਮਬਮ ਅਵ ਰੱਛਾ ਮੇਰੀ ਤੁਮ ਕਰੋ ਸਿੱਖ ਉਵਾਰ ਅਸਿੱਖ ਸੰਗਰੋ ਦੁਸ਼ਟ ਜਿਤੇ ਉਠਵਤ ਪਤ ਪਾਤਾ ਸਕਲ ਮਲੇਸ਼ ਕਰੋ ਰਣਕਾਤਾ ਜੀ ਆਈ ਕੁਝ ਤਵ ਸ਼ਰਨੀ ਪਰੇ ਤਿਨਕੇ ਦੁਸ਼ਟ ਦੁਖਤ ਹੋਵੇ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਿਨਕੇ ਤੁਮ ਸੰਕਟ ਸਭ ਤਾਰੇ ਜੋ ਕਲ ਕੋ ਇੱਕ ਵਾਰ ਤੇ ਆਏ ਹੈ ਤਾਂ ਕਿ ਕਾਲ ਨਿਕਟ ਨਹੀਂ ਆਏ ਹੈ ਰੱਛਾ ਹੋਏ ਤਹੇ ਸਭ ਕਾਲਾ ਦੁਸ਼ਟ ਹਰਿਸ਼ ਕਰੇ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਏ ਹਰਿਓ ਤਾਂ ਕਿ ਤਾਪ ਤਨਕ ਨੂੰ ਹਰਿਓ ਰਿਧ ਸਿੱਧ ਕਰਮ ਸਭ ਹੋਈ ਦੁਸ਼ਟ ਛਾਤ ਛੇ ਸਕੀ ਨਾ ਕੋਈ ਏਕ ਵਾਰ ਜਿਨ ਤੁਮੇ ਸਵਾਰਾ ਕਾਲ ਪਾਸ ਤੇ ਪਾਏ ਉਬਾਰਾ ਜਿਨ ਨਰ ਨਾਮ ਤੇ ਹਾਰੋ ਕਹਾ ਦਾਰਤ ਦੁਸ਼ਟ ਦੋਖ ਤੇ ਰਹਾ ਖੜਕ ਪੀਤ ਮੈਂ ਸ਼ਰਮ ਤਿਹਾਰੀ ਆਪ ਹਾਥ ਦੈ ਲਿਓ ਉਬਾਰੀ ਸਰਬ ਠੋਰ ਮੋਹੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਖੜਕ ਕੇਤ ਮੈਂ ਸ਼ਰਮ ਤਿਹਾਰੀ ਆਪ ਹਾਥ ਦੈ ਲਿਓ ਵਾਰੀ ਸਰਬ ਠੋਰ ਮੋਹੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਵੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਵੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਵੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ
ਹੋਸੀ ਵੀ ਸੱਚ ਇੱਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਵੰ ਗੁਰ ਪਰਸਾ ਜਪ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ ਇੱਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਵੰ ਗੁਰ ਪਰਸਾ ਜਪ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ ਇੱਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਵੰ ਗੁਰ ਪਰਸਾ ਜਪ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ ਇੱਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਵੰ ਗੁਰ ਪਰਸਾ ਜਪ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ ਇੱਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਵੰ ਗੁਰ ਪਰਸਾ ਜਪ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ ਇੱਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਵੰ ਗੁਰ ਪਰਸਾ ਜਪ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ ਇੱਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਵੰ ਗੁਰ ਪਰਸਾ ਜਪ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ ਇੱਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਵੰ ਗੁਰ ਪਰਸਾ ਜਪ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ ਇੱਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਵੰ ਗੁਰ ਪਰਸਾ ਜਪ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ ਇੱਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਵੰ ਗੁਰ ਪਰਸਾ ਜਪ
आद सच जुगाद सच है भी सच नानक हो सी भी सच एक ओंकार सतनाम करता पुरख निरपौ निरवैर अकाल मूरत अजूनी सैवं गुर पर सा जप आद सच जुगाद सच है भी सच नानक हो सी भी सच एक ओंकार सतनाम करता पुरख निरपौ निरवैर अकाल मूरत अजूनी सैवं गुर पर सा जप आद सच जुगाद सच है भी सच नानक हो सी भी सच एक ओंकार सतनाम करता पुरख निरपौ निरवैर अकाल मूरत अजूनी सैवं गुर पर सा जप आद सच जुगाद सच है भी सच नानक हो सी भी सच एक ओंकार सतनाम करता पुरख निरपौ निरवैर अकाल मूरत अजूनी सैवं गुर पर सा जप आद सच जुगाद सच है भी सच नानक हो सी भी सच एक ओंकार सतनाम करता पुरख निरपौ निरवैर अकाल मूरत अजूनी सैवं गुर पर सा जप आद सच जुगाद सच है भी सच नानक हो सी भी सच एक ओंकार सतनाम करता पुरख निरपौ निरवैर अकाल मूरत अजूनी सैवं गुर पर सा जप आद सच जुगाद सच है भी सच नानक हो सी भी सच एक ओंकार सतनाम करता पुरख निरपौ निरवैर अकाल मूरत अजूनी सैवं गुर पर सा जप आद सच जुगाद सच है भी सच नानक हो सी भी सच एक ओंकार सतनाम करता पुरख निरपौ निरवैर अकाल मूरत अजूनी सैवं गुर पर सा जप आद सच जुगाद सच है भी सच नानक हो सी भी सच एक ओंकार सतनाम करता पुरख निरपौ निरवैर अकाल मूरत अजूनी सैवं गुर पर सा जप आद सच जुगाद सच है भी सच नानक हो सी भी सच एक ओंकार सतनाम करता पुरख निरपौ निरवैर
अकाल मूरत अजूनी सैवं कुर पर सा जप आद सच जुगाद सच है भी सच। संगत जीओ वाहिगुरु जी का खालसा वाहिगुरु जी की फतेह। एक बारी फिर बाजां वाले दे प्यार च बोलो जी वाहिगुरु जी का खालसा वाहिगुरु जी की फतेह। सतगुरां दी बहुत अपार बख्शिश मालक जी दी दया तरस बनिया है गुरु नानक साहब महाराज जी दा। धन गुरु गोबिंद सिंह महाराज दी बख्शिश वरती है। आज वो लड़ी सिमरन साधना विशेष सिमरन साधना विसाखी समागम गुरु नानक साहब ने कृपा की थी। सात संगत जी 8, 9, 10, 11 आज चौथा दिन गुरु की कृपा के नाल सात संगत आओ सारे कृपा करियो। कोई रसना वांझी ना रहे। धन गुरु गोबिंद सिंह महाराज जी दे प्यार च सारे बोलियो जी सारे बोलियो। धन गुरु कह लगियां वाले धन गुरु बाजां वाले धन गुरु तन गुर कलगियां वाले तन गुर बजावाले तन गुर कलगियां वाले तन गुर बजावाले तन गुर कलगियां वाले तन गुर बजावाले तन गुर कलगियां वाले तन गुर बाजां वाले तन गुर कलगियां वाले तन गुर बाजां वाले तन गुर कलगियां वाले तन गुर बाजां वाले तन गुर कलगियां वाले तन गुर बाजावाले वाहे गुरु वाहे गुरु वाहे गुरु वाहे गुरु वाहेगुरु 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 वाहेगुरु
Waheguru, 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 Waheguru. Waheguru, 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 Waheguru. Waheguru, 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 Waheguru. Waheguru, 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 Waheguru. Waheguru ji, Waheguru ji, Waheguru ji, Waheguru ji, Waheguru ji. Waheguru ji, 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 दसवें गुरु नानक जी मेरे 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 दसवें गुरु नानक जी धन गुरु नानक धन गुरु नानक नानक जी नानक वाहे वाहे Waheguru, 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 Har saal kamai kare Har saal kamai kare Waheguru, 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 Waheguru,
Waheguru, Waheguru, Waheguru, Waheguru, Waheguru, Waheguru, Waheguru, Waheguru, Waheguru, Waheguru, Waheguru, Waheguru, Waheguru, Waheguru, Waheguru, Waheguru, Waheguru, Waheguru, Waheguru, Waheguru, Waheguru ji, Waheguru ji, Waheguru ji, Waheguru ji, Waheguru ji, Waheguru, Waheguru ji, Waheguru, Waheguru ji, Waheguru ji, Waheguru ji, Waheguru ji, Waheguru ji, Waheguru ji, Waheguru, Waheguru ji, Waheguru, Waheguru ji, Waheguru ji, Waheguru ji, Waheguru ji, Waheguru ji, Waheguru ji, Baba Nanak, Waheguru ji, Baba Nanak, Waheguru ji, Waheguru, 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 Tan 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 Gur Kaligiya Wale, Tan Gur Baja Wale, Tan Gur Kaligiya Wale, Tan Gur Baja Wale, Tan Gur Kaligiya Wale, Tan Gur Baja Wale, Tan Gur Kaligiya Wale, Tan Guru Gobind Singh Sahib, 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 Tan Guru Gobind Singh Tan Guru Gobind Singh Sahib, Tan Guru Gobind Singh Sahib, Tan Guru Gobind Singh Sahib, Tan Guru Gobind Singh Sahib,
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਨ ਕਿਉਂ ਬੈਰਾਗ ਕਰੇਗਾ ਸਤਿਗੁਰ ਮੇਰਾ ਪੂਰਾ ਮਨ ਕਿਉਂ ਬੈਰਾਗ ਸਤਿਗੁਰ ਮੇਰਾ ਪੂਰਾ ਮਨ ਕਿਉਂ ਮਨ ਕਿਉਂ ਮਨ ਕਿਉਂ ਬੈਰਾਗ ਕਰੇਗਾ ਸਤਿਗੁਰ ਮੇਰਾ ਪੂਰਾ ਮਨ ਕਿਉਂ ਸੰਗਤ ਸਤਿਗੁਰ ਮੇਰਾ ਪੂਰਾ ਸਤਿਗੁਰ ਮੇਰਾ ਪੂਰਾ ਸਤਿਗੁਰ ਮੇਰਾ ਪੂਰਾ ਸਤਿਗੁਰ ਮੇਰਾ ਪੂਰਾ ਕਲਗੀਆਂ ਵਾਲੇ ਮੇਰੇ ਪੂਰੇ ਕਲਗੀਆਂ ਵਾਲੇ ਮੇਰੇ ਪੂਰੇ ਕਲਗੀਆਂ ਵਾਲੇ ਮੇਰੇ ਪੂਰੇ ਕਲਗੀਆਂ ਵਾਲੇ ਮੇਰੇ ਪੂਰੇ ਮਨ ਕਿਉਂ ਮਨ ਕਿਉਂ ਮਨ ਕਿਉਂ ਬੈਰਾਗ ਕਰੇਗਾ ਸਤਿਗੁਰ ਮੇਰਾ ਪੂਰਾ ਮਨ ਕਿਉਂ ਗੁਰ ਕਲਗੀਆਂ ਵਾਲੇ ਧੰਨ ਗੁਰ ਬਾਜਾਂ ਵਾਲੇ ਧੰਨ ਗੁਰ ਕਲਗੀਆਂ ਵਾਲੇ ਧੰਨ ਗੁਰ ਕਲਗੀਆਂ ਵਾਲੇ ਧੰਨ ਗੁਰ ਬਾਜਾਂ ਵਾਲੇ ਧੰਨ ਗੁਰ ਕਲਗੀਆਂ ਵਾਲੇ ਧੰਨ ਗੁਰ ਕਲਗੀਆਂ ਵਾਲੇ ਧੰਨ ਗੁਰ ਬਾਜਾਂ ਵਾਲੇ ਧੰਨ ਗੁਰ ਕਲਗੀਆਂ ਵਾਲੇ ਧੰਨ ਗੁਰ ਕਲਗੀਆਂ ਵਾਲੇ ਵਾਲੇ ਧੰਨ ਗੁਰ ਬਾਜਾਂ ਵਾਲੇ ਧੰਨ ਗੁਰ ਕਲਗੀਆਂ ਵਾਲੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ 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 ਧੰਨ ਗੁਰੂ ਗੋਬਿੰਦ ਵਾਹਿਗੁਰੂ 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 ਵਾਹਿਗੁਰੂ
Waheguru, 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 जन नानक गुरपुरा पाया जन नानक गुरपुरा पाया जन नानक गुरपुरा पाया गुरपुरा पाया गुरपुरा पाया गुरपुरा गोविंद सिंह साहिब धन गुरु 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 गोविंद सिंह साहिब धन बोलो बोलो धन गुरु गोविंद सिंह साहिब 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 धन गुरु गुरपुरा पाया गुरपुरा पाया गुरपुरा पाया जन नानक गुरपुरा पाया जन नानक गुरपुरा पाया जन नानक गुरपुरा पाया बाजावाल बोल कन गुर कलगिया वाले बोल कन गुर कलगिया वाले कन गुर बाजावाल कन गुर कलगिया वाले कन गुर बाजावाले कन गुर कलगिया वाले तन गुर बाजा वाले तन गुर कलगिया वाले
ਤਨ ਗੁਰਬਾਨ ਜੀ ਤਨ ਗੁਰ ਕਲਗੀਆਂ ਵਾਲੇ ਅਨ ਗੁਰਬਾਜਾ ਵਾਲੇ ਅਨ ਗੁਰ ਵਾਲੇ ਗੁਰੂ ਗੋਬਿੰਦ ਸਿੰਘ ਸਾਹਿਬ ਧੰਨ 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 ਗੁਰੂ ਗੋਬਿੰਦ ਸਿੰਘ ਸਾਹਿਬ ਪੂਰਾ ਗੁਰੂ ਗੋਬਿੰਦ ਸਿੰਘ ਸਾਹਿਬ ਧੰਨ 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 ਗੁਰੂ ਗੋਬਿੰਦ ਸਿੰਘ ਪੂਰਾ ਪ੍ਰਭ ਆਰਾਧਿਆ ਪੂਰਾ ਜਾਕਾਨਾ ਪੂਰਾ ਪ੍ਰਭ ਆਰਾਧਿਆ ਪੂਰਾ ਪ੍ਰਭ ਆਰਾਧਿਆ ਪੂਰਾ ਜਗਾਨਾ ਪੂਰਾ ਪ੍ਰਭ ਆਰਾਧਿਆ ਪੂਰਾ ਜਗਾਨਾ ਨਾਨਕ ਪੂਰਾ ਪਾਇਆ ਨਾਨਕ ਪੂਰਾ ਪਾਇਆ ਜੀ ਨਾਨਕ ਪੂਰਾ ਪਾਇਆ ਨਾਨਕ ਪੂਰਾ ਪਾਇਆ ਧੰਨ ਗੁਰ ਕਲਗੀਆਂ ਵਾਲੇ ਧੰਨ ਗੁਰ ਬਾਜਾ ਵਾਲੇ ਧੰਨ ਗੁਰ ਕਲਗੀਆਂ ਵਾਲੇ ਧੰਨ ਗੁਰ ਬਾਜਾ ਵਾਲੇ ਜੀ ਧੰਨ ਗੁਰ ਕਲਗੀਆਂ ਵਾਲੇ ਧੰਨ ਗੁਰ ਬਾਜਾ ਵਾਲੇ ਧੰਨ ਗੁਰ ਕਲਗੀਆਂ ਵਾਲੇ ਧੰਨ ਗੁਰ ਬਾਜਾ ਵਾਲੇ ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ ਨਾਨਕ ਪੂਰਾ ਪਾਇਆ ਹਾਂਜੀ ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ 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 ਧੰਨ ਗੁਰ ਕਲਗੀਆਂ ਵਾਲੇ ਧੰਨ ਗੁਰ ਬਾਜਾਂ ਵਾਲੇ ਧੰਨ ਗੁਰ ਪੂਰੇ ਕੇ ਗੁਣ ਗਾਓ ਧੰਨ ਗੁਰ ਬਾਜਾਂ ਵਾਲੇ ਓ ਧੰਨ ਗੁਰ ਕਲਗੀਆਂ ਵਾਲੇ ਵਾਲੇ ਧੰਨ ਗੁਰ ਬਾਜਾਂ ਵਾਲੇ ਧੰਨ ਗੁਰ ਬਾਜਾਂ ਵਾਲੇ ਧੰਨ ਗੁਰ ਕਲਗੀਆਂ ਵਾਲੇ ਧੰਨ ਗੁਰ ਬਾਜਾਂ ਵਾਲੇ ਧੰਨ ਗੁਰ ਕਲਗੀਆਂ ਵਾਲੇ ਧੰਨ ਗੁਰ ਬਾਜਾਂ ਵਾਲੇ ਧੰਨ ਗੁਰ ਬਾਜਾਂ ਵਾਲੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਧੰਨ ਗੁਰੂ ਗੋਬਿੰਦ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ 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 ਧੰਨ ਗੁਰੂ ਗੋਬਿੰਦ ਸਿੰਘ ਵਾਹੋ ਵਾਹੋ ਗੋਬਿੰਦ ਸਿੰਘ ਜੀ ਵਾਹੋ ਵਾਹੋ ਗੋਬਿੰਦ
सिंह जी वाहो वाहो गोविंद सिंह जी वाहा वाहा वाहो गोविंद सिंह जी ओ वाहो वाहो गोविंद सिंह जी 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 कलगिया वाले गोविंद सिंह जी कलगिया वाले गोविंद सिंह जी कलगिया वाले गोविंद सिंह जी बाजा वाले गोविंद सिंह जी बाजा वाले गोविंद सिंह जी वाहो गोविंद सिंह जी वाहो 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 गोविंद सिंह जी अमृत के दाते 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 गोविंद सिंह जी वाहो वाहो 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 गोविंद सिंह जी वाहो गोविंद सिंह जी वाहो वाहो गोविंद सिंह जी आनंदपुर वासी गोविंद सिंह जी आनंदपुर वासी गोविंद सिंह जी आनंदपुर वासी गोविंद सिंह जी वासी गोविंद सिंह जी कटे चौरासी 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 गोविंद सिंह जी वाहो वाहो गोविंद सिंह जी वाहो वाहो गोविंद सिंह जी वाहो वाहो गोविंद सिंह जी वाहा वाहा वाहो वाहो गोविंद सिंह जी कलगिया वाले गोविंद सिंह जी कलगिया वाले गोविंद सिंह जी ओ कलगिया वाले गोविंद सिंह जी कलगिया वाले गोविंद सिंह जी बाजा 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 वाले गोविंद सिंह जी वाहो वाहो गोविंद सिंह जी वाहो वाहो गोविंद सिंह जी वाहो वाहो गोविंद सिंह जी और सगल बोले सगल वाहो वाह वाह फिर बोल दियो वाहो अमृत के दाते गोविंद सिंह जी अमृत के दाते गोविंद सिंह जी अमृत के दाते गोविंद सिंह जी दाते गोविंद सिंह जी वाहो वाहो गोविंद सिंह जी वाहो वाहो गोविंद सिंह जी वाहो वाहो गोविंद सिंह जी वाह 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 वाहो वाहो गोविंद सिंह जी धन गुरु गोविंद सिंह साहिब धन गुरु गोविंद सिंह साहिब धन गुरु गोविंद धन गुरु गोविंद सिंह साहिब धन गुरु गोविंद सिंह साहिब धन गुरु गोविंद सिंह साहिब धन गुरु गोविंद सिंह साहिब
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਧੰਨ ਗੁਰੂ ਗੋਬਿੰਦ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ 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 ਵਾਹਿਗੁਰੂ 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 ਧੰਨ ਵਾਹਿਗੁਰੂ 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 ਧੰਨ ਵਾਹਿਗੁਰੂ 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 ਸਿਮਰੋ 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 ਵਾਹਿਗੁਰੂ ਵਾਹਿਗੁਰੂ ਸਿਮਰੋ ਕਰਮਾਂ ਵਾਲੇ ਉਸ ਸਿਮਰੋ ਵਾਹਿਗੁਰੂ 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 ਆਪਣੇ ਬਾਜਾਂ ਵਾਲੇ ਦੇ ਪਿਆਰ 'ਚ ਜਪਿਓ ਵਾਹਿਗੁਰੂ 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 ਵਾਹਿਗੁਰੂ
ਤਨ ਗੁਰ ਕਲਗੀਆਂ ਵਾਲੇ ਤਨ ਗੁਰ ਬਾਜਾਂ ਵਾਲੇ ਤਨ ਗੁਰ ਕਲਗੀਆਂ ਵਾਲੇ ਤਨ ਗੁਰ ਬਾਜਾਂ ਵਾਲੇ ਬੋਲ ਤਨ ਗੁਰ ਕਲਗੀਆਂ ਵਾਲੇ ਤਨ ਗੁਰ ਬਾਜਾਂ ਵਾਲੇ ਤਨ ਗੁਰ ਤਨ ਗੁਰ ਬਾਜਾਂ ਵਾਲੇ ਤਨ ਗੁਰ ਕਲਗੀਆਂ ਵਾਲੇ ਤਨ ਗੁਰ ਬਾਜਾਂ ਵਾਲੇ ਤਨ ਗੁਰ ਕਲਗੀਆਂ ਵਾਲੇ ਤਨ ਗੁਰ ਬਾਜਾਂ ਵਾਲੇ ਤਨ ਗੁਰ ਕਲਗੀਆਂ ਵਾਲੇ ਤਨ ਗੁਰ ਬਾਜਾਂ ਵਾਲੇ ਸਿੰਘ ਸਾਹਿਬ ਧੰਨ ਗੁਰੂ ਗੋਬਿੰਦ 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 ਸਿੰਘ ਸਾਹਿਬ ਧੰਨ ਗੁਰ ਵਾਲੇ ਤਨ ਗੁਰ ਬਾਜਾਂ ਵਾਲੇ ਤਨ ਗੁਰ ਕਲਗੀਆਂ ਵਾਲੇ ਤਨ ਗੁਰ ਬਾਜਾਂ ਵਾਲੇ ਤਨ ਗੁਰ ਕਲਗੀਆਂ ਵਾਲੇ ਖੁੱਲ ਕੇ ਬੋਲੋ ਗੁਰ ਬਾਜਾਂ ਵਾਲੇ ਸਿਮਰੋ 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 ਵਾਹਿਗੁਰੂ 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 ਵਾਹਿਗੁਰੂ
ਬਿਨ ਗੁਰਮੁਖਤ ਨਾ ਪਾਈਐ ਪਾਈ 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 ਬਿਨ ਗੁਰਮੁਖਤ ਪਾਈਐ ਪਾਈ ਬਿਨ ਗੁਰਮੁਖਤ ਨਾ ਪਾਈਐ ਪਾਈ ਬਿਨ ਗੁਰਮੁਖਤ ਗੁਰਮੁਖਤ ਨਾ ਪਾਈਐ ਪਾਈ ਬਿਨ ਗੁਰਮੁਖਤ ਨਾ ਪਾਈਐ ਪਾਈ ਬਿਨ ਗੁਰਮੁਖਤ ਨਾ ਪਾਈਐ ਪਾਈ ਬਿਨ ਗੁਰਮੁਖਤ ਕਹੋ ਨਾਨਕ ਪ੍ਰਭ ਕੀ ਹੈ ਜਨਾਈ ਕਹੋ ਨਾਨਕ ਕਹੋ ਨਾਨਕ ਪ੍ਰਭ ਕੀ ਹੈ ਜਨਾਈ ਕਹੋ ਨਾਨਕ ਪ੍ਰਭ ਹੈ ਜਨਾਈ ਕਹੋ ਨਾਨਕ ਪ੍ਰਭ ਕੀ ਹੈ ਜਨਾਈ ਕਹੋ ਨਾਨਕ ਪ੍ਰਭ ਕੀ ਹੈ ਜਨਾਈ ਬਿਨ ਗੁਰਮੁਖ ਨਾ ਪਾਈਐ ਪਾਈ ਬਿਨ ਗੁਰਮੁਖਤ ਨਾ ਪਾਈਐ ਪਾਈ ਬਿਨ ਗੁਰਮੁਖਤ ਨਾ ਪਾਈਐ ਪਾਈ ਬਿਨ ਗੁਰਮੁਖਤ ਨਾ ਪਾਈਐ ਪਾਈ ਧੰਨ ਗੁਰ ਕਲਗੀਆਂ ਗੁਰ ਬਾਜਾ ਵਾਲ ਬੋਲ ਧੰਨ ਗੁਰ ਕਲਗੀਆਂ ਵਾਲੇ ਧੰਨ ਗੁਰ ਕਲਗੀਆਂ ਵਾਲੇ ਧੰਨ ਗੁਰ ਬਾਜਾ ਵਾਲੇ ਧੰਨ ਗੁਰ ਮੇਰੇ ਕਲਗੀਆਂ ਵਾਲ ਧੰਨ ਮੇਰੇ ਬਾਜਾਂ ਵਾਲ ਧੰਨ ਮੇਰੇ ਕਲਗੀਆਂ ਵਾਲ ਧੰਨ ਮੇਰੇ ਬਾਜਾਂ ਵਾਲ ਧੰਨ ਮੇਰੇ ਕਲਗੀਆਂ ਵਾਲ ਧੰਨ ਮੇਰੇ ਕਲਗੀਆਂ ਵਾਲ ਧੰਨ ਮੇਰੇ ਕਲਗੀਆਂ ਵਾਲ ਧੰਨ ਮੇਰੇ ਬਾਜਾਂ ਵਾਲ ਧੰਨ ਮੇਰੇ ਕਲਗੀਆਂ ਵਾਲ ਧੰਨ ਮੇਰੇ ਬਾਜਾਂ ਵਾਲ ਧੰਨ ਮੇਰੇ ਕਲਗੀਆਂ ਵਾਲ ਬਾਬਾ ਬਾਜਾਂ ਵਾਲ ਧੰਨ ਮੇਰੇ ਕਲਗੀਆਂ ਵਾਲ ਗੁਰੂ ਗੋਬਿੰਦ ਸਿੰਘ ਸਾਹਿਬ ਧੰਨ ਗੁਰੂ ਗੋਬਿੰਦ ਸਾਹਿਬ ਧੰਨ ਗੁਰੂ ਗੋਬਿੰਦ ਸਾਹਿਬ ਧੰਨ ਗੁਰੂ ਗੋਬਿੰਦ ਸਿੰਘ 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 ਸਾਹਿਬ ਧੰਨ ਗੁਰੂ ਗੋਬਿੰਦ ਬਿਨ ਗੁਰ ਕਿੰਨੇ ਨਾ ਪਾਇਓ
ਬਿਨ ਗੁਰ ਕਿਨੈ ਨਾ ਪਾਇਓ, ਬਿਨ ਗੁਰ ਕਿਨੈ ਨਾ ਪਾਇਓ, ਬਿਨ ਗੁਰ ਕਿਨੈ ਨਾ ਪਾਇਓ। ਬਿਰਥਾ ਜਨਮ ਗਵਾਏ, ਬਿਰਥਾ ਜਨਮ ਗਵਾਏ, ਓ ਬਿਰਥਾ ਜਨਮ ਗਵਾਏ, ਬਿਰਥਾ ਜਨਮ ਗਵਾਏ। ਬਿਨ ਗੁਰ ਕਿਨੈ ਨਾ ਪਾਇਓ, ਬਿਨ ਗੁਰ ਕਿਨੈ ਨਾ ਪਾਇਓ, ਬਿਨ ਗੁਰ ਕਿਨੈ ਨਾ ਪਾਇਓ, ਬਿਨ ਗੁਰ ਕਿਨੈ ਨਾ ਪਾਇਓ। ਬਿਰਥਾ ਜਨਮ ਗਵਾਏ, ਬਿਰਥਾ ਜਨਮ ਗਵਾਏ, ਹਾਂਜੀ ਬਿਰਥਾ ਜਨਮ ਗਵਾਏ, ਬਿਰਥਾ ਜਨਮ ਗਵਾਏ। ਮਨ ਮੁਖ ਕਰਮ ਕਮਾਵਣੇ, ਕਰਮ ਕਮਾਵਣੇ, ਮਨ ਮੁਖ ਕਰਮ ਕਮਾਵਣੇ, ਕਰਮ ਕਮਾਵਣੇ, ਕਰ ਕੇ ਮਿਲੈ ਸਜਾਏ, ਕਰ ਕੇ ਮਿਲੈ ਸਜਾਏ, ਜੀ ਦਰ ਕੇ ਮਿਲੈ ਸਜਾਏ, ਬਿਰਥਾ ਜਨਮ ਗਵਾਏ, ਬਿਰਥਾ ਜਨਮ ਗਵਾਏ, ਬੋਲੋ ਬਿਰਥਾ ਜਨਮ ਗਵਾਏ, ਬਿਰਥਾ ਜਨਮ ਗਵਾਏ। ਕੀਤਾ ਕਲੀਅਰ, ਕਲੀਅਰ ਫੈਸਲਾ ਦਿੱਤਾ, ਕਹਿੰਦੇ ਬਿਨ ਗੁਰ ਕਿਨੈ ਨਾ ਪਾਇਓ, ਗੁਰੂ ਤੋਂ ਬਿਨਾਂ ਰੱਬ ਦੀ ਪ੍ਰਾਪਤੀ ਹੈ ਹੀ ਨਹੀਂ। ਆਖੋ ਸਤਨਾਮ ਹੈ ਹੀ, ਬਿਨ ਗੁਰ ਕਿਨੈ ਨਾ ਪਾਇਓ, ਬਿਨ ਗੁਰ ਕਿਨੈ ਨਾ ਪਾਇਓ। ਕਹਿੰਦੇ ਬਿਰਥਾ ਜਨਮ ਗਵਾਏ, ਜਨਮ ਬਿਰਥਾ ਚਲਾ। ਇੱਕ ਮੱਥੇ ਤੇ ਗੁਰੂ ਦੀ ਮੋਹਰ ਨਹੀਂ ਸੀ, ਇੱਕ ਗੁਰੂ ਵਾਲਾ ਨਹੀਂ ਬਣਿਆ, ਜਨਮ ਬਿਰਥਾ ਕਰ ਲਿਆ, ਜਨਮ ਬਿਰਥਾ ਕਰ। ਇੱਕ ਬੰਦਾ ਬੋਲੇ ਜੀ ਮੇਰਾ ਨਹੀਂ ਮਨ ਕਰਦਾ ਸਕੂਲ ਜਾਣ ਦਾ, ਮੇਰਾ ਨਹੀਂ ਮਨ ਕਰਦਾ ਵਰਦੀ ਪਾਉਣ ਦਾ। ਬਈ ਆਪਸ਼ਨ ਹੀ ਨਹੀਂ ਹੈ, ਜਾਣਾ ਹੀ ਪੈਣਾ ਸਕੂਲ। ਆਖੋ ਸਤਨਾਮ। ਜੇ ਕੁਝ ਪ੍ਰਾਪਤੀਆਂ ਕਰਨੀਆਂ ਨੇ, ਆਈਏਐਸ ਅਫਸਰ ਬਣਨਾ ਹੈ, ਆਈਪੀਐਸ ਅਫਸਰ ਬਣਨਾ ਹੈ, ਫਿਰ ਸਕੂਲ ਜਾਣਾ ਪਏਗਾ, ਕਾਲਜ ਜਾਣਾ ਪਏਗਾ, ਡਿਗਰੀਆਂ ਲੈਣੀਆਂ ਪੈਣੀਆਂ, ਪੜ੍ਹਾਈ ਕਰਨੀ ਪੈਣੀ। ਖਾਸ ਇੰਸਟੀਟਿਊਟ ਬਣੇ ਹੋਏ ਨੇ, ਜਣੇ ਖਣੇ ਤੁਸੀਂ ਇੰਸਟੀਟਿਊਟ ਤੋਂ ਨਹੀਂ ਕਰ ਸਕਦੇ ਕੋਰਸ, ਇਹ ਵਾਲੇ ਵੱਡੇ ਅਹੁਦੇ ਚਾਹੀਦੇ ਨੇ, ਫਿਰ ਵੱਡੇ ਇੰਸਟੀਟਿਊਟ 'ਚ ਜਾਣਾ ਪਏਗਾ, ਉਧਰੋਂ ਡਿਗਰੀਆਂ ਲੈਣੀਆਂ ਪੈਣੀਆਂ, ਮੈਰਿਟ ਲਿਸਟ ਤੋਂ ਉੱਪਰ ਦੇ ਨੰਬਰ ਆਉਣੇ ਚਾਹੀਦੇ ਨੇ, ਫਿਰ ਕਿਤੇ ਜਾ ਕੇ ਇਹ ਪਦਵੀਆਂ ਮਿਲਦੀਆਂ ਨੇ। ਲੱਖਾਂ ਦੀ ਤਾਦਾਦ ਹੁੰਦੀ ਹੈ, ਲੱਖਾਂ ਦੀ ਤਾਦਾਦ, ਅਤੇ ਕੁਝ ਬੰਦਿਆਂ ਦੀ ਗਿਣਤੀ ਸਿਲੈਕਸ਼ਨ 'ਚ ਹੁੰਦੀ ਹੈ। ਹੁਣ ਕੋਈ ਕਵੇ ਜੀ ਮੈਂ ਆਈਪੀਐਸ ਅਫਸਰ ਬਣਨਾ, ਮੈਂ ਆਈਏਐਸ ਅਫਸਰ ਬਣਨਾ, ਪਰ ਮੈਂ ਸਕੂਲ ਨਹੀਂ ਜਾਣਾ, ਮੈਂ ਨਹੀਂ ਸਕੂਲ ਜਾਣਾ, ਮੇਰਾ ਨਹੀਂ ਮਨ ਕਰਦਾ ਸਕੂਲ ਜਾਣ ਦਾ, ਫਿਰ ਤੂੰ ਡਿਗਰੀ ਵੀ ਨਹੀਂ ਲੈ ਸਕੇਗਾ। ਜੇ ਸਕੂਲ ਨਹੀਂ ਜਾਏਗਾ ਫਿਰ ਪਦਵੀ 'ਚ ਨਹੀਂ ਵੀ ਬਹਿ ਸਕੇਗਾ, ਪਦਵੀ 'ਚ ਨਹੀਂ ਬਹਿ ਸਕੇਗਾ, ਫਿਰ ਮਾਣ ਨਹੀਂ ਲੈ ਸਕੇਗਾ। ਪਹਿਲਾਂ ਤੈਨੂੰ ਸਕੂਲ ਜਾਣਾ ਪੈਣਾ, ਪੜ੍ਹਾਈ ਕਰਨੀ ਪੈਣੀ ਹੈ, ਫਿਰ ਕਾਮਯਾਬ ਹੋਏਗਾ। ਔਰ ਪੜ੍ਹਾਈ ਵੀ ਕਰਨੀ ਹੈ, ਪਹਿਲੇ ਸਕੂਲ ਜਾਣਾ ਪੈਣਾ, ਐਡਮਿਸ਼ਨ ਲੈਣੀ ਪੈਣੀ ਹੈ ਤੈਨੂੰ ਉਸ ਕਾਲਜ 'ਚ, ਐਡਮਿਸ਼ਨ ਲੈਣੀ ਪੈਣੀ ਹੈ, ਬਿਨਾਂ ਐਡਮਿਸ਼ਨ ਦੇ ਗੱਲ ਨਹੀਂ ਬਣਨੀ। ਕਰਮਾਂ ਵਾਲਿਓ, ਸਾਹਿਬ ਕਹਿੰਦੇ ਨੇ ਜਿਹਨੇ ਗੁਰੂ ਧਾਰਨ ਨਹੀਂ ਕੀਤਾ,
जिन्हें हले एडमिशन ही नहीं ली, जिन्हें वर्दी नहीं पाई, की पढ़ाई करेगा? उसकी पढ़ाई की कोई वैल्यू नहीं। जे यकीन जाने आ साहब कह रहे ने एक थां ते, कहिंदे मनमुख भगत करे बिण सतगुर, बिण सतगुर भगत ना होई राम। भाई रे गुर बिन भगत ना होए, ध्यान ना सुनना अकड़े हो शब। भाई रे कहिंदे गुर बिन भगत ना होए, गुरु तो बिना भगती नहीं हो सकती। भगती भगत तो तेनों सहारी है इत। भाई रे गुरबिन भगत ना होए, गुरु है तेरे जीवन च भगती कबूल हो जाएगी। आखो सतनाम। स्कूल दे विच जाएगा, दाखला लेगा, पढ़ाई पढ़ेगा, पढ़ाई कबूल हो जाएगी। इसलिए साहब कहते ने जे भर्ती नहीं होया फिर की होएगा? बिरथा जन्म गवाए, बिरथा जन्म गवाए, बोलो बिरथा जन्म गवाए, बिरथा जन्म गवाए। पाई रे पाई रे पाई रे पाई रे, गुर बिन भगत ना होए, गुर बिन भगत ना होए, गुर बिन भगत ना होए, गुर बिन भगत ना हो, बिन गुर भगत ना पाईऐ, बिन गुर भगत ना पाईऐ। इत्थे भी भगत तैनू सियारी है जी, भगती की कहिंदे? बिन गुर भगत ना पाईऐ, गुर भगत ना पाईऐ, जे लोचै सब कोए, जे लोचै सब कोए, ओ जे लोचै सब कोए, लोचै सब कोए। पाई रे पाई रे पाई रे पाई रे, गुर बिन भगत ना होए, गुर बिन भगत ना होए, बोलो गुर बिन भगत ना होए, भगत ना होए, बिन गुर किनै ना पायो, आज बिन गुर किनै ना पायो, बिरथा जन्म गवाए, बिरथा जन्म गवाए, मन मुख कर्म कमावणे, मन मुख कर्म कमावणे। वाह कमाल वाह कमाल। कहिंदे मन मुख कर्म कमावणे, मन दे मगर लगा है ना। गुरु कहीं दे सन तेरा पार उतारा करा देंगा, चला मेरे मगर आ, नहीं आया। किनिया आवाजा मार दे रहे गुरु, कहिंदे मेरा बन जा, मेरा बन जा, जे तू मेरा बन गया सब जग तेरा होए, मेरा बन जा। नहीं मनिया। किनिया आवाजा तेरे कन्ना च पाइया, साहब कहणगे मैं किनिया आवाजा तेरे कन्ना च पाइया, मेरा बन जा, मेरा दागे आ जा। नहीं बनिया ना। मन दी सुनिया, साहब कह रहे ने, मैं कुछ नहीं कह रहा। साहब कहते मन दी सुनिया ना, मन दी सुनिया। कहते मन मुख कर्म कमावणे, तू मन दी सुन के कर्म कमांदा रहा। लै सुन फिर। दरगह मिलै सजाए, दरगह मिलै सजाए, बोलो दरगह मिलै सजाए, दरगह मिलै सजाए। भाई गुरशरण सिंह नहीं कह रहा जी, ना ना ना, मेरी औकात है ना, मेरी हस्ती है ना, मैं सत्संग अपने कोलों कुछ बोल सकता। ये साहब बोल रहे ने धन गुरु अमरदास महाराज, मेरे तीजे गुरु नानक। कहिंदे तैनू वाजा मारदा रहा, गुरु वाला बन जा, गुरु वाला बन जा, गुरु वाला बन जा, अमृत छक ले। नहीं जी आ नहीं जी आ जी, ये 3600 बहाने लांदा रे। आ दसी सी ना मैं कल गल,
दो तीन दिन पहले कोई गुरमुख प्यारा मेरे को इधर आया जी, मैं वैसे ही गया, मैं क्या जी अमृत छकिया? कहिंदे नहीं। मैं क्यों? कहिंदे जी मन नहीं करदा। सिद्धे ही जी मन नहीं करदा। मैं हस पिया। कहिंदे हसे क्यों? मैं की किया जी? कहिंदे जी मन नहीं करदा अमृत छकण दा। मैं कहा अच्छा मन नहीं करदा। मैं कहा गुरु कोल दाता मंगदा जी? मंगदा। मैं कहा वाहेगुरु ना करे घर च कोई रोग आ जाए, वाहेगुरु ना करे कोई भीड़ पै गई तेरे ते, वाहेगुरु ना करे कारोबार कदे ठप हो जाए तो कि अगे अरदासा करेगा? कहने जी सतगुरु जी अगे। मैं कहा जी अगों उन्हें आवाज मारती, अगों उन्हें कह दिता भाई मेरा भी नहीं मन करता तेरे रोग कड़न दा, आखो सतनाम की करेगा की करेगा? कहने जी इदा कि मैं क्यों? तेरे मन का ठेका ही उन्हें चक्या है, है? भी तेरी मर्जी चलनी है, मेरा मन नहीं करता, पर तेरा मन करना चाहिए गुरु साहबान। इदा किदा इदा किदा? जे तू बोली जी आवाज च कह सकता भी मेरा मन नहीं मनता अमृत छकन, फिर साहब भी कहणगे मेरा मन भी नहीं मनता खुशियां देण नू, आखो साधना। मेरा मन भी नहीं मनता बरकतां देण नू, मेरा मन भी नहीं मनता तेरे घरों रोग दूर करन नू। हुण कर की कर सकदा? हुण कर की कर सकदा? जे गुरु अपने करनी ते आ गए किते नहीं बख्शे जावांगे, रुल जावांगे। ओ कर्मा वाले ओ हथ बन बेनती, हथ बन बेनती। कल मैनू कोई गुरमुख प्यारे इत्थे मिले, कहिंदे जी दो तीन चीजां क्लीयर कर देण। एक जिहड़े हुंदे आ अनपढ़, जिहड़े पढ़े लिखे नहीं है बिल्कुल, ओह की करन? ओह की करन? स्पष्ट मैं कर दिया, जदों अमृत संचार लई जांदे ने ना ओह शरीर, जिहड़े पढ़े लिखे ही नहीं है, फिर पंज प्यारे उन्हां गुरमुखां नूं जिहड़े अक्खर पढ़े ही नहीं ने, फिर उन्हां नूं मूल मंत्र दा अभ्यास दिंदे ने, वाहेगुरु मंत्र का अभ्यास देंगे। तुसी आ करो तुहाडे लई फिर पंजाबाणियां दा नितनेम आ है। हुण जिहड़ा स्कूल ही नहीं गया, जिन्हें पढ़िया ही नहीं, वह फिर माला चके वाहेगुरु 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 जिन्हां ने पढ़ाई कीती नहीं, आ सुनो, जिन्हां ने पढ़ाई कीती नहीं उन्हां वास्ते फिर गुरमंत्र है मूल मंत्र। अमृत वेला तो देना ही देना है जी, अमृत वेले की तो छूट दिती नहीं, ना अमृत वेले की छूट दिती है महाराज ने, ना दसवंध की छूट दिती है महाराज ने, ना अमृत की छूट दिती है। ये तीन चीजा सुन लियो, धन गुरु गोबिंद सिंह महाराज ने तिने चीजा की छूट, नो इफ एंड बट, लाजमी तो लाजमी है। अमृत वेला कोई छूट नहीं दिती। ये नहीं कि तेरा मन है उठना उठ जाई, नहीं उठना आलसी वाग सुता रही, कोई नहीं कोई ना, बिल्कुल नहीं। सख्ताई की है महाराज ने, दसवंध मेरा मन है मैं कड़ा, मेरा मन है नहीं कर, मैं मालक ना, तू मालक नहीं है, तू मालक है अपने नब्बे का, जिहड़ा दसवां हिस्सा उहदा मालक गुरु है, आखो सतनाम, उहदा मालक गुरु है। जे दसवें हिस्से चों अपने कोल रखदा है ते गुरु का चोर है तू, आखो सतनाम, ते गुरु दे चोर ना इत्थे बख्शिया जाएगा ना उत्थे बख्शिया जाएगा जी। दसवंध पूरा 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 10.1% हो जाए, 9.9999% भी ना हो जी। दो चीजें, तीजा अमृत, ये कोई लिहाज नहीं किया महाराज, कोई छूट नहीं दिती, कोई छूट छूट तो दिती नहीं ना, दिती नहीं, लाजमी कर दिता है अमृत छकना। साहब कहते एहो मोर आ गया सुनो हे प्यारे, कहते मेरा ऑर्डर है मेरे खालसा, ये मेरा ऑर्डर है तेनू, यो मोर आ गया
ਕੋਈ ਬੇਨਤੀ ਬੂਨਤੀ ਨਹੀਂ ਕੀਤੀ। ਆ ਮੇਰਾ ਪੁੱਤਰ ਖਾਲਸਾ ਜੀ ਛੱਕ ਲਿਓ ਨਾ, ਖਾਲਸਾ ਜੀ ਛੱਕ ਲਓ ਨਾ, ਨਾ ਸਿੱਧਾ ਬੋਲਿਆ ਮੇਰਾ ਹੁਕਮ ਹੈ ਤੈਨੂੰ ਖਾਲਸਾ, ਇਹ ਮੋਰ ਆ ਗਿਆ। ਸੁਣੋ ਪਿਆਰੇ, ਬਿਨਾਂ ਤੇਗ ਕੇ ਸੰਗ ਦਿਓ ਨਾ ਦਿਦਾਰੇ। ਤੇਗ ਕਹਿੰਦੇ ਨੇ ਸ਼ਸਤਰ ਨੂੰ, ਸ਼ਸਤਰ ਕਦੋਂ ਮਿਲਦੇ ਨੇ? ਅੰਮ੍ਰਿਤ ਛੱਕ ਕੇ। ਬਿਨਾਂ ਅੰਮ੍ਰਿਤ ਛੱਕਿਆ ਤੁਸੀਂ ਗਾਤਰਾ ਪਾ ਲੋਗੇ? ਬਿਨਾਂ ਅੰਮ੍ਰਿਤ ਛੱਕਿਆ ਤੁਸੀਂ ਸ਼ਸਤਰ ਰੱਖ ਲੋਗੇ? ਮਤਲਬ ਹੀ ਨਹੀਂ। ਬਿਨਾਂ ਤੇਗ ਕੇ ਸੰਗ, ਕੇਸਾਂ ਤੋਂ ਬਿਨਾਂ, ਜੇ ਤੂੰ ਕੇਸਾਂ ਤੋਂ ਬਿਨਾਂ ਹੈ, ਕਹਿੰਦੇ ਦਿਓ ਨਾ ਦਿਦਾਰੇ, ਨਹੀਂ ਦਿਦਾਰੇ, ਨਹੀਂ ਮੇਰੀ ਖੁਸ਼ੀ ਤੈਨੂੰ, ਕੋਈ ਆਪਸ਼ਨ ਨਹੀਂ ਦਿੱਤੀ ਜੀ, ਕੰਪਲਸਰੀ ਕੀਤਾ ਹੈ, ਕੰਪਲਸਰੀ। ਆ ਬੇਨਤੀ ਜੇ ਕੱਲ ਦੇ ਦੀਵਾਨ ਦੇ ਵਿੱਚ ਵੀ ਦਾਸ ਨੇ ਇਹ ਗੱਲ ਕਹੀ ਸੀ, ਹਰ ਇੱਕ ਦੀ ਆਪਣੀ ਆਪਣੀ ਬੁੱਧੀ ਹੈ ਜੀ। ਸਾਹਿਬ ਵੀ ਕਹਿੰਦੇ ਨੇ ਆਪ ਆਪਣੀ ਬੁੱਧ ਹੈ ਜੇਤੀ, ਬਰਨਤ ਭਿੰਨ ਭਿੰਨ ਤੋਂ ਦਿੱਤੀ। ਆਪਣੀ ਆਪਣੀ ਬੁੱਧੀ ਹੈ, ਆਪਣੀ ਆਪਣੀ ਬੁੱਧੀ ਅਨੁਸਾਰ ਵਿਚਾਰਾਂ ਹੁੰਦੀਆਂ। ਕਈ ਇਸ ਚੀਜ਼ ਤੇ ਖੜੇ ਹੁੰਦੇ ਨੇ ਕਿ ਪਹਿਲੇ ਭਾਈ ਤਿਆਰੀ ਕਰ ਲਓ ਫਿਰ ਅੰਮ੍ਰਿਤ ਛਕਾਓ, ਐਵੇਂ ਰੋਲੋ ਨਾ, ਐਵੇਂ ਰੁੱਲਣ ਨਾ, ਪਹਿਲੇ ਤਿਆਰੀ ਹੋਣੀ ਚਾਹੀਦੀ ਹੈ, ਪਹਿਲੇ ਤਿਆਰ ਹੋਵੇ ਫਿਰ ਉਸ ਤੋਂ ਬਾਅਦ ਅੰਮ੍ਰਿਤ ਛਕੇ। ਦਾਸ ਦਾ ਮੰਨਣਾ ਉਹ ਕਹਿੰਦੇ ਧੱਕਾ ਨਹੀਂ ਕਰਨਾ ਚਾਹੀਦਾ, ਪਰ ਮੈਨੂੰ ਇੱਕ ਗੱਲ ਦੱਸੋ, ਮੈਂ ਫਿਰ ਕਹਿ ਦੇ ਆਪਣੀ ਆਪਣੀ ਬੁੱਧੀ ਹੈ ਜੀ, ਹਰ ਕੋਈ ਆਪਣੀ ਥਾਂ ਤੇ ਠੀਕ ਹੈ, ਜਿਹਨੂੰ ਜਿਹੜਾ ਚੀਜ਼ ਰਾਸ ਆ ਗਈ ਜੀ, ਮੈਨੂੰ ਧੱਕਾ ਰਾਸ ਆਇਆ, ਮੇਰੇ ਪਿਤਾ ਜੀ ਨੇ ਮੇਰੇ ਨਾਲ ਧੱਕਾ ਕੀਤਾ, ਮੈਂ ਨਹੀਂ ਅੰਮ੍ਰਿਤ ਛਕਣਾ ਚਾਹੁੰਦਾ ਸੀ। 1% ਛੱਡੋ, ਮਤਲਬ 0.0001% ਵੀ, ਮਤਲਬ 1% ਦਾ ਕਿੰਨਵਾਂ ਹਿੱਸਾ, ਮੇਰਾ ਮਨ ਨਹੀਂ ਸੀ, ਸਗੋਂ ਮੈਂ ਘਰੋਂ ਭੱਜ ਗਿਆ ਜੀ। ਜਦੋਂ ਪਿਤਾ ਜੀ ਬੱਸ ਲੈ ਕੇ ਜਾਣ ਲੱਗੇ, ਪੂਰੀ ਬੱਸ ਨੂੰ ਪਿਤਾ ਜੀ ਨੇ ਅੰਮ੍ਰਿਤ ਛਕਾਇਆ। ਯਕੀਨ ਜਾਣ, ਮੈਨੂੰ ਕਨਫੈਸ ਕਰਨ ਦੇ ਵਿੱਚ, ਗੁਨਾਹ ਕਨਫੈਸ ਕਰਨ 'ਚ ਮੈਨੂੰ ਕੋਈ ਸਾਧ ਸੰਗਤ ਇਤਰਾਜ਼ ਨਹੀਂ ਹੈ, ਕੀਤਾ ਸੀ ਗੁਨਾਹ, ਪਰ ਮਹਾਰਾਜ ਨੇ ਬਖਸ਼ ਲਿਆ, ਮਹਾਰਾਜ ਆਪਣਾ ਬਣਾਉਣਾ ਚਾਹੁੰਦੇ ਸਨ। ਮੈਂ ਬੱਸ ਤੋਂ ਨਿਕਲ ਗਈ, ਭੱਜ ਗਿਆ ਸਾਧ ਸੰਗਤ, ਮੇਰੇ ਪਿਤਾ ਜੀ ਨੇ ਆ ਇੱਥੋਂ ਗਿੱਚੀ ਤੋਂ ਪਕੜ ਕੇ ਚੁੱਕ ਕੇ ਬੱਸ 'ਚ ਸੁੱਟੇ, ਕਹਿੰਦਾ ਤੂੰ ਤੇਰਾ ਪਿਓ ਵੀ ਛਕੇਗਾ, ਚੱਲ। ਧੱਕੇ ਨਾਲ ਅੰਮ੍ਰਿਤ ਛਕਾਇਆ, ਮੇਰਾ ਮਨ ਨਹੀਂ, ਮਾਸ ਮੈਨੂੰ ਪਸੰਦ ਸੀ, ਅੰਡਾ ਮੈਨੂੰ ਪਸੰਦ ਸੀ, ਹਾਂ ਕਦੇ ਸ਼ਰਾਬ ਬੀਅਰ ਇੱਦਾਂ ਦੀ ਕੋਈ ਗੰਦ ਜੀ ਗੰਦ ਦੀ ਚੀਜ਼ ਸਾਧ ਸੰਗਤ ਵਰਸਲਾਂ ਨੂੰ ਨਹੀਂ ਲੱਗੀ ਕਦੇ, ਮਾਲਕ ਦੀ ਬੜੀ ਕਿਰਪਾ, ਹਾਂ ਮਾਸ ਅੰਡਾ ਬੜਾ। ਮੈਂ ਪਿਤਾ ਜੀ ਨੂੰ ਹੱਥ ਬਣ ਬੇਨਤੀਆਂ ਕਰਦਾ ਰਿਹਾ, ਉਹ ਮੈਂ ਕਿਹਾ ਡੈਡੀ ਨਹੀਂ ਮੈਂ ਛੱਡ ਸਕਦਾ ਮਾਸ, ਨਹੀਂ ਛੱਡ ਸਕਦਾ ਅੰਡਾ। ਔਰ ਯਕੀਨ ਜਾਣਨਾ, ਮੈਂ ਗੁਰੂ ਦੀ ਹਜ਼ੂਰੀ ਕਹਿ ਰਿਹਾ ਜੇ, ਬਾਰ ਬਾਰ ਮੈਂ ਗੱਲਾਂ ਤਾਂ ਦੱਸਦਾ ਪਿਆ, ਜੇ ਗੁਰੂ ਨਾਨਕ ਦੀ ਮਿਹਰ ਮੇਰੇ ਤੇ ਹੋ ਸਕਦੀ ਤੇ ਤੁਹਾਡੇ ਤੇ ਨਹੀਂ ਹੋ ਸਕਦੀ, ਤਾਂ ਬਾਰ ਬਾਰ ਦੱਸ। ਅੰਮ੍ਰਿਤ ਛਕਣ ਤੋਂ ਪਹਿਲਾਂ ਮੈਂ ਕਦੇ ਜਪਜੀ ਸਾਹਿਬ ਦਾ ਪਾਠ ਵੀ ਨਹੀਂ ਕੀਤਾ ਸੀ ਜੀ, ਆਖੋ ਸਤਨਾਮ ਇੱਕ ਵਾਰੀ ਵੀ ਨਹੀਂ ਪਾਠ ਕੀਤਾ, ਇੱਕ ਵਾਰੀ ਵੀ ਆਪਣੇ ਜੀਵਨ 'ਚ ਪਾਠ ਨਹੀਂ। ਮੈਂ ਕਿਹਾ ਨਾ ਮੈਂ ਪਾਠ ਕਰਾਂ, ਨਾ ਮੈਨੂੰ ਕੋਈ ਰਹਿਤ ਬਹਿਤ, ਨਾ ਮੈਂ ਮਾਸ ਛੱਡ ਸਕਦਾ, ਨਾ ਮੈਂ ਉਹ ਡੈਡੀ ਕਿੱਥੇ ਛਕਾਉਣ ਲੱਗੇ ਹੋ ਮੈਨੂੰ, ਕਹਿੰਦੇ ਨਾ ਚੱਲ ਹੁਣ ਧੱਕਾ। ਜਦੋਂ ਛੱਕ ਲਿਆ, ਮੱਥਾ ਟੇਕ ਦਿੱਤਾ, ਮੈਂ ਕਿਹਾ ਪਾਤਸ਼ਾਹ ਜੇ ਹੁਣ ਅੰਮ੍ਰਿਤ ਦਿੱਤਾ ਹੀ ਤੇ ਲਾਜ਼ਮੀ ਤੂੰ ਰੱਖੀ, ਆਖੋ ਸਤਨਾਮ ਲਾਜ਼ਮੀ ਤੂੰ ਰੱਖੀ। ਬਸ ਇੱਕ ਬੇਨਤੀ ਮੈਂ ਤੁਹਾਨੂੰ ਕਰਨਾ ਚਾਹੁੰਦਾ, ਜੇ ਕਿਤੇ ਧੱਕਾ ਹੋ ਗਿਆ ਤੇ ਇੰਨੀ ਜਿੱਦ ਜ਼ਰੂਰ ਰੱਖਿਓ, ਇੰਨੀ ਜਿੱਦ ਰੱਖਿਓ, ਜੋ ਮਰਜ਼ੀ ਹੋ ਜਾਏ, ਮਰਦੇ ਮਰ ਜਾਓ, ਕਦੇ ਗਾਤਰਾ ਨਾ ਲਾਇਓ, ਆਖੋ ਸਤਨਾਮ। ਬਸ ਆਹ ਗੱਲ ਦੇਖਿਓ ਜੀ, ਇਹਦੀ ਇੱਕ ਸ਼ਰਮ ਹੁੰਦੀ ਹੈ, ਗਾਤਰੇ ਦੀ ਇੱਕ ਸ਼ਰਮ ਹੁੰਦੀ ਹੈ, ਜਦੋਂ ਗਾਤਰਾ ਪਾਇਆ ਹੋਇਆ ਮਾੜਾ ਕੰਮ ਕਰਦਾ, ਇੱਕ ਆਪ ਨੂੰ ਸ਼ਰਮ ਆਉਂਦੀ ਹੈ। ਬਸ ਆਹ ਇੱਕ ਜਿੱਦ ਮੇਰੇ ਅੰਦਰ ਸੀ, ਜੋ ਮਰਜ਼ੀ ਹੋ ਜਾਏ ਗਾਤਰਾ ਨਹੀਂ ਲਾਉਣਾ। ਸਾਧ ਸੰਗਤ, ਪਹਿਲੀ ਵਾਰੀ ਜਦੋਂ ਮੈਂ ਜਪਜੀ ਸਾਹਿਬ ਦਾ ਪਾਠ ਕੀਤਾ ਨਾ, ਪੂਰੇ ਦਿਨ ਦੇ ਵਿੱਚ ਮੇਰੇ ਕੋਲ ਪਾਠ ਨਹੀਂ ਹੋ ਸਕਿਆ, ਪੂਰਾ ਦਿਨ ਲੱਗਿਆ ਮੇਰੇ ਕੋਲ ਪਾਠ ਨਹੀਂ ਹੋ ਸਕਿਆ, ਇੱਕ ਦਿਨ 'ਚ ਮੇਰੇ ਕੋਲ ਪਾਠ ਨਹੀਂ ਮੁੱਕਿਆ, ਆਹ ਤਾਂ ਸਥਿਤੀ ਸੀ ਜੀ। ਪਰ ਮੇਰੇ ਬਲ ਦੇ ਵਿੱਚ ਗੁਰੂ ਦਾ ਬਲ ਕੰਮ ਕਰਦਾ ਰਿਹਾ,
ਗੁਰੂ ਨੇ ਮੇਰੀ ਬਾਹ ਪਕੜ ਲਈ। ਭੱਜ ਕਿੱਥੇ ਭੱਜਦਾ, ਭੱਜਣ ਹੀ ਨਹੀਂ ਦਿੱਤਾ। ਧੱਕਾ ਰਾਸ ਆ ਗਿਆ, ਅੱਜ ਵੀ ਮੈਂ ਦੇਣੀਆਂ ਨਹੀਂ ਦੇ ਸਕਦਾ ਆਪਣੇ ਪਿਤਾ ਜੀ ਦੀਆਂ, ਜਿਨ੍ਹਾਂ ਨੇ ਧੱਕੇ ਦੇ ਨਾਲ ਅੰਮ੍ਰਿਤ ਛਕਾਤਾ। ਜੇ ਨਾ ਧੱਕਾ ਕਰਦੇ ਸ਼ਾਇਦ ਗੁਰਸ਼ਰਨ ਸਿੰਘ ਕਿਤੇ ਰੁਲਦਾ ਹੁੰਦਾ। ਆਖੋ ਸਤਨਾਮ, ਰੁਲਦਾ ਹੁੰਦਾ ਗੁਰਸ਼ਰਨ ਸਿੰਘ। ਅੱਜ ਇਹ ਤੁਹਾਡੇ ਚਰਨਾਂ ਦੀ ਖਾਕ ਮੈਂ ਸਤਸੰਗ ਚਰਨਾਂ ਦੀ ਧੂੜੀ ਮਾਣ ਰਿਹਾ ਨਾ ਤੁਹਾਡੀ। ਤੇ ਮੇਰੇ ਪਿਤਾ ਜੀ, ਇੱਕ ਮੇਰੇ ਵੱਡੇ ਪਿਤਾ ਜੀ, ਧੰਨ ਮੇਰੇ ਬਾਜਾਂ ਵਾਲੇ ਮਾਹੀ, ਇੱਕ ਮੇਰੇ ਆ ਦੁਨਿਆਵੀ ਪਿਤਾ। ਇਹ ਦੋਨੋਂ ਪਿਤਾਵਾਂ ਨੇ ਮੈਨੂੰ ਸਤਸੰਗ ਤੁਹਾਡੇ ਚਰਨਾਂ ਦੇ ਵਿੱਚ ਆਣ ਬਿਠਾ ਲਿਆ ਜੀ। ਦੇਖੋ ਆਪਣੀ ਆਪਣੀ ਬੁੱਧੀ ਹੈ, ਆਪਣੇ ਆਪਣੇ ਤਜੁਰਬੇ ਨੇ, ਕਿਸੇ ਨੂੰ ਕਿਹੜੀ ਚੀਜ਼ ਰਾਸ ਆਉਂਦੀ ਹੈ, ਕਿਸੇ ਨੂੰ ਕਿਹੜੀ ਚੀਜ਼ ਰਾਸ ਆਉਂਦੀ। ਕਈ ਕਹਿੰਦੇ ਬਿਲਕੁਲ ਧੱਕਾ ਨਹੀਂ ਕਰਨਾ ਚਾਹੀਦਾ, ਮੈਨੂੰ ਧੱਕਾ ਰਾਸ ਹੈ, ਮੈਂ ਕਹਿੰਦਾ ਧੱਕਾ ਕਰਨਾ ਚਾਹੀਦਾ। ਤੁਹਾਡੇ ਨਾਲ ਜਿੱਦਾਂ ਸਾਧ ਸੰਗਤ ਬੀਤਦੀ ਬੀਤੇ, ਪਰ ਅੰਮ੍ਰਿਤ ਛਕੋ। ਹੌਲੀ ਹੌਲੀ ਨਿਤਨੇਮ ਵੀ ਹੋ ਗਿਆ, 6 ਮਹੀਨੇ ਖਾਲੀ ਮੈਂ ਜਪਜੀ ਸਾਹਿਬ ਦਾ ਪਾਠ ਕਰਦਾ ਰਿਹਾ। ਇੱਕ ਦਿਨ ਕਿਸੇ ਕੀਰਤਨ ਦਰਬਾਰ 'ਚ ਬੈਠਾ ਸੀ, ਰਹਿਣ ਸੁਭਾਈਆਂ ਉਦੋਂ ਬਹੁਤ ਆਉਂਦੀਆਂ ਸਨ, ਤੁਹਾਨੂੰ ਸ਼ਾਇਦ ਯਾਦ ਹੋਵੇ 94 ਦੇ ਕਰੀਬ ਸਾਸਕ, 93-94 ਦੇ 'ਚ ਬਹੁਤ ਰਹਿਣ ਸੁਭਾਈਆਂ ਹੁੰਦੀਆਂ ਸਨ, ਬਹੁਤ ਜ਼ਿਆਦਾ। ਅਤੇ ਦਾਸ ਜਦੋਂ ਰਹਿਣ ਸੁਭਾਈ 'ਚ ਬੈਠਾ ਹੋਇਆ ਨਾ, ਕੀਰਤਨ ਮੈਂ ਸੁਣ ਰਿਹਾ ਸੀ ਸੰਗਤੀ, ਪਤਾ ਨਹੀਂ ਅੰਦਰੋਂ ਹੀ ਮਹਾਰਾਜ ਨੇ ਇੱਕ ਸੱਟ ਮਾਰੀ, ਅੰਦਰੋਂ ਇੱਕ ਮਨ ਨੇ ਕਿਹਾ ਓਏ ਹੁਣ ਇੱਕ ਜਪਜੀ 'ਤੇ ਬੈਠਾ ਰਹੇਗਾ ਕਿ ਅੱਗੇ ਵੀ ਵਧੇਗਾ। ਧੱਕਾ ਦੇ ਕੇ ਫਿਰ ਗੁਰੂ ਵਧਾਉਂਦੇ ਨੇ। ਫਿਰ ਹੌਲੀ ਹੌਲੀ ਚੁਪਈ ਸਾਹਿਬ, ਸ਼ਬਦ ਹਜ਼ਾਰੇ, ਜਾਪ ਸਾਹਿਬ, ਤੋ ਪ੍ਰਸਾਦ ਸਵਈਏ, ਫਿਰ ਅੱਗੇ ਆਨੰਦ ਸਾਹਿਬ, ਤੁਰਦਾ ਰਿਹਾ ਕੰਮ। ਹੌਲੀ ਹੌਲੀ ਸਾਧ ਸੰਗਤ ਗੁਰੂ ਸਾਹਿਬ ਨੇ ਮਿਹਰ ਕਰਤੀ, ਮਿਹਰ ਕਰਤੀ। ਆਹ ਹੱਥ ਬੰਨ ਬੇਨਤੀ, ਜੇ ਇੱਕ ਵਾਰੀ ਆਪਣੇ ਮੋਢਿਆਂ ਤੋਂ ਮਾਣ ਹਟਾ ਕੇ ਗੁਰੂ ਦੇ ਮੋਢਿਆਂ 'ਤੇ ਮਾਣ ਤਾਂ ਰੱਖੋ। ਉਹ ਗੁਰੂ 'ਤੇ ਤਾਂ ਮਾਣ ਕਰੋ, ਨਹੀਂ ਮੇਰੇ ਕੋਲ ਨਹੀਂ ਹੋਣਾ ਜੀ, ਮੇਰੇ ਕੋਲ ਨਹੀਂ ਪੁੱਗਣਾ ਜੀ, ਮੈਂ ਨਹੀਂ ਕਰ ਸਕਾਂਗਾ ਜੀ। ਜਦ ਤੱਕ ਤੂੰ ਮੈਂ ਕਰਦਾ ਪਿਆ ਆਪਣੇ ਮੋਢਿਆਂ 'ਤੇ ਮਾਣ ਕਰਦਾ, ਡੁੱਬੇਗਾ। ਲਾ ਆਪਣੇ ਮੋਢਿਆਂ ਤੋਂ ਮਾਣ ਚੁੱਕ, ਦੇ ਗੁਰੂ ਨੂੰ, ਸੱਚੇ ਪਾਤਸ਼ਾਹ ਮੈਂ ਸਰੈਂਡਰ ਹੋਣ ਲੱਗਾ, ਮੈਨੂੰ ਰੱਖ ਲਈ। ਆਖੋ ਸਤਨਾਮ, ਰੱਖ ਲਈ। ਜਦੋਂ ਦਾਸ ਨੂੰ ਅੰਮ੍ਰਿਤ ਛਕਾਤਾ ਨਾ ਪੰਜਾਂ ਪਿਆਰਿਆਂ ਨੇ, ਮੈਂ ਮੱਥਾ ਰੱਖਤਾ ਮਹਾਰਾਜ ਦੇ ਚਰਨਾਂ 'ਚ, ਮੈਂ ਕਿਹਾ ਮਹਾਰਾਜ ਹੁਣ ਮੇਰੀ ਲਾਜ ਰੱਖ ਲਈ। ਆਹ ਜਿਹੜਾ ਅੰਮ੍ਰਿਤ ਛਕਾਇਆ ਈ, ਇਹ ਅੰਮ੍ਰਿਤ ਦੀ ਤੈਨੂੰ ਲਾਜ ਜੇ, ਪਿੱਠ ਨਾ ਲੱਗਣ ਦੇਣਾ ਹੁਣ ਮੇਰੀ, ਪਿੱਠ ਨਾ ਲੱਗਣ। ਜਿਹੜਾ ਬੰਦਾ ਮਾਸ ਛੱਡ ਨਹੀਂ ਸਕਦਾ ਸੀ, ਕਹਿੰਦਾ ਜੀ ਕਲੀਅਰ ਕਹਿੰਦਾ, ਜਿਹੜਾ ਬੰਦਾ ਅੰਡਾ ਨਹੀਂ ਛੱਡ ਸਕਦਾ ਸੀ, ਬਾਜਾਂ ਵਾਲੇ ਨੇ ਉਹ ਮਿਹਰ ਕੀਤੀ ਸਾਧ ਸੰਗਤ। ਫਿਰ ਉਸ ਦਿਨ ਤੋਂ ਬਾਅਦ ਇਹ ਰਸਨਾ ਛੱਡੋ, ਘਰ ਦੇ ਵਿੱਚ ਹੀ ਮਾਸ ਅੰਡਾ ਨਹੀਂ ਆਇਆ। ਉਸ ਦਿਨ ਤੋਂ ਬਾਅਦ ਇੰਨੀ ਕਿਰਪਾ ਹੋ ਗਈ, ਗੁਰੂ ਦਾ ਬਲ ਵਰਤਦਾ ਹੈ ਨਾ, ਗੁਰੂ ਵਰਤਦੇ ਨੇ ਨਾ। ਹੱਥ ਬੰਨ ਬੇਨਤੀ, ਜੇ ਗੁਰੂ ਵਾਲੇ ਬਣੋ, ਗੁਰੂ ਆਪੇ ਸਾਂਭ ਲੈਣਗੇ ਤੁਹਾਨੂੰ। ਆਖੋ ਸਤਨਾਮ, ਸਾਂਭ ਲੈਣਗੇ। ਕਿਤੇ ਤਾਂ ਗੁਰੂ ਤੇ ਭਰੋਸਾ ਕਰੋ ਜੀ, ਕਿਤੇ ਤਾਂ ਭਰੋਸਾ ਕਰੋ। ਕਰਮਾਂ ਵਾਲਿਓ, ਆਪ ਵੀ ਛਕੋ, ਆਪਣੇ ਬੱਚਿਆਂ ਨੂੰ ਵੀ ਛਕਾਓ, ਬੱਚਿਆਂ ਨੂੰ ਵੀ ਛਕਾਓ। ਮੈਂ ਬੱਚਿਆਂ ਦੇ ਉੱਪਰ ਖਾਸ ਜ਼ੋਰ ਦਿੰਦਾ। ਅਜੇ ਕਈ ਕਹਿੰਦੇ ਨੇ ਨਹੀਂ ਹਾਲੇ ਬੱਚਾ ਹੈ ਜੀ, ਪਤਾ ਨਹੀਂ ਰਹਿਤ ਰੱਖੇਗਾ ਕਿ ਨਹੀਂ, ਕਿਵੇਂ। ਮੈਂ ਕਹਿੰਦਾ ਅੰਮ੍ਰਿਤ ਛਕਾ ਕੇ, ਦੇਖੋ ਆਪਣੀ ਆਪਣੀ ਸੋਚ ਹੈ, ਮੈਂ ਫਿਰ ਕਹਿ ਰਿਹਾ, ਜ਼ਰੂਰੀ ਨਹੀਂ ਕਿ ਮੇਰੀ ਸੋਚ ਬਿਲਕੁਲ ਪਰਫੈਕਟ ਹੋਏਗੀ, ਮੇਰੀ ਸੋਚ ਬਿਲਕੁਲ ਠੀਕ ਹੋਏਗੀ, ਨਾ ਬਿਲਕੁਲ ਨਹੀਂ। ਸਤਸੰਗ, ਕਿਸੇ ਨੂੰ ਮਾਂ ਵਾਦੀ, ਕਿਸੇ ਨੂੰ ਮਾਂ ਸਵਾਦੀ ਹੁੰਦੀ, ਕਿਤੇ ਕਿਤੇ ਆਹ ਚੀਜ਼ ਸਹੀ ਵੀ ਹੋਏਗੀ, ਕਿਤੇ ਕਿਤੇ ਗਲਤ ਵੀ ਹੋਏਗੀ। ਧੱਕਾ ਕਿਤੇ ਮਾੜਾ ਵੀ ਹੋ ਸਕਦਾ ਕਿ ਧੱਕਾ ਕੀਤਾ ਨਹੀਂ ਚੱਲ ਸਕਿਆ, ਫੇਲ ਹੋ ਗਿਆ। ਪਰ ਜੇ ਆਪਾਂ ਇਹ ਕਹੀਏ ਪਹਿਲੇ ਤਿਆਰੀ ਕਰ ਲਈ ਹੈ, ਤਿਆਰੀ ਕਰ, ਉਹ ਤਿਆਰੀ ਤਾਂ ਲੱਕੜਾਂ ਤੱਕ ਜਾਂਦੇ ਜਾਂਦੇ ਤੱਕ ਤਿਆਰੀ ਨਹੀਂ ਹੋਣੀ ਜੀ। ਜੇ ਮੈਂ ਇਹ ਸੋਚਦਾ ਨਾ ਡੈਡੀ ਮੈਂ ਪਹਿਲੇ ਤਿਆਰੀ ਕਰ ਲਾਂ, ਤਿਆਰੀ ਕਰ, ਯਕੀਨ ਜਾਣਿਓ ਮੈਂ ਗੁਰੂ ਦੀ ਹਜ਼ੂਰੀ ਕਹਿ ਰਿਹਾ, ਮੈਂ ਲੱਕੜਾਂ ਤੱਕ ਤਿਆਰੀ ਨਹੀਂ ਕਰ ਸਕਦਾ ਸੀ। ਇਹ ਧੱਕੇ ਨਾਲ ਮਹਾਰਾਜ ਨੇ ਤਿਆਰੀ ਕਰਾ ਦਿੱਤੀ ਜੀ, ਧੱਕੇ ਨਾਲ ਕਰਾ ਦਿੱਤੀ। ਇਹ ਬੇਨਤੀ ਮੈਂ ਤੁਹਾਡੇ ਚਰਨਾਂ 'ਚ ਕਰਨ ਲੱਗਾ, ਬੱਚਿਆਂ ਨੂੰ ਜ਼ਰੂਰ। ਪਤਾ ਨਹੀਂ ਬੱਚਾ ਰੱਖ ਪਾਏਗਾ ਕਿ ਨਹੀਂ ਰੱਖ ਪਾਏ। ਮੈਨੂੰ ਇੱਕ ਗੱਲ ਦੱਸੋ, ਜਦੋਂ ਤੁਸੀਂ ਬੱਚੇ ਨੂੰ ਅੰਮ੍ਰਿਤ ਛਕਾਇਆ, ਹੁਣ ਤੁਸੀਂ ਬੱਚੇ 'ਚ ਭਰਨਾ ਸ਼ੁਰੂ ਕਰ ਦਿਓ,
बच्चे च भरना शुरू कर दो। पुत्र तू अमृतधारी है, तू माड़िया चीजा शराब अंडा नशा ये चीजा नहीं, तू अमृतधारी है, तू गुरु वाला है, उन भरना शुरू कर दो। तू चंगी संगत तू माड़ी संगत च नहीं, उन्होंने हौली हौली भरना शुरू कर। उन्हू यह एहसास होना शुरू हो जाए, एक माण होना शुरू हो जाए, उन्होंने कहो तू नवेकला है। झुंड भेड़ा दे होंदे ने, झुंड भेड़ा दे होंदे ने, शेरा दे झुंड नहीं होंदे, तू शेर है। जे तू कला भी रहेगा बाजा वाले तेरे नाल ने, जे तेरा एक दो ही दोस्त बनेंगे बाजा वाले तेरे नाल ने। ए नहीं कि मेरे नाल कोई बोलता नहीं, ए नहीं तू इदा इनकरेज करो, उन्हू बूस्ट करो, उन्हू इन्ना माण होवे मैं गुरु वाला हाँ, गुरु मेरा यार है, गुरु मेरा रखवाला है, गुरु मेरे अंग संग ने। कर्मा वाले हो दृढ़ता विच लियाओगे बच्चे नू, फिर उदा दी उदी बुद्धि डेवलप होंदी जाएगी, जिवें जिवें वड्डा होंदा जाएगा आ सोच भी पक्की होंदी जाएगी कि मैं गुरु वाला हाँ, कोई नशा नहीं। अज जवानी नशियां च गर्क है, हर मां बाप डरिया होया, मैं सच कह रहा जी, दिल से हाथ रखो, दिल से हाथ रखो, क्या मां बाप है जिहड़ा नहीं डरिया होया? हर मां बाप डरिया होया अपनी धी तो, अपने पुत्र तो, अपने बच्चों तो डरिया होया कितने नशे च ना लग जाए, कित बिगड़ ना जाए, कित डी ट्रैक ना हो जाए। कला कला जो बच्चा साध संगत, एक एक दो दो बच्चे ने खाली, वह भी नशिया च बह गया खत्म, गलत संगत च बह गया खत्म। जे गुरु के किले के नाल बन दे होगे, गुरु प्रोटेक्ट करनगे उन्हों जी, आखो सतनाम। गुरु की जिम्मेवारी है एक कुंडी, मैं बार बार तुहानू सुणांदा वा, शॉर्ट मूवी, शॉर्ट मूवी एक कुंडी है, उहदे च नैट च पा के सर्च करियो यूट्यूब च, कुंडी दिखाया जांदा है। एक नौजवान बच्चा हथकड़ियां लगियां, पैरां च बेड़ियां लगियां हुई, सिर खुल अपना केस खुले हुए और भुंतर गया है नशा छुड़ाऊ केंद्र दे विच। ओ साध संगत उधरों फोन जांदा उहदे पिता जी नूं कि बापू जल्दी दौड़दा, तेरा बच्चा कंट्रोल तो बाहर हो गया। सलाखां सीगियां, सलाखां दे पिछे जाली वाला दरवाजा सी, उहदे अंदर ओ साध संगत बच्चा नौजवान। जदों उहदा बापू सामने आंदा है, ओ पागलां दी हरकतां कर रहा बच्चा, नौजवान नौ चढ़दी जवानी दा बच्चा, पागलां वाली हरकत। जदों बापू नूं देखदा इक्को लफ्ज बोलदा है, बापू कुंडी खोल, बापू कुंडी खोल, बापू कुंडी खोल। फ्लैशबैक जाती है जी, वो मूवी है तीन चार मिनट की बस, फ्लैशबैक जाती है। की होंदा जी, वो जिहड़ा बापू सी वह नौजवान है हो इस वेले, तो जिहड़ा वह नौजवान सी वह बच्चा है छोटा जी। वो बापू शराब पींदा पिया, उहदा बच्चा दौड़दा आया, कहिंदे बापू कल गुरुद्वारे अमृत संचार है, अमृत छकाना है, मैं भी अपना नाम लिखवाता है। ध्यान ना सुने, मैं भी अपना नाम लिखवा। प्यो ने गिलास रखा, रख के चपेड़ मारी, नाम लिखवाता अमृत छकेगा, बह चुप करके आई गई होगी गल। अगला दिन चढ़िया, हुण अज अमृत संचार है, बच्चा दौड़दा आ गया, बाहर उहदा दोस्त आवाजा मार रहा है, आवाज दे के कहिंदे चल चलना नहीं आ, नाम लिखवाया अमृत छकन लई। उहदे प्यो ने जुत्ती चुकी वगा के मारी ओ उहदे दोस्त वल, ओ दोस्त भज गया। पुत्र नूं दो चार लफेड़े मारे, कहिंदे अमृत छकेगा, मारू तेरे मैं मूंह दे उपर, इदां रोकिया प्यो ने, ना रोकियो जी, जे बच्चा कह रहा ना अमृत छकने, छका दे, छका दिओ कर्मा वाले हो, आपे गुरु रखणगे। थप्पड़ मारे दो चार, अमृत छकेगा, पकड़ी बां और सत्संग लै गया कमरे दे अंदर, कमरे दे अंदर सुटिया, बारों मारती कुंडी, आखो सतनाम, बारों मारती कुंडी। हुण जदों इधरों कुंडी मारी, फ्लैशबैक खत्म होया, उधरों बच्चा नौजवान बच्चा की बोल रहा है, बापू कुंडी खोल, बापू कुंडी खोल।
ਬਾਹਰ ਬਾਪੂ ਤਹਾਂ ਮਾਰ ਮਾਰ ਕੇ ਸਿਰ ਪਿੱਟ ਪਿੱਟ ਕੇ ਰੋਈ ਜਾਂਦਾ ਹੈ, ਕਹਿੰਦੇ ਕਾਸ਼ ਉਸ ਦਿਨ ਮੈਂ ਕੁੰਡੀ ਖੋਲ ਦਿੱਤੀ ਹੁੰਦੀ। ਆਖੋ ਸਤਨਾਮ। ਕਾਸ਼ ਮੈਂ ਉਸ ਦਿਨ ਕੁੰਡੀ ਖੋਲਤੀ ਹੁੰਦੀ, ਅੱਜ ਮੇਰਾ ਨੌਜਵਾਨ ਬੱਚਾ ਇਹ ਕੁੰਡੀ ਦੇ ਅੰਦਰ ਨਹੀਂ ਹੁੰਦਾ, ਆਹ ਕੁੰਡੀ ਦੇ ਅੰਦਰ ਨਹੀਂ ਹੁੰਦਾ। ਕਰਮਾ ਵਾਲਿਓ ਮੈਨੂੰ ਬਖਸ਼ ਲੈਣਾ, ਇੱਕ ਮੈਂ ਕੋੜੀ ਗੱਲ ਕਰਨ ਲੱਗਾ। ਇਹ ਤਾਂ ਹੋ ਗਿਆ ਗੁਰੂ ਦੀ ਰੱਖ, ਦੂਜੀ ਗੱਲ ਮੈਨੂੰ ਫਿਰ ਬਖਸ਼ ਲੈਣਾ। ਮੈਂ ਫਿਰ ਕਹਿ ਰਿਹਾ ਜੀ, ਕਈ ਵਾਰੀ ਬੱਚੇ ਦੀ ਉਮਰ ਹੀ ਥੋੜ੍ਹੀ ਹੁੰਦੀ ਹੈ। ਆਖੋ ਸਤਨਾਮ। ਥੋੜ੍ਹੀ ਉਮਰ ਵਿੱਚ ਹੀ ਬੱਚਾ ਚਲਾ ਜਾਂਦਾ, 5 ਸਾਲ 7 ਸਾਲ 10 ਸਾਲ 12 ਸਾਲ 15 ਸਾਲ ਜਾਂਦਾ ਨਹੀਂ, ਜਾਂਦੇ ਨਹੀਂ ਬੱਚੇ। ਹੁਣ ਜੇ ਨਿਗੁਰਾ ਚਲਾ ਗਿਆ, ਕਲੰਕ ਉਹਦੇ ਮੱਥੇ 'ਤੇ ਵੀ, ਕਲੰਕ ਤੁਹਾਡੇ ਮੱਥੇ 'ਤੇ ਵੀ। ਬਾਰਗਾਹ ਦੇ ਵਿੱਚ ਦਰਗਹਿ ਮਿਲੇ ਸਜਾਏ, ਮਹਾਰਾਜ ਨੇ ਕਿਹਾ ਅੰਮ੍ਰਿਤ ਛਕਿਆ ਹੋਇਆ, ਘੱਟੋ ਘੱਟ ਗੁਰੂ ਦੀ ਮੋਹਰ ਤਾਂ ਮੱਥੇ 'ਤੇ ਲੱਗੀ ਹੋਈ ਹੈ, ਗੁਰੂ ਦੀ ਮੋਹਰ ਤਾਂ ਮੱਥੇ 'ਤੇ ਲੱਗੀ ਹੋਈ ਹੈ। ਕਰਮਾ ਵਾਲਿਓ ਇਸ ਲਈ ਤੁਹਾਡੇ ਚਰਨਾਂ 'ਚ ਬੇਨਤੀ ਹੈ, ਪਿਤਾ ਦਸ਼ਮੇਸ਼ ਦੀਆਂ ਖੁਸ਼ੀਆਂ ਜੇ ਲੈਣੀਆਂ, ਪਿਤਾ ਦਸ਼ਮੇਸ਼ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ ਨਿਸੰਗ ਤੇ, ਖੰਡੇ ਵਾਲਾ ਅੰਮ੍ਰਿਤ ਪੀ। ਪਿਤਾ ਦਸ਼ਮੇਸ਼ ਦੀਆਂ ਪਿਤਾ ਦਸ਼ਮੇਸ਼ ਦੀਆਂ ਖੰਡੇ ਵਾਲਾ ਅੰਮ੍ਰਿਤ ਪੀ ਨਿਸੰਗ ਤੇ। ਇਹ ਜਿਹੜੇ ਕੱਲ ਮਹਾਰਾਜ ਨੇ ਪ੍ਰੇਰਨਾ ਦਵਾਈ ਸੀ ਜੀ, ਆਪਾਂ ਨਾਮ ਅਖੀਰ 'ਚ ਬੋਲਾਂਗੇ, ਪਰ ਇੱਕ ਭਰਵਾਂ ਜਕਾਰਾ ਸਾਧ ਸੰਗਤ ਗੁਰੂ ਸਾਹਿਬ ਦੇ ਪਿਆਰ 'ਚ ਮੈਨੂੰ ਬਖਸ਼ ਦੇਣਾ ਜੀ। ਕੱਲ ਜਿਹੜੀ ਪ੍ਰੇਰਨਾ ਗੁਰੂ ਸਾਹਿਬ ਨੇ ਕਰਾਈ ਸੀ ਤੇ ਆਪ ਇੱਥੋਂ ਪ੍ਰੇਰਨਾ ਕਰਦੇ ਨੇ, ਆ ਕੌਣ ਪ੍ਰੇਰਨਾ ਕਰਦਾ ਪਿਆ, ਸਾਹਿਬ ਹੀ ਕਰਾ ਰਹੇ ਨੇ, ਆਪ ਪ੍ਰੇਰਨਾ ਕਰਦੇ ਨੇ, ਆਪ ਨਿਗੁਰਿਆਂ ਦੇ ਹਿਰਦਿਆਂ 'ਚ ਬਹਿੰਦੇ ਨੇ, ਆਪ ਹਾਮੀਆਂ ਦਵਾਉਂਦੇ ਨੇ। ਤੇ ਆਹ ਜਿਹੜੀ ਹਾਮੀ ਆਈ ਹੈ ਸਾਧ ਸੰਗਤ ਗੁਰੂ ਸਾਹਿਬ ਨੇ ਕਿਰਪਾ ਕੀਤੀ, 125 ਸ਼ਰੀਰਾਂ ਦੇ ਨਾਮ ਆਏ ਨੇ। ਆਖੋ ਸਤਨਾਮ। ਪਿਤਾ ਦਸ਼ਮੇਸ਼ ਦੀਆਂ ਖੁਸ਼ੀਆਂ ਜੇ ਲੈਣੀਆਂ, ਪਿਤਾ ਦਸ਼ਮੇਸ਼ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ ਨਿਸੰਗ ਤੇ, ਖੰਡੇ ਵਾਲਾ ਅੰਮ੍ਰਿਤ ਪੀ। ਬੋਲ। ਪਿਤਾ ਦਸ਼ਮੇਸ਼ ਦੀਆਂ ਖੁਸ਼ੀਆਂ ਲੈਣੀਆਂ, ਦਸ਼ਮੇਸ਼ ਦੀਆਂ ਖੰਡੇ ਵਾਲਾ ਅੰਮ੍ਰਿਤ ਪੀ ਨਿਸੰਗ ਤੇ, ਖੰਡੇ ਵਾਲਾ ਅੰਮ੍ਰਿਤ ਪੀ। ਹੁਣ ਮੇਰੀ ਬੇਨਤੀ ਜੀ, ਤਕਰੀਬਨ ਅੱਜ ਚੌਥਾ ਦਿਨ ਹੈ, ਪਹਿਲਾ ਦਿਨ, ਦੂਜਾ, 8, 9, 10 ਅਤੇ ਅੱਜ 11ਵਾਂ, 3 ਦਿਨ ਸੰਗਤ ਵਿੱਚੋਂ ਬਹੁਤ ਸਰੀਰਾਂ ਨੇ ਨਾਮ ਲਿਖਵਾਏ, ਔਰ ਮੈਨੂੰ ਉਮੀਦ ਹੈ ਕਿ ਹੁਣ ਸ਼ਾਇਦ ਹੀ ਤੁਹਾਡੇ ਵਿੱਚੋਂ ਕੋਈ ਨਿਗੁਰਾ ਬੈਠਾ ਹੋਏਗਾ, ਮਤਲਬ ਹੋਣਗੇ ਥੋੜ੍ਹੇ ਬਹੁਤ। ਅਤੇ ਪਹਿਲੇ ਤਾਂ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਨ ਲੱਗਾ, ਜਿਹੜੇ ਨਿਗੁਰੇ ਬੈਠੇ ਨੇ, ਇੰਨਾ ਆਪ ਜੀ ਨੇ ਅੱਜ ਬਾਣੀ ਵਿੱਚ ਸੁਣਿਆ, ਗੁਰੂ ਦੀ ਮੱਤ ਸੁਣੀ ਹੈ ਸਾਧ ਸੰਗਤ, ਹੁਣ ਆਪੇ ਹੀ ਖੜ੍ਹੇ ਹੋ ਜਾਇਓ ਚੁੱਪ ਕਰਕੇ, ਬਹੁਤਾ ਜ਼ੋਰ ਨਾ ਲਵਾਇਓ, ਅੱਜ ਬਹੁਤ ਜ਼ੋਰ ਲੱਗ ਗਿਆ ਮੇਰਾ, ਹਾਂਜੀ। ਅਤੇ ਦੂਜੀ ਬੇਨਤੀ, ਜਿਹੜੇ ਲਾਈਵ ਦੇ ਵਿੱਚ ਬੈਠੇ ਹੋ, ਬਈ ਤੁਹਾਡੇ ਚਰਨਾਂ 'ਚ ਬੇਨਤੀ ਹੈ, ਇੱਥੇ ਤਾਂ ਹੁਣ ਜਿਹੜਾ ਝਾੜ ਨਿਕਲਣਾ ਸੀ ਬਹੁਤਾ ਨਿਕਲ ਹੀ ਗਿਆ, ਗੁਰੂ ਦੀ ਕਿਰਪਾ, ਹੁਣ ਥੋੜ੍ਹੇ ਬਹੁਤ ਹੀ ਰਹਿ ਗਏ ਨੇ, ਮਾੜੇ ਮੋਟੇ ਰਹਿ ਗਏ ਹੋਣੇ। ਹੁਣ ਜਿਹੜੀ ਲਾਈਵ ਦੀ ਸੰਗਤ ਹੈ, ਤੁਸੀਂ ਕਿੰਨਾ ਪਿਆਰ ਦਿੱਤਾ ਕੱਲ, 125 ਸਰੀਰ ਨਾਮ, ਅੱਜ ਜਿੰਨੇ ਸਰੀਰ ਹੁਣ ਬਾਕੀ, ਗੁਰੂ ਦੀ ਕਿਰਪਾ ਕਰਿਓ ਜੀ, ਕਿਰਪਾ ਫੋਨ ਚੁੱਕੋ, ਮੋਬਾਈਲ ਚੁੱਕੋ, ਜਿਹੜਾ ਨੀਚੇ ਨੰਬਰ ਆ ਰਿਹਾ ਨਾ ਅੰਮ੍ਰਿਤ ਸੰਚਾਰ ਲਈ ਮੈਸੇਜ ਭੇਜੋ, ਆ ਲਿਖਿਆ ਹੋਇਆ ਪੱਟੀ ਆ ਰਹੀ ਹੈ, 2 ਨੰਬਰ ਨੇ ਆਪ ਜੀ, ਉਹਦੇ ਵਿੱਚ ਆਪਣਾ ਨਾਮ, ਸਿਟੀ ਨੇਮ, ਸ਼ਹਿਰ ਦਾ ਨਾਮ, ਉਮਰ, ਏਜ ਆਪਣੀ, ਔਰ ਮੋਬਾਈਲ ਨੰਬਰ, ਇਹ 4 ਚੀਜ਼ਾਂ ਲਿਖ ਕੇ ਭੇਜੋ ਜੀ, ਸਾਰੇ ਕਿਰਪਾ ਕਰਦੇ ਬੋਲਿਓ ਜੀ। ਆਓ ਪਹਿਲੇ ਇੱਕ ਵਾਰੀ ਪ੍ਰੇਰਨਾ ਦੇ ਕੇ ਨਾਲ ਹੀ ਸਿਮਰਨ ਸ਼ੁਰੂ ਕਰਾਂਗੇ, ਸਾਰੇ ਕਿਰਪਾ ਕਰਿਓ। ਇੱਕ ਘੁੱਟ ਪੀ ਕੇ ਭਾਗ ਜਾਗ ਜਾਂਦੇ, ਇੱਕ ਘੁੱਟ ਪੀ ਕੇ ਭਾਗ ਜਾਗ ਜਾਂਦੇ, ਪਤਾ ਨਹੀਂ ਉਹ ਇਹਦੇ ਵਿੱਚ ਕੀ ਨਿਸੰਗ ਤੇ, ਖੰਡੇ ਵਾਲਾ ਅੰਮ੍ਰਿਤ ਪੀ। ਬੋਲੋ। ਇੱਕ ਘੁੱਟ ਪੀ ਕੇ ਭਾਗ ਜਾਗ ਜਾਂਦੇ, ਆਹ ਇੱਕ ਘੁੱਟ ਪੀ ਕੇ ਭਾਗ ਜਾਗ ਜਾਂਦੇ, ਪਤਾ ਨਹੀਂ ਉਹ ਇਹਦੇ ਵਿੱਚ ਕੀ ਸੰਗਤ ਤੇ, ਖੰਡੇ ਵਾਲਾ ਮੇਰੇ ਤੇ। ਵਾਹ।
Waheguru, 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 Shabash, chalo ji. Aao hun maidan ch. Guru, chakna mar, ha shabash. Bole sonha. Kya baat hai ji? Shabash, shabash. Lao ji gaara ji. Bole sonha. शाबाश हुन नाम लिखना शुरू कर दो नालो ना गुरु वाह छकना मा भाई शाबाश बोले सोनहा श्री अकाल वाह वाह गुरु वाह गुरु वाह गुरु वाह गुरु वाह बेटे छकना सामने छकना है छकना आ बोले सोनहा श्री अकाल वाह वाह गुरु वाह गुरु Waheguru, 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 जिन्हां दे नाम लिखे गए बैठी जाओ जी Waheguru, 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 चलो जी चलो मोबाइल चको अज बाजां वाले दी बख्शिश मिल रही है चलो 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 ले लो बख्शिश ਬਾਜਾਂ ਵਾਲੇ ਕਹਿੰਦੇ ਅੱਜ ਮੈਂ ਕਿਰਪਾ ਦੇਣੀ ਤੈਨੂੰ ਮੋਬਾਈਲ ਚੱਕੋ ਨਾਮ ਸ਼ਹਿਰ ਦਾ ਨਾਮ ਉਮਰ ਮੋਬਾਈਲ ਨੰਬਰ ਮੈਸੇਜ ਕਰ ਦਿਓ ਔਰ ਕਹਿ ਦਿਓ ਬਾਜਾਂ ਵਾਲਿਆ ਮੈਂ ਤੇਰਾ ਕਹਿ ਦਿਓ ਆ ਵਿਸਾਖੀ ਵਾਲੇ ਦਿਨ ਛਕਣਾ ਜੀ ਤੁਸੀਂ ਸ਼ਾਬਾਸ਼ ਬੋਲੇ ਸੋਨਹਾ ਇਧਰ ਮਾਰੋ ਲਵਲੀ ਜੀ ਇਧਰ ਖੱਬੇ ਪਾਸ ਖੁਦ ਆ ਬੀਬੀ ਜੀ ਖੜੇ ਹੋਏ ਨੇ ਸ਼ਾਬਾਸ਼ ਗੁਰੂ ਵਾਹਿਗੁਰੂ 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 ਇਧਰ ਨਾਮ ਲਿਖ ਲਓ ਲਿਖ ਨਾਲੇ ਬਿਠਾ ਦਿਓ ਗੁਰੂ ਵਾਹਿਗੁਰੂ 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 ਸ਼ਾਬਾਸ਼ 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 ਇਹ ਬਖਸ਼ਿਸ਼ ਮਿਲ ਰਹੀ ਹੈ ਦੇਖ ਲਓ ਅੱਜ ਦਾ ਦਿਨ ਹੈ ਤੇ ਕੱਲ ਦਾ ਦਿਨ ਬਸ ਜੇ ਲੰਘ ਗਿਆ ਇਹ ਦਿਹਾੜਾ ਰਹਿ ਜਾਾਂਗੇ ਗੁਰੂ ਖਬਰੇ ਗੁਰੂ ਦੀ ਦਿਆਲਤਾ ਬੈਠੋ ਬੱਚਾ ਬਹਿ ਜਾਓ ਵਾਹਿਗੁਰੂ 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 ਪਿਤਾ ਦਸ਼ਮੇਸ਼ ਦੀਆਂ ਖੁਸ਼ੀਆਂ ਜੇ ਲੈਣੀਆਂ ਪਿਤਾ ਦਸ਼ਮੇਸ਼ ਦੀਆਂ ਖੁਸ਼ੀਆਂ ਜੇ ਲੈਣੀ ਖੰਡੇ ਵਾਲਾ ਅੰਮ੍ਰਿਤ ਪੀ ਨਿਸੰਗ ਤੇ ਖੰਡੇ ਵਾਲਾ ਅੰਮ੍ਰਿਤ ਪੀ ਪਿਤਾ ਖੰਡੇ ਵਾਲਾ ਅੰਮ੍ਰਿਤ ਪੀ ਨਿਸੰਗ ਤੇ ਖੰਡੇ ਵਾਲਾ ਅੰਮ੍ਰਿਤ ਪੀ ਇੱਕ ਘੁੱਟ ਪੀ ਕੇ ਭਾਗ ਜਾਗ ਜਾਂਦੇ ਇੱਕ ਘੁੱਟ ਪੀ ਕੇ ਭਾਗ ਜਾਗ ਜਾਂਦੇ ਪਤਾ ਨਹੀਂ ਉਹ ਇਹਦੇ ਵਿੱਚ ਕੀ ਨਿਸੰਗ ਤੇ ਖੰਡੇ ਵਾਲਾ ਅੰਮ੍ਰਿਤ ਪੀ ਬੋਲੋ ਇੱਕ ਘੁੱਟ ਪੀ ਕੇ ਭਾਗ ਜਾਗ ਜਾਂਦੇ ਇੱਕ ਘੁੱਟ ਪੀ ਕੇ ਭਾਗ ਜਾਗ ਜਾਂਦੇ ਪਤਾ ਨਹੀਂ ਉਹ ਇਹਦੇ ਵਿੱਚ ਕੀ ਨਿਸੰਗ ਤੇ ਖੰਡੇ ਵਾਲਾ ਅੰਮ੍ਰਿਤ ਪੀ ਵਾਹ ਵਾਹਿਗੁਰੂ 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 ਚਲੋ ਚਲੋ ਸ਼ਾਬਾਸ਼ ਕੀ ਮੈਂ ਇਹ ਸਮਝਾਂ ਕਿ ਸਾਰੇ ਹੁਣ ਅੰਮ੍ਰਿਤਧਾਰੀ ਨੇ ਨਾ ਹੈਗੇ ਆ ਤੁਹਾਡੇ ਵਿੱਚ ਮਨ ਡਾਵਾਂ ਡੋਲ ਹੈ ਖੜੇ ਹੋਵਾਂ ਨਾ ਹੋਵਾਂ ਖੜੇ ਹੋਵਾਂ ਨਾ ਹੋਵਾਂ ਓਯੋ ਓਯੋ ਨਿਹ ਬਿਲਮ ਧਰਮੰ ਸ਼ਾਬਾਸ਼ ਸ਼ਾਬਾਸ਼ ਬੋਲੇ ਸੋਨਿਹਾ ਤੁਸੀਂ ਛਕਣਾ ਸ਼ਾਬਾਸ਼ ਬੋਲੇ ਸੋਨਿਹਾ ਤੁਸੀਂ ਬੇਟਾ ਛਕਣਾ ਸ਼ਾਬਾਸ਼ ਵਾਹ ਵਾਹ ਤੁਸੀਂ ਛਕਣਾ ਭੈਣ ਜੀ ਵਾਹ ਵਾਹ ਸ਼ਾਬਾਸ਼ ਬੋਲੇ ਸੋਨਿਹਾ ਵਾਹਿਗੁਰੂ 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 ਆ ਕਿਰਪਾ ਹੋ ਰਹੀ ਹੈ ਕਿਰਪਾ
ਰਾਗ ਚ ਆ ਗਈ ਹੈ। ਸ਼ਾਬਾਸ਼ ਅੱਜ ਭੈਣੇ ਕਿਰਪਾ ਲੈ ਲਈ ਹੈ ਤੂੰ। ਸ਼ਾਬਾਸ਼ ਵਾਹਿਗੁਰੂ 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 ਵਾਹ। ਚਲੋ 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 ਕਿਰਪਾ ਵਾਲਿਓ, ਅੱਜ ਸਤਿਗੁਰੂ ਆਵਾਜ਼ਾਂ ਮਾਰ ਰਹੇ ਨੇ। ਸਤਿਗੁਰ ਜੀ ਆਪਣਾ ਬਣਾਉਣਾ ਚਾਹੁੰਦੇ ਤੁਹਾਨੂੰ, ਗੁਰੂ ਦੇ ਨਹੀਂ ਬਣੋਗੇ, ਆਪੇ ਗੁਰੂ ਰੱਖਣਗੇ ਤੁਹਾਨੂੰ। ਛਕਣਾ ਸ਼ਾਬਾਸ਼ ਬੋਲੇ ਬਾਈ। ਇੱਥੇ ਤਾਂ ਕਿਰਪਾ ਹੋ ਰਹੀ ਹੈ, ਹੁਣ ਲਾਈਵ ਦੀ ਸੰਗਤਾਂ ਦੇ ਚਰਨਾਂ 'ਚ ਬੇਨਤੀ ਜੇ, ਹੱਥ ਬੰਨ ਬੇਨਤੀ ਜੇ, ਚੱਕੋ ਫੋਨ। ਆਹਾ ਛਕਣਾ ਬੇਟਾ, ਤੁਸੀਂ ਵੀ ਛਕਣਾ ਪੁੱਤਰ, ਅਮਰ ਛਕਣਾ। ਸ਼ਾਬਾਸ਼ ਬੋਲੇ ਸੋਨਹਾ। ਦੋਨੋਂ ਬੱਚਿਆਂ ਦਾ ਲਓ ਜੀ, ਗੁਰੂ ਵਾਹਿਗੁਰੂ। ਇੱਕ ਘੁੱਟ ਪੀ ਕੇ ਭਾਗ ਜਾਗ ਜਾਂਦੇ, ਇੱਕ ਘੁੱਟ ਪੀ ਕੇ ਭਾਗ ਜਾਗ ਜਾਂਦੇ, ਪਤਾ ਨਹੀਂ ਉਹ ਇਹਦੇ ਵਿੱਚ ਕੀ ਨਿਸੰਗ ਤੇ ਖੰਡੇ ਵਾਲਾ ਅੰਮ੍ਰਿਤ ਵੇ। ਇੱਕ ਘੁੱਟ ਪੀ ਕੇ ਭਾਗ ਜਾਗ ਜਾਂਦੇ, ਇੱਕ ਘੁੱਟ ਭਾਗ ਜਾਗ ਜਾਂਦੇ, ਪਤਾ ਨਹੀਂ ਉਹ ਇਹਦੇ ਵਿੱਚ ਕੀ ਨਿਸੰਗ ਤੇ ਖੰਡੇ ਵਾਲਾ ਅੰਮ੍ਰਿਤ ਵੇ। ਚਲੋ ਕਰਮਾ ਵਾਲਿਓ, ਚੱਕੋ ਫੋਨ। ਮੇਰੀ ਬੇਨਤੀ ਹੈ, ਹੁਣ ਢਿੱਲੇ ਨਾ ਪੈਣਾ। ਨੇ ਬਿਲੰਬ ਧਰਮੰ, ਧਰਮ ਦਾ ਕੰਮ ਕਰਨ ਵੇਲੇ ਬਿਲੰਬ ਨਾ ਪਾਇਓ, ਲੇਟ ਨਾ ਕਰਿਓ। ਸ਼ਾਬਾਸ਼ ਜਿਹੜੀ ਸੰਗਤ ਲਾਈਵ 'ਚ, ਮੈਂ ਤੁਹਾਨੂੰ ਮੁਖਾਤਬ ਹੋ ਰਿਹਾ, ਕਰੋ ਕਿਰਪਾ। ਸ਼ਾਬਾਸ਼ ਮੋਬਾਈਲ ਚੱਕੋ, ਨਾਮ ਉਮਰ ਸ਼ਹਿਰ ਨੰਬਰ ਮੋਬਾਈਲ ਨੰਬਰ ਲਿਖ ਲਓ, ਪਰ ਕਹਿ ਦਿਓ ਸਤਿਗੁਰੂ ਮੈਂ ਤੇਰਾ। ਕਹਿ ਦਿਓ ਮੈਂ ਤੇਰਾ। ਹੁਣ ਨਾ ਬਣਾਂਗੇ ਤਾਂ ਕਦੋਂ ਬਣਾਂਗੇ? ਮੱਥੇ ਦਾਗੇ ਜਾਓ ਬਾਜਾਂ ਵਾਲੇ ਦੇ ਨਾਮ ਦੇ, ਦਾਗੇ ਜਾਓ। ਸਿਮਰੋ ਵਾਹਿਗੁਰੂ। ਪਿਤਾ ਬਾਜਾਂ ਵਾਲੇ ਦੀਆਂ ਖੁਸ਼ੀਆਂ ਜੇ ਲੈਣੀਆਂ, ਪਿਤਾ ਬਾਜਾਂ ਵਾਲੇ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ ਨਿਸੰਗ ਤੇ ਖੰਡੇ ਵਾਲਾ ਅੰਮ੍ਰਿਤ ਪੀ। ਪਿਤਾ ਖੁਸ਼ੀਆਂ ਜੇ ਲੈਣੀਆਂ, ਪਿਤਾ ਬਾਜਾਂ ਵਾਲੇ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ ਨਿਸੰਗ ਤੇ ਖੰਡੇ ਵਾਲਾ ਅੰਮ੍ਰਿਤ ਪੀ। ਇੱਕ ਘੁੱਟ ਪੀ ਕੇ ਭਾਗ ਜਾਗ ਜਾਂਦੇ, ਇੱਕ ਘੁੱਟ ਪੀ ਕੇ ਭਾਗ ਜਾਗ ਜਾਂਦੇ, ਪਤਾ ਨਹੀਂ ਉਹ ਇਹਦੇ ਵਿੱਚ ਕੀ ਨਿਸੰਗ ਤੇ ਖੰਡੇ ਵਾਲਾ ਅੰਮ੍ਰਿਤ ਪੀ। ਬੋਲੋ ਇੱਕ ਘੁੱਟ ਪੀ ਕੇ ਭਾਗ ਜਾਗ ਜਾਂਦੇ, ਇੱਕ ਘੁੱਟ ਪੀ ਕੇ ਭਾਗ ਜਾਗ ਜਾਂਦੇ, ਪਤਾ ਨਹੀਂ ਇਹਦੇ ਵਿੱਚ ਕੀ ਨਿਸੰਗ ਤੇ ਖੰਡੇ ਵਾਲਾ ਅੰਮ੍ਰਿਤ ਪੀ। ਬਾਈ ਹੁਣ ਸਮਾਪਤੀ ਜੇ, ਹੁਣ ਜਿਹੜਾ ਰਹਿ ਗਿਆ। ਚਲੋ ਆਵਾਸ਼ ਚਲੋ ਮੇਰੇ ਵੀਰੋ, ਮੇਰੀਆਂ ਭੈਣਾਂ, ਉਠੋ ਚਲੋ। ਸ਼ਾਬਾਸ਼ ਮੋਬਾਈਲ ਚੱਕੋ, ਮੈਸੇਜ ਕਰ ਦਿਓ, ਕਹਿ ਦਿਓ ਬਾਜਾਂ ਵਾਲਿਆ ਮੈਂ ਤੇਰਾ, ਬਾਜਾਂ ਵਾਲਿਆ ਮੈਂ ਤੇਰਾ, ਸੱਚ ਦੇ ਅੱਗੋਂ ਆ ਜਾਏਗੀ ਮੈਂ ਵੀ ਤੇਰਾ।
ਬਾਜਾਂ ਵਾਲੇ ਕਹਿਣਗੇ ਮੈਂ ਵੀ ਤੇਰਾ ਸਿਮਰੋ ਸਿਮਰੋ ਧੰਨ ਗੁਰ ਕਲਗੀਆਂ ਵਾਲੇ ਧੰਨ ਗੁਰ ਬਾਜਾਂ ਵਾਲੇ ਬੋਲੋ ਧੰਨ ਗੁਰ ਕਲਗੀਆਂ ਧੰਨ ਗੁਰ ਕਲਗੀਆਂ ਵਾਲੇ ਧੰਨ ਗੁਰ ਬਾਜਾਂ ਵਾਲੇ ਬੜੇ ਧਿਆਨ ਦੇ ਨਾਲ ਸੁਣਿਓ ਜੀ ਇੱਕ ਦੋ ਬੇਨਤੀਆਂ ਬਹੁਤ ਖਾਸ ਬੇਨਤੀਆਂ ਫਿਰ ਨਾਮ ਆਪਾਂ ਹੁਣ ਦੋ ਕੁ ਮਿੰਟ ਦੇ ਸ਼ੁਰੂ ਕਰਾਂਗੇ ਇੱਕ ਸਤਸੰਗਤ ਅੱਜ ਗੁਰੂ ਦੀ ਕਿਰਪਾ 11 ਤਰੀਕ ਹੋ ਗਈ ਕੱਲ੍ਹ 12 ਪਰਸੋਂ 13 ਵਿਸਾਖੀ ਵਾਲਾ ਦਿਨ ਵਿਸਾਖੀ ਵਾਲੇ ਦਿਨ ਇੱਕ ਡਰੈਸ ਕੋਡ ਹੁੰਦਾ ਹੈ ਜੀ ਸਾਡਾ ਉਹ ਤੁਹਾਨੂੰ ਫਿਰ ਕਾਰਨ ਮੈਂ ਕਿਉਂਕਿ ਬੜਾ ਪਸੰਦੀਦਾ ਰੰਗ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਕਿਹੜਾ ਜੀ ਕੇਸਰੀ ਆਖੋ ਸਤਨਾਮ ਉਹ ਨੰਦ ਲਾਲ ਜੀ ਦੀ ਮੈਂ ਆਪ ਜੀ ਨੂੰ ਸਤਨਾ ਸੁਣਾਵਾਂਗਾ ਪਰਸੋਂ ਸਾਰਿਆਂ ਨੇ ਕੇਸਰੀ ਪੱਗ ਔਰ ਸਤਸੰਗਤ ਚਿੱਟੇ ਕੁੜਤੇ ਪਜਾਮੇ ਉੱਪਰ ਗਾਤਰਾ ਬੀਬੀਆਂ ਨੇ ਕੇਸਰੀ ਚੁੰਨੀ ਦੁਪੱਟੇ ਇੱਥੋਂ ਤੁਹਾਨੂੰ ਦਿੱਤੇ ਜਾਣਗੇ ਗੁਰੂ ਦੀ ਕਿਰਪਾ ਹਰ ਸਾਲ ਦਿੰਦੇ ਹਾਂ ਫਿਰ ਬਾਅਦ 'ਚ ਸਤਸੰਗ ਲੈ ਕੇ ਠੱਪ ਕੇ ਰੱਖ ਦਿੰਦੇ ਹਾਂ ਗੁਰੂ ਦੀ ਕਿਰਪਾ ਦੇ ਨਾਲ ਇੱਥੇ ਹੀ ਤੁਹਾਨੂੰ ਮਿਲਣਗੇ ਕੇਸਰੀ ਚੁੰਨੀਆਂ ਔਰ ਚਿੱਟੇ ਸੂਟ ਉੱਪਰ ਗਾਤਰੇ ਜਿਹੜੇ ਸਹਿਜਧਾਰੀ ਮੇਰੇ ਵੀਰ ਨੇ ਕੇਸਰੀ ਉਸ ਦਿਨ ਆਪ ਜੀ ਨੂੰ ਪਟਕੇ ਦਿੱਤੇ ਜਾਣਗੇ ਔਰ ਚਿੱਟੇ ਕੁੜਤੇ ਪਜਾਮੇ ਆਪ ਜੀ ਨੇ ਪਾ ਕੇ ਆਉਣੇ ਸਾਰਾ ਕੇਸਰੀ ਕੇਸਰੀ ਹੋਵੇ ਜਿਹੜੇ ਘਰਾਂ 'ਚ ਬੈਠੇ ਹੋ ਤੁਸੀਂ ਵੀ ਘਰ ਦੇ ਵਿੱਚ ਚਿੱਟੇ ਕੁੜਤੇ ਪਜਾਮੇ ਅਤੇ ਕੇਸਰੀਆਂ ਪੱਗਾਂ ਅਤੇ ਬੀਬੀਆਂ ਨੇ ਚਿੱਟੇ ਸੂਟ ਪਾਉਣੇ ਹੈ ਔਰ ਕੇਸਰੀ ਦੁਪੱਟੇ ਠੀਕ ਹੈ ਜੀ ਔਰ ਉਸ ਦਿਨ ਪਰਸੋਂ ਸਾਰਿਆਂ ਨੇ ਸਤਸੰਗ ਦਾ ਆਪਣੀ ਫੋਟੋ ਕਲਿੱਕ ਕਰਨੀ ਕੁਲਾਸ ਬਣਦਾ ਹਰ ਸਾਲ ਵਿਸਾਖੀ ਕੁਲਾਸ ਬਣਦਾ ਜੀ ਜਿਵੇਂ ਇੱਕ ਐਲਬਮ ਆਉਂਦੀ ਹੈ ਨਾ ਜੀ ਐਲਬਮ ਬਣਦੀ ਹੈ ਅਤੇ ਹੁਣ ਤਾਂ ਚਲੋ ਪਰਿਵਾਰ ਵੱਡਾ ਹੋ ਗਿਆ ਗੁਰੂ ਦੀ ਕਿਰਪਾ ਅਤੇ ਪਿਛਲੀ ਵਾਰੀ ਮੇਰਾ ਖਿਆਲ 22-23 ਮਿੰਟ ਦੀ ਵੀਡੀਓ ਬਣੀ ਸੀ ਕੁਲਾਸ ਫਿਰ ਹਰ ਬੰਦਾ ਲੱਭਦਾ ਮੇਰੀ ਫੋਟੋ ਕਿੱਥੇ ਹੈ ਸਾਰੇ ਦੇਖਦੇ ਨੇ ਬੜਾ ਆਨੰਦ ਬਣਦਾ ਸਤਸੰਗ ਜਦ ਤੁਸੀਂ ਫੋਟੋ ਖਿੱਚ ਲਓਗੇ ਅਤੇ ਆਪਣਾ ਵਟਸਐਪ ਦੇ ਵਿੱਚ ਆਪਾਂ ਲਿੰਕ ਭੇਜਾਂਗੇ ਜੀ ਉਹ ਲਿੰਕ ਨੂੰ ਕਲਿੱਕ ਕਰੋਗੇ ਮੈਂ ਇਹ ਪਰਸੋਂ ਦੱਸਾਂਗਾ ਸਾਰਾ ਗੁਰੂ ਦੀ ਕਿਰਪਾ ਦੇ ਨਾਲ ਫੋਟੋ ਆਪ ਜੀ ਨੇ ਅਪਲੋਡ ਕਰ ਦੇਣੀ ਹੈ ਸਾਡੇ ਕੋਲ ਫੋਟੋ ਆ ਜਾਏਗੀ ਇੱਕ ਪਰਿਵਾਰ ਇੱਕ ਫੋਟੋ ਭੇਜੇਗਾ ਜੀ ਅਤੇ ਗੁਰੂ ਦੀ ਕਿਰਪਾ ਇੱਥੇ ਫਿਰ ਤੁਹਾਡੀਆਂ ਫੋਟੋਆਂ ਲਗਾ ਕੇ ਕੋਲਾਜ ਬਣਾਤਾ ਜਾਏਗਾ ਐਲਬਮ ਬਣਾਤੀ ਜਾਏਗੀ ਉਹ ਯੂਟਿਊਬ 'ਤੇ ਅਪਲੋਡ ਕੀਤੀ ਜਾਏਗੀ ਫਿਰ ਆਪਣੀ ਦੇਖਦੇ ਰਹਿਣਾ ਫੋਟੋਆਂ ਸਾਧ ਸੰਗਤ ਜੀ ਇਹ ਉਸ ਦਿਨ ਡਰੈਸ ਕੋਡ ਹੈ ਜੀ ਸਾਰਿਆਂ ਦਾ ਜਿਹੜੇ ਘਰ ਦੇ ਵਿੱਚ ਨੇ ਤੁਹਾਡਾ ਵੀ ਅਤੇ ਜਿਹੜੇ ਇੱਥੇ ਹੋਣਗੇ ਤੁਹਾਡਾ ਵੀ ਗੁਰੂ ਦੀ ਕਿਰਪਾ ਦੇ ਨਾਲ ਸਾਧ ਸੰਗਤ ਜੀ ਇੱਕ ਜਿਹੜਾ ਅੰਮ੍ਰਿਤ ਸੰਚਾਰ ਹੋਣਾ 10:09 ਦਾ ਟਾਈਮ ਦੇ ਰਿਹਾ ਸੀ ਮੈਨੂੰ ਮਾਫ਼ੀ ਦੇ ਦੇਣੀ ਸਾਧ ਸੰਗਤ ਇਹ ਟਾਈਮ ਹੈ 8 ਦਾ ਕਿਉਂਕਿ ਫਿਰ ਅੱਗੇ ਲੇਟ ਹੋ ਜਾਣਾ ਕੀਰਤਨ ਲੇਟ ਹੋਏਗਾ ਅਤੇ 5 ਪਿਆਰਿਆਂ ਨੇ ਫਿਰ ਟਾਈਮ ਦਿੱਤਾ ਪਿਛਲੀ ਵਾਰੀ ਬਹੁਤ ਲੇਟ ਹੋ ਗਏ ਸੀਗੇ 8 ਸਾਧ ਸੰਗਤ ਆਪ ਜੀ ਨੇ ਕੇਸੀ ਇਸ਼ਨਾਨ ਕਰਕੇ ਪਰਸੋਂ ਆ ਜਾਣਾ ਜਿਨ੍ਹਾਂ ਨੇ ਬਾਹਰੋਂ ਵੀ ਆਉਣਾ ਆਪ ਜੀ ਜੀਆਂ ਨੂੰ ਜਿਨ੍ਹਾਂ ਰਾਹਾਂ ਤੋਂ ਆਓਗੇ ਉਹਨਾਂ ਰਾਹਾਂ ਤੋਂ ਸਦਕੇ ਪਲਕਾਂ ਵਿਛਾ ਕੇ ਬੈਠੇ ਹਾਂ ਜੀ ਜਿਹੜੇ ਲੁਧਿਆਣੇ ਦੀ ਸੰਗਤਾਂ ਨੇ ਜਿਨ੍ਹਾਂ ਨੇ ਹਾਮੀ ਦਿੱਤੀ ਅੰਮ੍ਰਿਤ ਛਕਣ ਦੀ ਇਸੀ ਹਾਲ ਦੇ ਵਿੱਚ ਅੰਮ੍ਰਿਤ ਸੰਚਾਰ ਹੋਏਗਾ ਆਪ ਜੀ ਨੇ 8 ਪਹਿਲੇ ਆਉਣਾ ਨਾਸ਼ਤਾ ਪਾਣੀ ਨੀਚੇ ਕਰਨਾ ਜੀ ਨਾਸ਼ਤਾ ਪਾਣੀ ਕਰਕੇ ਕਿਉਂਕਿ 3-4-5 ਘੰਟੇ ਲੱਗ ਜਾਣਗੇ ਫਿਰ ਇੱਥੇ ਹੀ ਆਪ ਜੀ ਨੇ ਅੰਮ੍ਰਿਤ ਸੰਚਾਰ ਹੋਣਾ ਦੁਪਹਿਰ ਦਾ ਵੀ ਲੰਗਰ ਤਿਆਰ ਹੋਏਗਾ ਫਿਰ ਉਸ ਤੋਂ ਬਾਅਦ ਜਿਹੜਾ ਕੀਰਤਨ ਹੋਣਾ 4:30-6 ਕੀਰਤਨ ਹੈ ਉਸ ਤੋਂ ਬਾਅਦ ਸ਼ਾਮ ਦਾ ਜਿਹੜਾ ਨਾਸ਼ਤਾ ਗੁਰੂ ਦੀ ਕਿਰਪਾ ਦੇ ਨਾਲ ਸਾਧ ਸੰਗਤ ਚਾਹ ਅਤੇ ਜੋ ਵੀ ਪਦਾਰਥ ਰੱਖੇ ਜਾਂਦੇ ਨੇ ਉਹ ਵੀ ਸਤਿਗੁਰਾਂ ਦੀ ਕਿਰਪਾ ਦੇ ਨਾਲ ਸਾਧ ਸੰਗਤ ਜੀ ਮਾਲਕ ਮਿਹਰ ਕਰਨ ਕਕਾਰ ਸਾਰੇ ਫ੍ਰੀ ਦਿੱਤੇ ਜਾਣੇ ਨੇ ਅਤੇ ਜਿਹੜੇ ਅੰਮ੍ਰਿਤ ਸੰਚਾਰ ਦੇ ਵਿੱਚ ਆਉਣਗੇ ਨਾ ਜੀ ਹਰ ਸਾਲ ਉਹਨਾਂ ਨੂੰ ਇੱਕ ਸਾਧ ਸੰਗਤ ਪੈਕੇਟ ਬਣਾ ਕੇ ਦਿੱਤਾ ਜਾਂਦਾ ਗਿਫਟ ਦਾ ਉਹਦੇ ਵਿੱਚ ਬਹੁਤ ਸੰਗਤਾਂ ਜਿਹੜੀਆਂ ਪਿਆਰ ਵਾਲੀਆਂ ਉਹ ਕਹਿੰਦੇ ਜੀ ਸਾਡੇ ਵੱਲੋਂ ਚਿੱਪਾਂ ਕਰ ਦਿਓ ਫਿਰ ਜਿਨ੍ਹਾਂ ਜਿਨ੍ਹਾਂ ਵੱਲੋਂ ਹੁਣ ਚਿੱਪਾਂ ਆਉਣਗੀਆਂ ਫਿਰ ਦੇਖੋ ਤੁਹਾਡੀਆਂ ਦਿੱਤੀਆਂ ਚਿੱਪਾਂ ਉਹਨਾਂ ਦੇ ਘਰਾਂ 'ਚ ਜਾ ਕੇ ਲੱਗਣਗੀ ਇੱਕ ਇੱਕ ਚਿੱਪ ਦਿੱਤੀ ਜਾਂਦੀ ਹੈ ਹੋਰ ਸਾਧ ਸੰਗਤ ਮੀਟਰ ਇੱਕ ਦਿੱਤਾ ਜਾਂਦਾ ਕਾਊਂਟਰ ਇੱਦਾਂ ਦੀਆਂ ਧਾਰਮਿਕ ਚੀਜ਼ਾਂ ਇੱਕ ਸਿੰਘ ਨੇ ਗੁਟਕਾ ਸਾਹਿਬ ਦੀ ਸੇਵਾ ਲੈ ਲਈ ਹੈ ਜੀ ਕਿ ਜਿਹੜੇ ਗੁਟਕੇ ਸਾਹਿਬ ਨਿਤਨੇਮ ਦੇ ਦਾਸ ਦੀ ਝੋਲੀ 'ਚ ਪਾ ਦਿਓ
ਉਹ 500 ਗੁਟਕਾ ਸਾਧ ਸੰਗਤ ਦੇ ਰਹੇ ਨੇ, ਉਹਦੇ 'ਚ ਗੁਟਕਾ ਸਾਹਿਬ ਵੀ ਹੋਏਗਾ ਕਵਰ ਸਮੇਤ, ਕਵਰ ਸਮੇਤ ਇੱਕ ਚਿਪ ਹੋਣੀ ਹੈ, ਇੱਕ ਮੀਟਰ ਹੋਣਾ, ਉਹ ਪੈਕਟ ਤਿਆਰ ਕੀਤਾ ਜਾਏ, ਜਿਹੜਾ ਅੰਮ੍ਰਿਤ ਅਭਲਾਖੀ ਉਤਰਦਾ ਜਾਏਗਾ ਨੀਚੇ ਅੰਮ੍ਰਿਤ ਛੱਕ ਕੇ ਉਹਨਾਂ ਨੂੰ ਇੱਕ ਇੱਕ ਪੈਕਟ ਦਿੱਤਾ ਜਾਏਗਾ ਜੀ ਗੁਰੂ ਦੀ ਕਿਰਪਾ ਦੇ ਨਾਲ। ਇਹ ਇੱਕ ਸੰਸਥਾ ਵੱਲੋਂ ਜਾਂ ਸੰਗਤ ਵੱਲੋਂ ਕਹਿ ਲਓ, ਆਪ ਸੰਗਤਾਂ ਵੱਲੋਂ ਇੱਕ ਗਿਫਟ ਹੁੰਦਾ ਉਹਨਾਂ ਨੂੰ ਜਿਹੜੇ ਅੰਮ੍ਰਿਤ ਸੰਚਾਰ ਅੰਮ੍ਰਿਤ ਛੱਕਦੇ ਨੇ ਗੁਰੂ ਦੀ ਕਿਰਪਾ ਦੇ ਨਾਲ। ਅਤੇ ਇਹ ਵੀ ਸਾਧ ਸੰਗਤ ਟੋਟਲ ਫਰੀ, ਮਾਲਕ ਦੀ ਕਿਰਪਾ ਦੇ ਨਾਲ ਆਪ ਜੀ ਨੇ ਆਨੰਦ ਮਾਣਨਾ। 8 ਵਜੇ ਆਪ ਜੀ ਨੇ ਇੱਥੇ ਪਹੁੰਚ ਜਾਣਾ ਜੀ ਗੁਰੂ ਸਾਹਿਬ ਦੀ ਕਿਰਪਾ। ਇੱਕ ਮੋਗੇ ਤੋਂ ਸਿਮਰਨ ਸਾਧਨਾ ਸਾਧ ਸੰਗਤ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਿਹੜਾ ਸਾਡਾ ਪਰਿਵਾਰ ਹੈ ਉਹ ਮੋਗੇ ਤੋਂ ਬੱਸ ਲੈ ਕੇ ਆਉਣਗੇ। ਨੰਬਰ ਆਪ ਜੀ ਨੋਟ ਕਰ ਲਓ ਜੀ, ਉਸ ਦਿਨ ਵਿਸਾਖੀ ਵਾਲੇ ਦਿਨ ਆਪਣਾ ਬੱਸ ਲੈ ਕੇ ਆਉਣਾ ਉਹਨਾਂ ਨੇ। ਜਿਨ੍ਹਾਂ ਨੇ ਮੋਗੇ ਤੋਂ ਆਉਣਾ ਹੋਵੇ ਆਪ ਜੀ ਸੰਪਰਕ ਕਰ ਲਿਓ, ਨੰਬਰ ਨੋਟ ਕਰ ਲਓ ਜੀ 94643050504। ਇੱਦਾਂ ਥੋੜ੍ਹਾ ਮੈਂ ਨੰਬਰ ਇੰਗਲਿਸ਼ 'ਚ ਬੋਲ ਦਿੰਦਾ, 9464305004 ਇਹ ਨੰਬਰ ਹੈ ਜੀ। ਅਤੇ 9891458704 9815380744 ਇਹ ਨੰਬਰ ਹੈ, ਆਪ ਜੀ ਸੰਪਰਕ ਕਰ ਲਿਓ। ਜਿਹਨਾਂ ਜਿਹਨਾਂ ਨੇ ਸ਼ਬਦ ਜਾਪ ਕੀਤਾ ਮਾੜੇ ਜਿਹੇ ਕਰਿਓ ਜੀ, ਹੱਥ ਖੜਿਆ ਸ਼ਾਬਾਸ਼, ਜਿਹਨਾਂ ਨੇ ਸ਼ਬਦ ਜਾਪ ਕੀਤਾ ਨਹੀਂ ਕੀਤਾ ਸ਼ਾਬਾਸ਼। ਸੇਵਾਦਾਰੀ ਨਹੀਂ ਕਰਨਗੇ ਫਿਰ ਕੌਣ ਕਰੇਗਾ? ਹਾਂਜੀ, ਤੁਹਾਨੂੰ ਪਤਾ ਸੀ ਅੱਜ ਵਾਰੀ ਹੈ, ਹੱਥ ਵੀ ਖੜੇ ਕਰਾਉਣੇ ਵੀ ਪਤਾ ਸੀ, ਫਿਰ ਵੀ ਨਹੀਂ ਕੀਤਾ ਹੈ। ਕਰਿਓ ਜੀ ਹੱਥ, ਹੱਥ ਖੜੇ ਰੱਖੋ, ਹੱਥ ਖੜੇ ਰੱਖੋ, ਸ਼ਾਬਾਸ਼, ਹੱਥ ਖੜੇ ਰੱਖੋ ਜਿਹਨਾਂ ਨੇ ਸ਼ਬਦ ਜਾਪ ਕੀਤਾ। ਚਲੋ ਗੁਰੂ ਕਿਰਪਾ ਕਰਨ, ਮਿਹਰ ਭਰਿਆ ਹੱਥ ਰੱਖਣ ਸਾਧ ਸੰਗਤ। ਇਹ ਮੇਰੀ ਬੇਨਤੀ ਹੈ ਤੁਹਾਡੇ ਚਰਨਾਂ ਦੇ ਸਾਧ ਸੰਗਤ ਜੀ ਕਿ ਜ਼ਰੂਰ ਸ਼ਬਦ ਜਾਪ ਕਰਿਆ ਕਰੋ, ਮਾਲਕ ਦਿਆ ਕਰਨ। ਆਓ ਪੰਕਤੀਆਂ ਪੜ੍ਹੀਏ ਨਾਲ ਹੀ ਫਿਰ ਸਾਧ ਸੰਗਤ, ਕਿਉਂਕਿ 5 ਮਿੰਟ ਹੀ ਖਾਲੀ ਲੱਗਦੇ ਨੇ ਨਾਮ ਲੈਣ ਨੂੰ, ਅਤੇ ਅਰਜਿੰਦਰ ਸਿੰਘ ਜੀ ਨੇ ਫਿਰ ਨਾਮ ਲੈਣਾ। ਸਾਰੇ ਬੋਲੋ, ਧੰਨ ਗੁਰ ਕਲਗੀਆਂ ਵਾਲੇ, ਧੰਨ ਗੁਰ ਵਾਜਾਂ ਵਾਲੇ, ਬੋਲੋ ਧੰਨ ਗੁਰ ਕਲਗੀਆਂ ਵਾ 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 ਵਾ, ਧੰਨ ਗੁਰ ਕਲਗੀਆਂ ਵਾਲੇ, ਧੰਨ ਗੁਰ ਬਾਜਾਂ ਵਾਲੇ, ਬੋਲ ਧੰਨ ਗੁਰ ਕਲਗੀਆਂ ਵਾਲੇ, ਧੰਨ ਗੁਰ ਬਾਜਾਂ ਵਾਲੇ। ਹਾਂਜੀ ਬੋਲੋ ਜੀ, ਨਾਮ ਬੋਲਣ ਲੱਗੇ ਗੁਰਮੁਖ ਪਿਆਰੇ ਜੀ। ਅਨੂਪ ਸਿੰਘ ਜੀ ਕਿਨੀਆਂ, ਥੋੜਾ ਆਵਾਜ਼ ਵਧਾ ਦਿਓ। ਅਨੂਪ ਸਿੰਘ ਜੀ ਕਿਨੀਆਂ ਤੋਂ, ਕੋਮਲਪ੍ਰੀਤ ਕੌਰ ਜੀ ਮਲੋਟ 16 ਸਾਲ, ਗੁਰਸੀਰਤ ਸਿੰਘ ਜੀ ਮਲੋਟ 11 ਸਾਲ, ਹਰਜਿੰਦਰ ਕੌਰ ਜੀ ਦਿੱਲੀ ਤੋਂ 74 ਸਾਲ, ਹਰਜਿੰਦਰ ਸਿੰਘ ਜੀ ਪਟਿਆਲਾ, ਸਲਿੰਦਰ ਕੌਰ ਜੀ ਕਪੂਰਥਲਾ, ਪਲਕਦੀਪ ਕੌਰ ਜੀ ਕਪੂਰਥਲਾ 16 ਸਾਲ, ਮਨਰਾਜਦੀਪ ਸਿੰਘ ਜੀ ਕਪੂਰਥਲਾ 14 ਸਾਲ, ਸੁਰਜੀਤ ਕੌਰ ਜੀ ਲੁਧਿਆਣਾ 70 ਸਾਲ, ਦਵਿੰਦਰ ਕੌਰ ਜੀ ਆਸਟ੍ਰੇਲੀਆ 34 ਸਾਲ, ਮਨਿੰਦਰ ਕੌਰ ਜੀ ਗੋਬਿੰਦਗੜ੍ਹ ਮੰਡੀ 50 ਸਾਲ, ਹਰਵੀਰ ਸਿੰਘ ਜੀ ਲੁਧਿਆਣਾ 5 ਸਾਲ, ਕੁਲਵੀਰ ਸਿੰਘ ਜੀ ਲੁਧਿਆਣਾ 8 ਸਾਲ। ਇਹ ਇਹ ਦੋਨੋਂ ਲੱਗਦਾ ਭਰਾ ਨੇ, 5 ਤੇ 8 ਸਾਲ। ਮਾਂ ਬਾਪ ਨੇ ਇੱਕ ਡਿਸੀਜ਼ਨ ਲਿਆ ਕਿ ਆਪਣੇ ਬੱਚਿਆਂ ਨੂੰ ਅੰਮ੍ਰਿਤ ਛਕਾਉਣਾ, ਔਰ ਉੱਦਾਂ ਦੀ ਤਾਲੀਮ ਇਹ ਦੇਣਗੇ ਕਿ ਮੇਰੇ ਬੱਚਿਓ ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਹੋ, ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਹੋ, ਦੇਖਿਓ ਨਸ਼ੇ ਦੇ ਨੇੜੇ ਨਾ ਜਾਇਓ, ਮਾਸ ਦੇ ਨੇੜੇ ਨਾ ਜਾਇਓ, ਗਲਤ ਸੰਗਤ ਦੇ ਨੇੜੇ ਨਾ ਜਾਇਓ। ਇੱਦਾਂ ਬੱਚੇ ਪੱਕਦੇ ਜਾਣਗੇ, ਪੱਕਦੇ ਜਾਣਗੇ, ਜਦੋਂ ਨੌਜਵਾਨ ਬਣਨਗੇ ਕਾਇਮ ਹੋ ਕੇ ਗੁਰਸਿੱਖੀ 'ਚ ਪੈਰਾ ਦੇਣਗੇ ਜੀ, ਗੁਰੂ ਕਿਰਪਾ ਕਰਨ। ਹਾਂਜੀ ਸੁਣੋ ਜੀ ਅੱਗੇ। ਅਮਰਜੀਤ ਸਿੰਘ ਜੀ ਲੁਧਿਆਣਾ 54 ਸਾਲ, ਦਮਨਪ੍ਰੀਤ ਸਿੰਘ ਜੀ ਲੁਧਿਆਣਾ 17 ਸਾਲ, ਬਲਵਿੰਦਰ ਕੌਰ ਜੀ ਲੁਧਿਆਣਾ 34 ਸਾਲ, ਸ਼ਰਨ ਕੌਰ ਜੀ ਲੁਧਿਆਣਾ 50 ਸਾਲ, ਸਰਦਾਰ ਸਿੰਘ ਜੀ ਲੁਧਿਆਣਾ 82 ਸਾਲ। ਆਹ ਦੇਖ ਲਓ ਬਜ਼ੁਰਗਾਂ ਨੂੰ ਸਾਧ ਸੰਗਤ, ਭਾਵੇਂ 82 ਸਾਲ 'ਚ ਚਲੋ ਗੁਰੂ ਸਾਹਿਬ ਨੇ ਕਿਰਪਾ ਕਰਤੀ ਹੈ, ਹੁਣ 82 ਸਾਲ ਤੋਂ ਉੱਪਰ ਕਿੰਨਾ ਕੁ ਉਮਰ ਹੋਣੀ ਹੈ, ਚਲੋ ਵਾਹਿਗੁਰੂ ਲੰਬੀਆਂ ਉਮਰਾਂ ਦੇਣ, ਪਰ ਫਿਰ ਵੀ ਆਪਾਂ ਸੋਚਦੇ ਹਾਂ ਕਿ ਸਾਧ ਸੰਗਤ ਵਾਹਿਗੁਰੂ ਦੀ ਮਿਹਰ ਹੋ ਗਈ ਹੈ, ਬਖਸ਼ਿਸ਼ ਹੋ ਗਈ ਹੈ ਕਿ ਆਹ ਇਸ ਉਮਰ ਦੇ ਜੇ ਛੱਕ ਲਿਆ ਤੇ ਮੱਥੇ ਤੇ ਗੁਰੂ ਬਾਜਾਂ ਵਾਲੇ ਦੇ ਨਾਮ ਦੀ ਮੋਹਰ ਲੱਗ ਜਾਣੀ ਹੈ ਕਿ ਗੁਰੂ ਬਾਜਾਂ ਵਾਲੇ ਮਾਹੀ ਦੇ ਨੇ। ਆਖੋ ਸਤਨਾਮ, ਸ਼ਾਬਾਸ਼ੀ ਹੈ ਇਹਨਾਂ ਗੁਰਮੁਖ ਪਿਆਰਿਆਂ ਨੂੰ ਜੀ। ਹਾਂਜੀ, ਨਛੱਤਰ ਸਿੰਘ ਜੀ ਲੁਧਿਆਣਾ 30 ਸਾਲ, ਸਿਮਰਨਜੀਤ ਸਿੰਘ ਲੁਧਿਆਣਾ 32 ਸਾਲ, ਮਨਦੀਪ ਸਿੰਘ ਜੀ ਲੁਧਿਆਣਾ, ਸੰਦੀਪ ਕੌਰ ਜੀ ਲੁਧਿਆਣਾ,
ਗੁਰਨੂਰ ਸਿੰਘ ਜੀ ਲੁਧਿਆਣਾ, ਅਵਤਾਰ ਸਿੰਘ ਜੀ ਲੁਧਿਆਣਾ, ਹਰਜੀਤ ਕੌਰ ਜੀ ਲੁਧਿਆਣਾ, ਅਰਸ਼ਲੀਨ ਕੌਰ ਜੀ ਲੁਧਿਆਣਾ ਨੇ ਮੱਲਾ ਮਾਰਿਆ, ਅਰਮਾਨ ਸਿੰਘ ਜੀ ਲੁਧਿਆਣਾ, ਦਵਿੰਦਰ ਸਿੰਘ ਜੀ ਲੁਧਿਆਣਾ 30 ਸਾਲ, ਬਲਜੀਤ ਸਿੰਘ ਜੀ ਹੰਸੀ 57 ਸਾਲ, ਲੱਕੀ ਸਿੰਘ ਜੀ ਹੰਸੀ 30 ਸਾਲ, ਅਮਿਤ ਕੌਰ ਜੀ ਦਿੱਲੀ 48 ਸਾਲ, ਦਵਿੰਦਰ ਸਿੰਘ ਜੀ ਲੁਧਿਆਣਾ 56 ਸਾਲ, ਕਸ਼ਮੀਰ ਸਿੰਘ ਜੀ ਜਲੰਧਰ 60 ਸਾਲ, ਰਵਿੰਦਰ ਕੌਰ ਜੀ ਦਿੱਲੀ 65 ਸਾਲ, ਰੇਸ਼ਮਾ ਕੇਸਵਾਨੀ ਜੀ ਅਹਿਮਦਾਬਾਦ 49 ਸਾਲ, ਹਰਸਿਮਰਨ ਕੌਰ ਜੀ ਲੁਧਿਆਣਾ 22 ਸਾਲ, ਸਮਰਪ੍ਰੀਤ ਸਿੰਘ ਜੀ ਬੇਗੋਵਾਲ 13 ਸਾਲ, ਜਗਜੀਤ ਕੌਰ ਜੀ ਪਠਾਨਕੋਟ 49 ਸਾਲ, ਰਵਿੰਦਰ ਸਿੰਘ ਜੀ ਰਾਏਪੁਰ 69 ਸਾਲ, ਬਲਵਿੰਦਰ ਕੌਰ ਜੀ ਜੋਧਪੁਰ 59 ਸਾਲ, ਬਲਵਿੰਦਰ ਕੌਰ ਜੀ ਜੋਧਪੁਰ 42 ਸਾਲ, ਹਰਮਿੰਦਰ ਕੌਰ ਜੀ ਪਟਿਆਲਾ 67 ਸਾਲ, ਪ੍ਰਿੰਸ ਜੀਤ ਸਿੰਘ ਜੀ ਲੁਧਿਆਣਾ ਲਖਨਊ। ਸਾਹ ਦੇ ਦਿਓ ਮਾੜਾ ਜਿਹਾ, ਲਓ ਜਗਾਰਾ, ਮੁਨਾਲ ਸਿੰਘ ਜੀ ਹੈਦਰਾਬਾਦ 27 ਸਾਲ, ਲਕਸ਼ਪਾਲ ਕੌਰ ਜੀ ਕੈਨੇਡਾ 65 ਸਾਲ, ਖੁਸ਼ਪ੍ਰੀਤ ਕੌਰ ਜੀ ਲੁਧਿਆਣਾ 14 ਸਾਲ, ਜਸਕੀਰਤ ਸਿੰਘ ਜੀ ਲੁਧਿਆਣਾ 10 ਸਾਲ, ਸਦਕੇ ਬਲਵਿੰਦਰ ਕੌਰ ਜੀ ਲੁਧਿਆਣਾ 60 ਸਾਲ, ਜਪਨੂਰ ਕੌਰ ਜਗਾਦਰੀ, ਰਿਦਮਪ੍ਰੀਤ ਕੌਰ ਜੀ ਜਗਾਦਰੀ, ਹਰਭਜਨ ਸਿੰਘ ਜੀ ਲੁਧਿਆਣਾ 66 ਸਾਲ, ਸਾਹਿਬਜੀਤ ਸਿੰਘ ਜੀ ਫਤਿਹਗੜ੍ਹ ਸਾਹਿਬ 12 ਸਾਲ, ਸੋਨੀਆ ਜੀ 41 ਸਾਲ ਲੁਧਿਆਣਾ, ਸੁਰਜੀਤ ਕੌਰ ਜੀ ਲੁਧਿਆਣਾ 45 ਸਾਲ, ਜਸਪ੍ਰੀਤ ਕੌਰ ਜੀ ਲੁਧਿਆਣਾ 46 ਸਾਲ, ਪਰਮਜੀਤ ਸਿੰਘ ਜੀ ਲੁਧਿਆਣਾ 47 ਸਾਲ, ਹਰਪ੍ਰੀਤ ਕੌਰ ਜੀ ਲੁਧਿਆਣਾ 56 ਸਾਲ, ਮਨਕੀਰਤ ਕੌਰ ਜੀ ਲੁਧਿਆਣਾ 7 ਸਾਲ, ਗੁਰਪ੍ਰੀਤ ਸਿੰਘ ਜੀ ਸੁਨਾਮ 23 ਸਾਲ, 30 ਸਾਲ, ਕਨਵਰਦੀਪ ਸਿੰਘ ਜੀ ਲੁਧਿਆਣਾ 20 ਸਾਲ, ਸਤਨਾਮ ਕੌਰ ਜੀ ਪੁਣੇ 54 ਸਾਲ, ਰਣਜੀਤ ਕੌਰ ਜੀ ਲੁਧਿਆਣਾ 74 ਸਾਲ, ਰਜਿੰਦਰ ਕੌਰ ਜੀ ਲੁਧਿਆਣਾ 13 ਸਾਲ, ਅਰਸ਼ਪ੍ਰੀਤ ਕੌਰ ਜੀ ਪੌਂਟਾ ਸਾਹਿਬ 15 ਸਾਲ, ਸੁਰਿੰਦਰ ਕੌਰ ਜੀ ਲੁਧਿਆਣਾ 12 ਸਾਲ। ਤਜਿੰਦਰ ਕੌਰ ਜੀ ਗਿੱਦੜਬਾਹਾ, ਤਰਨਜੀਤ ਕੌਰ ਜੀ ਲਖਨਊ, ਹਰਮਨਪ੍ਰੀਤ ਕੌਰ ਜੀ ਭੋਗਪੁਰ, ਰਣਜੀਤ ਕੌਰ ਜੀ ਕਾਸ਼ੀਪੁਰ, ਬਲਜੀਤ ਕੌਰ ਜੀ ਮੋਹਾਲੀ, ਕੁਲਦੀਪ ਕੌਰ ਜੀ ਅੰਬਾਲਾ, ਗੁਰਵਿੰਦਰ ਸਿੰਘ ਜੀ ਕਰਨਾਲ, ਸਰਬਜੀਤ ਕੌਰ ਜੀ ਨਿਊ ਦਿੱਲੀ, ਸਤਨਾਮ ਕੌਰ ਜੀ ਜੰਮੂ, ਸਿਮਰਜੀਤ ਕੌਰ ਜੀ ਫਰੀਦਕੋਟ, ਗੁਰਮੇਲ ਕੌਰ ਜੀ ਲੁਧਿਆਣਾ, ਮੋਨਿਕਾ ਰਾਣਾ ਜੀ ਤਲਵੰਡੀ ਸਾਬੋ, ਮਨਜੋਤ ਸਿੰਘ ਜੀ ਮੰਡੀ ਗੋਬਿੰਦਗੜ੍ਹ, ਹਰਜੋਤ ਸਿੰਘ ਜੀ ਮੰਡੀ ਗੋਬਿੰਦਗੜ੍ਹ, ਪਵਨਦੀਪ ਸਿੰਘ ਜੀ ਲੁਧਿਆਣਾ, ਗਗਨਦੀਪ ਕੌਰ ਜੀ ਲੁਧਿਆਣਾ, ਹਰਮਨਦੀਪ ਸਿੰਘ ਜੀ ਜਲੰਧਰ, ਸ਼ੁਭਕਰਮਨ ਸਿੰਘ ਜੀ ਤਰਨ ਤਾਰਨ, ਕਿਰਨਦੀਪ ਕੌਰ ਜੀ ਤਰਨ ਤਾਰਨ, ਅਮਨਦੀਪ ਸਿੰਘ ਜੀ ਲੁਧਿਆਣਾ, ਓਂਕਾਰ ਸਿੰਘ ਜੀ ਦਿੱਲੀ, ਹਰਪ੍ਰੀਤ ਕੌਰ ਜੀ ਦਿੱਲੀ। ਲਾ ਦਿਓ ਜਕਾਰਾ ਜੀ। ਹਰਬੀਰ ਸਿੰਘ ਜੀ ਲੁਧਿਆਣਾ 5 ਸਾਲ, ਕੁਲਬੀਰ ਸਿੰਘ ਜੀ ਲੁਧਿਆਣਾ 8 ਸਾਲ, ਅੰਜਲੀ ਖੰਨਾ ਜੀ ਲੁਧਿਆਣਾ 48 ਸਾਲ, ਮੰਜੂ ਚਾਵਲਾ ਜੀ 58 ਸਾਲ ਲੁਧਿਆਣਾ, ਜਸਲੀਨ ਕੌਰ ਜੀ ਲੁਧਿਆਣਾ 12 ਸਾਲ, ਜਸਪ੍ਰੀਤ ਕੌਰ ਜੀ ਲੁਧਿਆਣਾ 31 ਸਾਲ, ਹਰਜੀਤ ਕੌਰ ਜੀ ਲੁਧਿਆਣਾ 58 ਸਾਲ, ਜਸਬੀਰ ਕੌਰ ਜੀ ਲੁਧਿਆਣਾ 60 ਸਾਲ, ਕਰਨਪ੍ਰੀਤ ਕੌਰ ਜੀ ਜਲੰਧਰ 50 ਸਾਲ, ਬਲਵਿੰਦਰ ਜੀ ਲੁਧਿਆਣਾ 52 ਸਾਲ, ਮਨਜੀਤ ਕੌਰ ਜੀ ਲੁਧਿਆਣਾ 55 ਸਾਲ, ਸੁਰਜੀਤ ਕੌਰ ਜੀ ਲੁਧਿਆਣਾ 52 ਸਾਲ, ਪਰਮਜੀਤ ਕੌਰ ਜੀ ਮਲੇਸ਼ੀਆ, ਸੁਖਵੀਰ ਕੌਰ ਜੀ ਲੁਧਿਆਣਾ 52 ਸਾਲ, ਜਸਬੀਰ ਕੌਰ ਜੀ ਲੁਧਿਆਣਾ 61 ਸਾਲ, ਬਲਜੀਤ ਕੌਰ ਜੀ ਦੇਹਰਾਦੂਨ 42 ਸਾਲ, ਦਲਜੀਤ ਕੌਰ ਜੀ ਜਲੰਧਰ 68 ਸਾਲ, ਨਵਪ੍ਰੀਤ ਸਿੰਘ ਜੀ ਜਲੰਧਰ 33 ਸਾਲ, ਹਰਪ੍ਰੀਤ ਕੌਰ ਜੀ ਜਲੰਧਰ 35 ਸਾਲ, ਅਮਰਜੀਤ ਕੌਰ ਜੀ ਲੁਧਿਆਣਾ, ਕਰਮਜੀਤ ਕੌਰ ਜੀ ਦੇਹਰਾਦੂਨ, ਇੰਦਰਜੀਤ ਗਿੱਲ ਜੀ USA। ਲਓ ਜੀ ਇੱਕ ਜਕਾਰਾ ਜੀ, ਬਾਈ ਇੱਕ ਪੇਜ ਹੀ ਰਹਿ ਗਿਆ ਹੁਣ। ਤੁਸੀਂ ਅਰਦਾਸ ਕਰੋ ਕੱਲ 2 ਪੇਜ ਹੋਰ ਫਾਲਤੂ ਲੱਗੇ ਹੋਣ,
हाँ जी हाँ लखविंदर सिंह जी दुबई, हरजिंदर सिंह जी पटियाला, मनप्रीत कौर जी दुराहा, नीरू नागपाल जी अबोहर, राजविंदर कौर जी अंबाला, गुरनूर सिंह जी अंबाला, कुलवंत कौर जी लुधियाना, तरुणपाल सिंह जी लुधियाना 13 साल, मनजीत कौर जी लुधियाना 40 साल, दलजीत कौर जी लुधियाना 45 साल, तजिंदर कौर जी लुधियाना 50 साल, हरदीप कौर जी लुधियाना 47 साल, मनजत सिंह जी लुधियाना 8 months. चूल्हा छकाना है जी बच्चों को ना, जिवें बच्चे जिहड़े छोटे बच्चे होंदे ना उन्हां चूल्हा होंदा जी. हाँ जी अगे बोलो. ज्योति जी लुधियाना, मनराज कौर जी लुधियाना 8 महीने, जसपाल कौर जी लुधियाना 67 साल, कवल जी लुधियाना 65 साल. गुरु साहब कृपा ला दो जकारा जी एक. ਸਤਿ ਸ੍ਰੀ ਅਕਾਲ ਜੀ. ਨਾਲ ਹੀ ਹੁਣ ਆਪਾਂ ਆਨੰਦ ਸਾਹਿਬ ਲਾ ਦੇਣਾ. ਸਾਰੇ ਕਿਰਪਾ ਕਰਿਓ, ਅੱਜ ਦੇ ਪਦਾਰਥਾਂ ਦੇ ਵਿੱਚ ਜਿਹੜਾ ਯੋਗਦਾਨ ਪਾਇਆ ਹੈ ਕੈਨੇਡਾ ਤੋਂ ਗੁਰਮੁਖ ਪਿਆਰੇ ਸਰਦਾਰ ਸਤਪਾਲ ਸਿੰਘ ਜੀ ਅਤੇ ਸਤਿਕਾਰਯੋਗ ਬੀਬੀ ਸੁਰਿੰਦਰ ਕੌਰ ਜੀ ਵੱਲੋਂ ਬੇਟੇ ਗੌਰਵਦੀਪ ਸਿੰਘ ਜੀ ਦੇ ਜਨਮ ਦਿਨ ਦੀ ਖੁਸ਼ੀ 'ਚ ਗੁਰੂ ਮਿਹਰ ਕਰਨ, ਬਹੁਤ ਵਧਾਈਆਂ ਪਰਿਵਾਰ ਨੂੰ ਜੀ. ਜਿਹੜੀ ਭੇਟਾ ਇਹਨਾਂ ਨੇ ਦਿੱਤੀ ਹੈ ਜਪਜੀ ਸਾਹਿਬ ਦੇ 660 ਪਾਠ, ਮੂਲ ਮੰਤਰ ਦੇ 1 ਲੱਖ ਜਾਪ ਅਤੇ 1 ਅੱਖਾਂ ਦੇ ਓਪਰੇਸ਼ਨ ਦੀ ਭੇਟਾ ਵੀ ਦੇ ਰਹੇ ਨੇ ਗੁਰੂ ਭਾਗ ਲੈਣ. ਜੋ ਸੰਗਤਾਂ ਇੱਥੇ ਪਹੁੰਚੀਆਂ ਜੀਓ ਆਇਆਂ ਨੂੰ, ਦਾਸ ਕਹਿੰਦਾ ਜੀ ਦਿੱਲੀ ਤੋਂ ਅਨੀਤਾ ਜੀ ਪਹੁੰਚੇ ਨੇ ਜੀਓ ਆਇਆਂ ਨੂੰ ਜੀ, ਦਿੱਲੀ ਤੋਂ ਮਨਪ੍ਰੀਤ ਕੌਰ ਜੀ ਪਹੁੰਚੇ ਨੇ ਜੀਓ ਆਇਆਂ ਨੂੰ, ਅਤੇ ਲਖਨਊ ਤੋਂ ਅਮਰਜੀਤ ਕੌਰ ਜੀ ਪਹੁੰਚੇ ਨੇ ਜੀਓ ਆਇਆਂ ਨੂੰ ਜੀ. ਆਓ ਪੰਕਤੀਆਂ ਪੜ੍ਹੀਏ ਨਾਲ ਹੀ ਆਨੰਦ ਸਾਹਿਬ ਜੀ ਕਰਿਓ ਜੀ ਕਿਰਪਾ. ਧੰਨ ਗੁਰ ਕਹਿਲੇ ਗਈਆਂ ਵਾਲੇ, ਧੰਨ ਗੁਰ ਬਾਜਾਂ ਵਾਲੇ, ਧੰਨ ਗੁਰ ਕਹਿਲੇ ਗਈਆਂ ਵਾਲੇ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, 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 ਧੰਨ ਗੁਰੂ ਗੋਬਿੰਦ ਸਿੰਘ ਸਾਹਿਬ. ਰਾਮ ਕਲੀ ਮਹੱਲਾ ਤੀਜਾ ਆਨੰਦ, ਇੱਕ ਓਂਕਾਰ ਸਤਿਗੁਰ ਪ੍ਰਸਾਦ, ਆਨੰਦ ਪਿਆ ਮੇਰੀ ਮਾਂ, ਸਤਿਗੁਰੂ ਮੈਂ ਪਾ. ਬੋਲੋ ਦਾਦੋ ਜੋਰ. ਥੋੜ੍ਹਾ ਜਿਹਾ ਗਲਾ ਖੋਲੋ ਨਾ ਜੀ, ਥੋੜ੍ਹਾ ਗਲਾ ਖੋਲੋ ਨਾ. ਸਾਰੇ ਨਹੀਂ ਜਪ ਰਹੇ, ਸਾਰੇ ਨਹੀਂ ਜਪ ਰਹੇ. ਥੋੜਾ ਜ਼ੋਰ ਲਾ ਕੇ. ਹਾਂਜੀ ਉਜਲੇ. ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ. ਫਤਿਹ ਬੋਲੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਫਤਿਹ ਬਖਸ਼ੋ ਜੀ ਅਸੀਸ ਬੁਲਾਓ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੂੰ ਠਾਕੁਰ ਤੁਮ ਪੈ ਅਰਦਾਸ ਪਿੰਡ ਸਭ ਤੇਰੀ ਰਾਸ ਤੁਮ ਮਾਤ ਪਿਤਾ ਹਮ ਬਾਰਕ ਤੇਰੇ ਤੁਮਰੀ ਕਿਰਪਾ ਮੈਂ ਸੁਖ ਕਨੇਰ ਕੋਈ ਨ ਜਾਣ ਤੁਮਰਾ ਅੰਤ ਉੱਚੇ ਤੇ ਉੱਚਾ ਭਗਵੰਤ ਸਗਲ ਸਮਗਰੀ ਤੁਮਰੇ ਸੂਤਰ ਧਾਰੀ ਤੁਮ ਤੇ ਹੋਏ ਸੋ ਆਗਿਆਕਾਰੀ ਤੁਮਰੀ ਗਤ ਮਿਤ ਤੁਮ ਹੀ ਜਾਨੀ ਨਾਨਕ ਦਾਸ ਸਦਾ ਕੁਰਬਾਨ ਤੁਧ ਆਗੇ ਅਰਦਾਸ ਹਮਾਰੀ ਜੀਉ ਪਿੰਡ ਸਭ ਤੇਰਾ ਵਾਹਿਗੁਰੂ ਕਹੋ ਨਾਨਕ ਸਭ ਤੇਰੀ ਵਡਿਆਈ ਮੇਰਾ ਵਾਹਿਗੁਰੂ ਬੋਲਨਾ ਜੀ ਸਤਨਾਮ ਸ਼੍ਰੀ ਵਾਹਿਗੁਰੂ ਜੀ ਅਰਦਾਸ ਇੱਕ ਓਂਕਾਰ ਵਾਹਿਗੁਰੂ ਜੀ ਕੀ ਫਤਿਹ ਵਾਰ ਸ਼੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਤੇ ਆਏ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ ਅਰਜਨ ਹਰ ਗੋਬਿੰਦ ਨੂੰ ਸਿਮਰਉ ਸ਼੍ਰੀ ਹਰ ਰਾਏ ਸ਼੍ਰੀ ਹਰ ਕ੍ਰਿਸ਼ਨ ਤੇ ਆਈ ਹੈ ਜਿਸ ਡਿੱਠੇ ਸਭ ਦੁੱਖ ਜਾਏ ਤੇਗ ਬਹਾਦਰ ਸਿਮਰੀਐ ਕਰਨਉ ਨਿਧ ਆਵੈ ਧਾਏ ਸਭ ਥਾਈ ਹੁਨ ਜਿਸ ਸਹਾਇ ਦਸਵੇਂ ਪਾਤਸ਼ਾਹ ਸਰਬੰਸ ਕੇ ਦਾਨੀ ਕਲਗੀਧਰ ਮਹਾਰਾਜ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਸਭ ਥਾਈ ਹੁਨ ਜਿਸ ਸਹਾਇ ਦਸਾਂ ਪਾਤਸ਼ਾਹੀਆਂ ਦੀ ਜੋਤ ਹਾਜ਼ਰ ਨਾਜ਼ਰ ਚਵਰ ਤਖਤ ਦੇ ਮਾਲਕ ਖੰਡਾਂ ਬ੍ਰਹਿਮੰਡਾਂ ਦੇ ਮਾਲਕ ਧੰਨ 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 ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦਿਦਾਰ ਦਾ ਧਿਆਨ ਤਰਕੇ ਖਾਲਸਾ ਜੀ ਸਾਹਿਬ ਬੋਲੋ ਜੀ ਆਪ ਜੀ ਦੇ ਪੰਜ ਪਿਆਰੇ ਚਾਰ ਸਾਹਿਬਜ਼ਾਦੇ 40 ਮੁਕਤੇ ਹੱਠੀਆਂ ਜਪੀਆਂ ਤਪੀਆਂ ਜਿਨ੍ਹਾਂ ਤੇਰਾ ਨਾਮ ਜਪਿਆ ਵੰਡ ਕੇ ਛਕਿਆ ਦੇਗ ਚਲਾਹੀ ਦੇਗ ਵਾਹੀ ਦੇਖ ਕੇ ਅੰਡਿੱਠ ਕੀਤਾ ਤਿਨਾ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਰਨੀ ਕਮਾਈ ਦਾ ਧਿਆਨ ਤਰਕੇ ਖਾਲਸਾ ਜੀ ਸਾਹਿਬ ਬੋਲੋ ਜੀ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਜਿੱਤੇ ਬੰਦ ਬੰਦ ਕਟਾਏ ਖੋਪੜੀਆਂ ਲੁਹਾਈਆਂ ਚਰਖਣੀਆਂ ਤੇ ਚੜੇ ਤਨ ਆਰਿਆਂ ਨਾਲ ਚਿਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ ਤਿਨਾਂ ਸ਼ਹੀਦ ਸਿੰਘਾਂ ਸਿੰਘਣੀਆਂ ਦੀ ਪਵਿੱਤਰ ਕਰਨੀ ਕਮਾਈ ਦਾ ਧਿਆਨ ਤਰਕੇ ਖਾਲਸਾ ਜੀ ਸਾਹਿਬ ਬੋਲੋ ਜੀ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਤਰਕੇ ਖਾਲਸਾ ਜੀ ਸਾਹਿਬ ਬੋਲੋ ਜੀ ਪ੍ਰਿਤਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤਾਵੇ ਚਿਤਿਆਵਨ ਕਾ ਸਦਕਾ ਸਰਬ ਸੁਖ ਹੋਏ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਚਾਇ ਰਹਿ ਦੇਗ ਤੇਗ ਫਤਿਹ ਬ੍ਰਿਧ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਏ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਸਿੱਖਾਂ ਨੂੰ ਬਖਸ਼ੋ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਵਿਵੇਕ ਦਾਨ ਵਿਸਾਹ ਦਾਨ ਭਰੋਸਾ ਦਾਨ ਦਾਨਾ ਸਰਦਾਨ ਨਾਮ ਦਾਨ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਨਿਸ਼ਨਾ ਚੌਂਕੀਆਂ ਝੰਡੇ ਬੁੰਗੇ ਜੁਗ ਜੁਗ ਅਟਲ ਧਰਮ ਕਾਰ ਜੈਕਾਰ ਖਾਲਸਾ ਜੀ ਸਾਹਿਬ ਬੋਲੋ ਜੀ ਪਾਤਸ਼ਾਹ ਜੀਓ ਆਪ ਦੇ ਸਿੱਖਾਂ ਦਾ ਮਨ ਨੀਵਾਂ ਮਤ ਉੱਚੀ ਮਤ ਪਦ ਦਾ ਰਾਖਾ ਹੇ ਕਾਲ ਪੁਰਖ ਵਾਹਿਗੁਰੂ ਜੀ ਆਪਣੇ ਪੰਥ ਦੇ ਸਦਾ ਸਹਾਇ ਦਾ ਤਾਰ ਜੀਓ ਸ਼੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਤਿਨ੍ਹਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾਲ ਦਾ ਦਾਨ ਆਪਣੇ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਹੇ ਨਿਮਾਣਿਆਂ ਦੇ ਮਾਣ ਸਤਿਗੁਰੂ ਜੀ ਨਿਤਾਨਿਆਂ ਦੇ ਤਾਨ ਪਿਤਾ
ਨਿਓਟਿਆਂ ਦੀ ਓਟ ਨਿਪੱਤਿਆਂ ਦੇ ਪੱਤ ਨਿਆਸਰਿਆਂ ਦੇ ਆਸਰੇ ਸੱਚੇ ਤੇ ਸੋਹਣੇ ਸਰਬ ਸ਼ਕਤੀਮਾਨ ਧੰਨ ਗੁਰੂ ਨਾਨਕ ਦੇਵ ਗੋਬਿੰਦ ਰੂਪ ਧੰਨ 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 ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਆਪ ਜੀਆਂ ਦਾ ਰੋਮ ਰੋਮ ਤੋਂ ਸ਼ੁਕਰਾਨੇ ਆਪ ਜੀ ਨੇ ਬੜੀ ਮਿਹਰਾਮਤ ਕੀਤੀ ਹੈ ਦਇਆ ਕੀਤੀ ਹੈ ਤਰਸ ਕੀਤਾ ਸੱਚੇ ਪਾਤਸ਼ਾਹ ਜੀਓ ਆਪਣੇ ਬੱਚਿਆਂ ਪਾਸੋਂ ਅੰਮ੍ਰਿਤ ਵੇਲੇ ਸਿਮਰਨ ਸਾਧਨਾ ਦੀ ਸੇਵਾ ਲਈ ਹੈ ਆਪ ਜੀ ਦੇ ਹਜ਼ੂਰ ਵਾਹਿਗੁਰੂ ਗੁਰਮੰਤਰ ਦੇ ਜਾਪ ਨਿਰੋਲ ਸਿਮਰਨ ਸਾਧਨਾ ਦੀ ਸੇਵਾ ਗੁਰਮਤ ਵਿਚਾਰਾਂ ਛੇ ਪੌੜੀਆਂ ਅਨੰਦ ਸਾਹਿਬ ਦੀ ਬਾਣੀ ਦੀ ਸੇਵਾ ਲਈ ਹੈ ਸੱਚੇ ਪਾਤਸ਼ਾਹ ਜੀਓ ਆਪ ਜੀ ਦੀ ਪਵਿੱਤਰ ਸੇਵਾ ਨਿਭਾਉਂਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹਨ ਅਣਜਾਣ ਬੱਚੇ ਸਮਝ ਕੇ ਮਾਫ਼ ਕਰਨਾ ਅੱਗੇ ਤੋਂ ਸ਼ੁੱਧ ਅਤੇ ਸਪਸ਼ਟ ਬਾਣੀ ਪੜ੍ਹਨ ਸੁਣਨ ਅਤੇ ਕੰਠ ਕਰਨ ਦਾ ਬਲ ਬਖਸ਼ਣਾ ਪੜ੍ਹੀ ਸੁਣੀ ਬਾਣੀ ਸੱਚਖੰਡ ਵਿਖੇ ਪ੍ਰਵਾਨ ਕਰਨੀ ਪਾਤਸ਼ਾਹ ਜੀਓ ਆਪ ਜੀ ਕਿਰਪਾ ਕਰਨੀ ਅੰਮ੍ਰਿਤ ਵੇਲੇ ਦੀ ਨਿਤ ਦੇ ਅੰਮ੍ਰਿਤ ਵੇਲੇ ਬਖਸ਼ਣਾ ਪਾਤਸ਼ਾਹ ਜੀਓ ਜੋ ਪਾਵੈ ਸੋ ਕੰਮ ਕਰਾਨਾ ਜੋ ਨਾ ਪਾਵੈ ਸੋ ਕੰਮ ਨਾ ਕਰਾਨਾ ਜਿੱਥੇ ਵੀ ਰੱਖਣਾ ਸੱਚੇ ਪਾਤਸ਼ਾਹ ਜੀ ਆਪ ਜੀ ਆਪਣੇ ਚਰਨਾਂ ਕਮਲਾਂ ਦਾ ਓਟ ਆਸਰਾ ਅਤੇ ਪਿਆਰ ਬਖਸ਼ਿਸ਼ ਕਰਨਾ ਧੰਨ ਸਾਹਿਬ ਸ਼੍ਰੀ ਗੋਬਿੰਦ ਸਿੰਘ ਜੀ ਮਹਾਰਾਜ ਜੀ ਆਪ ਜੀ ਦੇ ਆਉਣ ਵਾਲੇ ਖਾਲਸਾ ਸਿਰਜਣਾ ਦਿਵਸ ਨੂੰ ਸਮਰਪਿਤ ਸੱਚੇ ਪਾਤਸ਼ਾਹ ਜੀਓ ਵਿਸ਼ੇਸ਼ ਸਿਮਰਨ ਸਾਧਨਾ ਵਿਸਾਖੀ ਦੀ ਸੱਚੇ ਪਾਤਸ਼ਾਹ ਜੀ ਆਪ ਜੀ ਨੇ ਚੌਥੇ ਦਿਨ ਦੀ ਲੜੀ ਦੀ ਸੱਚੇ ਪਾਤਸ਼ਾਹ ਜੀ ਆਪ ਜੀ ਨੇ ਸਭਨਾ ਤੇ ਮਿਹਰ ਭਰਿਆ ਹੱਥ ਰੱਖੇ ਸੇਵਾ ਲਈ ਹੈ ਸੱਚੇ ਪਾਤਸ਼ਾਹ ਜੀ ਉਹ ਆਪ ਜੀ ਕਿਰਪਾ ਕਰਨੀ ਸਭਨਾ ਤੇ ਮਿਹਰ ਭਰਿਆ ਹੱਥ ਰੱਖਣਾ ਅੰਮ੍ਰਿਤ ਦੀ ਦਾਤ ਬਖਸ਼ਣੀ ਪਾਤਸ਼ਾਹ ਜੀ ਉਹ ਕਿਰਪਾ ਕਰਨੀ ਬਾਬਾ ਜੀ ਜਿਹੜੇ ਹਜੇ ਵੀ ਨਿਗੂਰੇ ਬੈਠੇ ਹਨ ਸੱਚੇ ਪਾਤਸ਼ਾਹ ਜੀ ਆਪ ਜੀ ਕਿਰਪਾ ਕਰੋ ਉਹਨਾਂ 'ਤੇ ਮਿਹਰ ਭਰਿਆ ਹੱਥ ਰੱਖੋ ਕਿਰਪਾ ਕਰੋ ਅੰਮ੍ਰਿਤ ਦੀ ਦਾਤ ਬਖਸ਼ ਆਪਣੇ ਬਣਾ ਲਓ ਪਾਤਸ਼ਾਹ ਜੀ ਉਹ ਆਪ ਜੀ ਕਿਰਪਾ ਕਰਨੀ ਆਪਣੇ ਪੂਰੇ ਸਿਮਰਨ ਸਾਧਨਾ ਪਰਿਵਾਰ ਨੂੰ ਚੜ੍ਹਦੀ ਕਲਾ ਵਿੱਚ ਰੱਖਣਾ ਨਾਮ ਦਾ ਰੰਗ ਸਾਧ ਦਾ ਸੰਘ ਬਖਸ਼ ਕੇ ਨਿਵਾਜਣਾ ਮਹਾਂਪੁਰਖਾਂ ਦਾ ਸੰਘ ਬਖਸ਼ਣਾ ਐਸੀ ਕਿਰਪਾ ਕਰਨੀ ਨਾ ਵਿਸਰਨਾ ਨਾ ਵਿਸਾਰਨਾ ਨਾ ਭੁੱਲਣਾ ਨਾ ਭੁਲਾਣਾ ਵਿਸਰਨਾ ਹੀ ਦਾਤਾਰ ਆਪਣਾ ਨਾਮ ਦੇਹੋ ਗੁਣ ਗਾਵਾਂ ਦਿਨ ਰਾਤ ਨਾਨਕ ਚਾ ਪਾਤਸ਼ਾਹ ਜੀਓ ਆਪ ਜੀ ਦੇ ਦਰ ਕਰਦੇ ਨਿਸ਼ਕਾਮ ਕੀਰਤਨੀਏ ਭਾਈ ਸਾਹਿਬ ਭਾਈ ਗੁਰਸ਼ਰਨ ਸਿੰਘ ਜੀ ਦੇ ਸੀਸ 'ਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖਣਾ ਚੜ੍ਹਦੀ ਕਲਾ ਵਿੱਚ ਰੱਖਣਾ ਸੰਪੂਰਨ ਦੇਹ ਰੋਕਤਾਂ ਬਖਸ਼ ਕੇ ਨਿਵਾਜਣਾ ਆਪ ਜੀ ਆਪਣੇ ਨਿਸ਼ਕਾਮ ਕੀਰਤਨੀਏ ਪਾਸੋਂ ਆਪਣੇ ਪੰਥ ਦੀ ਆਪਣੇ ਸੰਗਤਾਂ ਦੀ ਆਪ ਸੇਵਾ ਕਰਾਉਂਦੇ ਰਹਿਣਾ ਨਾਮ ਜਪਣ 'ਤੇ ਜਪਾਉਂਦੇ ਰਹਿਣਾ ਹਰ ਪੱਖ ਤੋਂ ਰਾਖੀ ਕਰਨੀ ਹਰ ਦੀਵਾਨ ਹਰ ਮੈਦਾਨ ਫਤਿਹ ਬਖਸ਼ ਕੇ ਨਿਵਾਜਣਾ ਆਪ ਦੀ ਲਾਡਲੀ ਸੰਗਤਾਂ ਨੇ ਭਾਈ ਸਾਹਿਬ ਜੀ ਦੀ ਚੜ੍ਹਦੀ ਕਲਾ ਵਾਸਤੇ ਅਤੇ ਸਭਾ ਵੱਲੋਂ ਚੱਲ ਰਹੀਆਂ ਸਾਰੀਆਂ ਸੇਵਾਵਾਂ ਦੀ ਚੜ੍ਹਦੀ ਕਲਾ ਵਾਸਤੇ ਮੂਲ ਮੰਤਰ ਦੇ 2,01,482 ਜਾਪ ਵਾਹਿਗੁਰੂ ਗੁਰਮੰਤਰ ਦੇ 17,53,301 ਜਾਪ ਜਪਜੀ ਸਾਹਿਬ ਦੇ 3,701 ਪਾਠ ਚੌਪਈ ਸਾਹਿਬ ਦੇ 10,363 ਪਾਠ ਸ਼੍ਰੀ ਸੁਖਮਨੀ ਸਾਹਿਬ ਦੇ 84 ਪਾਠ ਦੁੱਖ ਭੰਜਨੀ ਸਾਹਿਬ ਦੇ 9 ਪਾਠ ਦੀ ਸੇਵਾ ਲਈ ਹੈ ਸੱਚੇ ਪਾਤਸ਼ਾਹ ਜੀਓ ਜਿਨ੍ਹਾਂ ਸੰਗਤਾਂ ਨੇ ਆਪ ਜੀ ਦੀ ਬਾਣੀ ਪੜ੍ਹੀ ਹੈ ਬਾਣੀ ਪੜ੍ਹੀ ਦਾ ਫਲ ਉਹਨਾਂ ਦੇ ਚੋਲੀ ਵਿੱਚ ਪਾਉਣਾ ਨਾਮ ਦੀ ਵਾੜ ਲਾ ਕੇ ਰੱਖਣਾ ਘਰਾਂ ਵਿੱਚ ਸੁੱਖ ਸ਼ਾਂਤੀ ਅਤੇ ਖੁਸ਼ੀਆਂ ਖਿੜੇ ਬਖਸ਼ਣੇ ਆਪ ਜੀ ਦੇ ਹਜ਼ੂਰ ਅੰਮ੍ਰਿਤਮਈ ਕੜਾ ਪ੍ਰਸ਼ਾਦੀ ਦੇਗ ਸੱਜ ਕੇ ਹਾਜ਼ਰ ਹੈ ਆਪ ਜੀ ਭੋਗ ਲਗਾਓ ਸੀਤ ਪ੍ਰਸ਼ਾਦ ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ ਜੋ ਜੀ ਛਕੇ ਆਪ ਜੀ ਦਾ ਪਵਿੱਤਰ ਨਾਮ ਸਤਨਾਮ ਸ਼੍ਰੀ ਵਾਹਿਗੁਰੂ ਜਪੇ ਆਪ ਜੀ ਕਿਰਪਾ ਕਰੋ ਆਪਣੇ ਇਲਾਹੀ ਹੁਕਮਨਾਮੇ ਬਖਸ਼ ਕੇ ਸੰਗਤਾਂ ਨੂੰ ਨਿਹਾਲੋ ਨਿਹਾਲ ਕਰੋ ਸੰਗਤਾਂ ਨੂੰ ਖੁਸ਼ੀਆਂ ਖਿੜੇ ਬਖਸ਼ੋ ਹੁਕਮਨਾਮੇ ਚੱਲਣ ਦੀ ਸੋਝੀ ਬਖਸ਼ੋ ਅੱਖਰ ਦਾ ਵਾਧਾ ਘਾਟਾ ਭੁੱਲ ਚੁੱਕ ਮਾਫ਼ ਕਰਨੀ ਸਰਬੱਤ ਦੇ ਕਾਰਜ ਰਾਸ ਕਰਨੇ ਸਹੀ ਗੁਰਮੁਖ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤਾ ਹੋਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੁਹਰਾ ਗਿਆ ਭਈ ਅਕਾਲ ਕੀ ਤਵੇ ਚਲਾਇਓ ਪੰਥ ਸਭ ਸਿੱਖਨ ਕੋ ਹੁਕਮ ਹੈ ਗੁਰੂ ਗ੍ਰੰਥ ਜੀ ਮਾਨਿਓ ਜੋ ਪ੍ਰਭ ਕੋ ਮਿਲ ਬੁੱਚ ਹੈ
ਰਾਜ ਕਰੇਗਾ ਖਾਲਸਾ ਖੁਆਰ ਹੋਏ ਸਭ ਮਿਲੇਂਗੇ ਖੁਆਰ ਹੋਏ ਸਭ ਮਿਲੇਂਗੇ ਬੋਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਅੰਤਰ ਗੁਰ ਆਰਾਧਨ ਜਿਹਵਾ ਜਪ ਗੁਰ ਨਾਉ ਨੇਤਰੀ ਸਤਿਗੁਰ ਪੇਖਣ ਸਰਵਣੀ ਸੁਣਨਾ ਗੁਰ ਨਾਉ ਸਤਿਗੁਰ ਸੇ ਤੀਰਤਿਆ ਦਰਗਹਿ ਪਾਈਐ ਠਾਉ ਕਹੋ ਨਾਨਕ ਕਿਰਪਾ ਕਰੇ ਜਿਸਨੋਂ ਇਹ ਵਤ ਦੇ ਜਗ ਮੈਂ ਉੱਤਮ ਕਾਢੀਏ ਵਿਰਲੇ ਕੇਈਕੇ ਵੈ ਪ੍ਰਗਟਿਓ ਮਰਦਿਆ ਗਮੜਾ ਵਰੀ ਆਮ ਅਕੇਲਾ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ ਸੁਖ ਹੋਟਲ ਗੁਰ ਸੇਵੀਐ ਅਹਿਨਿਸ ਸਹਿਜ ਸਬਾਏ ਦਰਸ਼ਨ ਪਰਸਿਆ ਗੁਰੂ ਕੇ ਜਨਮ ਮਰਨ ਦੁਖ ਜਾਏ ਹੋਵੈ ਸਿਫਤ ਖਸਮ ਦੀ ਨੁਰਿਅਰਸੋਂ ਕੁਰਸੋਂ ਚੱਟੀਐ ਤਦ੍ਰਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀਐ ਤਦ੍ਰਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀਐ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਸੋਰਠ ਮਹੱਲਾ ਪੰਜਵਾਂ ਹਮਰੀ ਗਣਿਤ ਨਗਣੀਆ ਕਾਈ ਆਪਣਾ ਬਿਰਦ ਪਛਾਣ ਹੱਥ ਦੇ ਰਾਖੇ ਕਰ ਆਪਣੇ ਸਦਾ ਸਦਾ ਰੰਗ ਮਾਣ ਹਮਰੀ ਗਣਿਤ ਨਗਣੀਆ ਕਾਈ ਆਪਣਾ ਬਿਰਦ ਪਛਾਣ ਹੱਥ ਦੇ ਰਾਖੇ ਕਰ ਆਪਣੇ ਸਦਾ ਸਦਾ ਰੰਗ ਮਾਣ ਸਾਚਾ ਸਾਹਿਬ ਸਦ ਮਿਹਰਵਾਨ ਬੰਦ ਪਾਇਆ ਮੇਰਾ ਸਤਿਗੁਰ ਪੂਰੈ ਹੋਈ ਸਰਬ ਕਲਿਆਣ ਰਹਾਓ ਜੀਓ ਪਾਏ ਪਿੰਡ ਜਿਨ ਸਾਜਿਆ ਦਿੱਤਾ ਭੈਣਣ ਖਾਣ ਆਪਣੇ ਦਾਸ ਕੀ ਆਪ ਪੈਜ ਰਾਖੀ ਨਾਨਕ ਸਤਿਗੁਰ ਬਾਣ ਜੀਓ ਪਾਏ ਪਿੰਡ ਜਿਨ ਸਾਜਿਆ ਦਿੱਤਾ ਭੈਣਣ ਖਾਣ ਆਪਣੇ ਦਾਸ ਕੀ ਆਪ ਪੈਜ ਰਾਖੀ ਨਾਨਕ ਸਤਿਗੁਰਬਾਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।